ਸ੍ਰੀ ਵਾਹਿਗੁਰੂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੰਡੌਤ ਬੰਦਨੇ ਅਨਕਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੂ ਪ੍ਰਭੂ ਨਾਨਕ ਦੇ ਕਰ ਹੱਥ ਜੇ ਤੂੰ ਵਤੇ ਅੰਗਣੇ ਹਰ ਤਰਤ ਸਲਾਵੀ ਹੋਏ ਸੁਕੰਤੇ ਬਾਰਾ ਮਹਿੰਦੀ ਬਾਤ ਨ ਪੁੱਛੇ ਕੋਈ ਰੱਖ ਰੱਖ ਨਾਰ ਦਿਆਲਾ ਨਾਨਕ ਕਰਕੇ ਗੋਲੇ ਜੀ ਰੱਖ ਰੱਖ ਨਾਰ ਦਿਆਲਾ ਕਰਕੇ ਗੋਲੇ ਜੀ ਰੱਖ ਰੱਖ ਨਾਰ ਦਿਆਲਾ ਕਰਕੇ ਗੋਲੇ ਜੀ ਨਾਨਕ ਕਰਕੇ ਗੋਲੇ ਨਾਨਕ ਕਰਕੇ ਗੋਲੇ ਜੀ ਨਾਨਕ ਕਰਕੇ ਗੋਲੇ ਜੀ ਨਾਨਕ ਕਰਕੇ ਗੋਲੇ ਜੀ ਪਾਲਕ ਨਾਇਕ ਖਸਮ ਹਮਾਰੇ ਨਿਮਕ ਨਿਮਕ ਤੁਮ ਹੀ ਪ੍ਰਿਤ ਪਲ ਬਾਰਕ ਤੁਮਰੇ ਤਾਰੇ ਸੀਤਾ ਏਕ ਕਵਣ ਗੁਣ ਕਈਐ ਦੇ ਮਾਰ ਦੇ ਅੰਤ ਸੁਆਮੀ ਤੇਰ ਅੰਤ ਨਗਨ ਹੀ ਲਈਐ ਸੂਟ ਪੁਰਾਰ ਹਮਾਰੇ ਖੰਡੋ ਅਨਕ ਵਿਧੀ ਤੁਮ ਜਾਓ ਸੁਮਲ ਗਿਆਨ ਸੁਲਭ ਮਤ ਮੋੜੇ ਤੁਮੇ ਆਪਣ ਬਿਰਦ ਰਖਾਓ ਤੁਮਰੀ ਸ਼ਰਨ ਤੁਮਾਰੀ ਆਸ ਤੁਮਹੀ ਸਜਣ ਨਾਨਕ ਰਾਖੂ ਹਾਰ ਦਿਆਲਾ ਨਾਨਕ ਕਰਕੇ ਗੋਲੇ ਸਤਿਕਾਰਯੋਗ ਸਾਧ ਸੰਗਤ ਆਪ ਸਭ ਮਾਈ ਭਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਕਾਫੀ ਸਮੇਂ ਤੋਂ ਗੁਰਬਾਣੀ ਕਥਾ ਵਿਚਾਰ ਅਰਦਾਸ ਕਰੀਏ ਜੋ ਬਾਕੀ ਸਮਾਂ ਹੈ ਇਹ ਲੇਖੇ 'ਚ ਲੱਗੇ ਅੰਬਰਸੋਈ ਵਿੱਚ ਲੇਖੇ ਜੋ ਯਾਦ ਸਾਈਂ ਦੀ ਗੁਜਰੇ ਪੈਂਦੀ ਮੁਜਰੇ ਬਾਕੀ ਆਈ ਉਮਰ ਲੰਘ ਗਈ ਜਿਵੇਂ ਹਵਾ ਹੀ ਲੰਘ ਗਈ ਇਉਂ ਜ਼ਿੰਦਗੀਆਂ ਲੰਘਦੀਆਂ ਜਾ ਰਹੀਆਂ ਨੇ ਨਾਮ ਦੀ ਮਹਿਮਾ ਅਕਥਨੀ ਹੈ ਇਸ ਕਰਕੇ ਦੱਸੀ ਜਾਂਦੀ ਹੈ ਕਿ ਇਹਦਾ ਸਿਮਰਨ ਕਰੋ ਕਲਾ ਕਲੇਸ਼ ਦਾ ਯੁੱਗ ਹੈ ਕਲਯੁੱਗ ਵਿੱਚ ਨਾਮ ਦੀ ਮਹਿਮਾ ਬਹੁਤ ਵੱਡੀ ਗੱਲ ਹੈ ਗੁਰੂ ਨਾਨਕ ਜੀ ਨੇ ਸਾਰੇ ਸੰਸਾਰ 'ਤੇ ਕਿਰਪਾ ਕੀਤੀ ਸਿਮਰਨ ਕਰੋ ਭਜਨ ਕਰੋ ਗੁਰਬਾਣੀ ਪੜ੍ਹੋ ਭਲਾ ਹੋਏ ਸਤਿਯੁਗ ਵਿੱਚ ਬੜੀਆਂ ਕਠਿਨ ਤਪੱਸਿਆ ਕਰਦੇ ਹੁੰਦੇ ਸੀ ਤ੍ਰੇਤੇ ਵਿੱਚ ਵੀ ਬੜੇ ਬੜੇ ਜੱਗ ਰਾਮ ਚੰਦਰ ਨੇ ਇੱਕੀ ਕੀਤੇ ਬੜਾ ਪੈਸਾ ਲੱਗਦਾ
दस लख सिक्का सोने का चाली लख चांदी का यह दान करना पैंदा हजारा गाइया द्वापर विच पूजा प्रधान रही कलयुग विच कीर्तन कथा सब ते उत्तम हर की कथा कथा हुंदी जिवें छोटी बरसात माड़ी माड़ी पई जाए टिब्बिया ते भी असर कीर्तन हुंदा जिवें छाछड़े दा मीं कथा तो बिना तो ये कलयुग विच कला ते कलेश दा युग है उन्हूं कहिंदे कल युग कला ते कलेश ये मना विच हुंदी है मन दा असर तन ते है दुनिया ही दुखी है तदे गुरु जी कहते नानक दुखिया सब संसार विरले विरले प्रेमी विरले विरले परिवार महाराज के सिमरन नाल कथा नाल सत्संगत नाल जुड़े हुए न जिथे आप बैठे हाँ सरदार गंगा सिंह जी भी जानता बिलासपुर होंदे सी सन 1967 की गल बड़ा समा हो गया गर्मिया च दीवान सी उन्हां दा ये परिवार है तो लंगर लाउंदे हुंदे पाठ कराउंदे हुंदे सत्संग महापुरशां दा वो अनाम दा बीज बीजिया होया अगे अगे तुरिया हुंदा है कि चंगे पासे लगा रहे चंगा ही फल मिलेगा सो इस तरह विचार सिमरन दा समा है आ पिछला महीना पौधा नंगिया गुरुआं दियां कथा शहीदां दियां कथा साहिबजादियां दियां कथा सारा महीना चलिए तदे ही पौ विच सिख विआह नहीं रखते पंजाब जाइए फतेहगढ़ साहिब सरहंद दा इलाका पौ विच सौंदे भी थले ही ने मंजी ते नहीं पैंदे विआह भी नहीं सिख रखते कहिंदे शहीदियां नाल तां महीना भरिया पिया है तो बड़े इहो जिहे समय लंघे तो अज आपां नाम बारे नाम की महिमा अकथनी है कथन तो परे है एक वारी गुरमुख लोग इकट्ठे होए गुरमुख लोग जदों इकट्ठे हुंदे ने कोई ना कोई नाम की सिमरन की गल छेड़दे ने मनमुख लोग इकट्ठे हुंदे निंदिया चुगली झूठ वैर विरोध दियां गल्लां तो गुरमुख लोग इकट्ठे हो के कहते ने दसो नाम वड्डा है कि बख्शिश तो एक कहता भी नाम वड्डा है नाम के तारे खंड ब्रह्मंड नाम जपया मुक्त हो जाईदा है बड़ी महिमा अकथनी है नाम की महिमा संत रिदवस है चौ वेदा दा तत् वेदा में नाम उत्तम जेडे वेद हन चार उन्हां विच भी नाम उत्तम दस्या सिमरन सो सुने ना ही फिरे जो बितालिया कह नानक जिन सच तजिया कूड़े लगे झूठ नाल वैर नाल विरोध नाल निंदिया नाल चुगली नाल झूठ नाल मन काला होया पिया सो वेदा में नाम उत्तम सो सुने ना ही फिरे जो बितालिया शदाई हुए फिरते सिमरन करो भला हो तो नाम बारे वेदा दियां मसालां ग्रंथां दियां पुरातन ग्रंथां दियां बहुत दित्तियां गईयां तो दूसरा कहिंदा नहीं बख्शिश वड्डी है रूहानी लोग रूहानी बंदे रूहानी फैसले कर सकदे ने तो यह सिद्ध होया कि बख्शिश वड्डी है पहले पाया बाबे बख्शदर पिछों दे फिर काल कमाई रेत अक हार कर रोड़ा दी गुरकरी विछाई रोड़ी साहब गुरद्वारा है पाकिस्तान च पारी करी तपस्या बड़े भाग हर सिंह बनाई बाबा पहनदा सचखंड नौ निद नाम गरीबी पाई सो बख्शिश ये दो किस्म की है आपां किसान हाँ खेती करदे हैं वट्टा बनाई है बरसात नहीं पई कृपा नहीं हुई परमेश्वर की मीह पिया परमेश्वर पाया इंद्र कि बेचारा भी तो रब के हुक्म च चल रहा सो परमेश्वर का हुक्म चलता हुक्म सब खसमा हो हुक्म सब वर्तनी बरसात नहीं हुई तो वट्टा पईया रह गई फसल नहीं हुई हूँ आप वट्टा नहीं बनिया बरसात हो गई ता भी फसल नहीं हुई
ਆਪਾਂ ਵੀ ਹਿੰਮਤ ਮਾਰੀਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ ਸੀ ਅਤੇ ਰੱਬ ਵੀ ਕਿਰਪਾ ਕਰੇ। ਦੋ ਕਿਰਪਾ ਜਦੋਂ ਇਕੱਠੀਆਂ ਹੋ ਗਈਆਂ ਬਸ ਫਿਰ ਵੱਡੀ ਬਖਸ਼ਿਸ਼ ਅਤੇ ਬਖਸ਼ ਦਾ ਦਰਵਾਜ਼ਾ ਖੋਲ੍ਹੀ ਜਾਂਦਾ। ਸਾਖੀ ਨਾਲ ਪ੍ਰਮਾਣ ਦ੍ਰਿਸ਼ਟਾਂਤ ਛੇ ਕਿਸਮ ਦਾ ਹੁੰਦਾ ਲਹਿਦਾ ਲਹਿਦਾ। ਇਹ ਬੜੀਆਂ ਲੰਮੀਆਂ ਗੱਲਾਂ ਨੇ ਵਿਦਵਾਨਾਂ ਦੀ ਸਭਾ ਵਿੱਚ, ਤਾਂ ਆਪਾਂ ਗੱਲ ਹੀ ਸਮਝਣੀ ਹੈ। ਜਿੱਥੇ ਅੱਜ ਕੱਲ੍ਹ ਯੂਪੀ ਵਿੱਚ ਜ਼ਿਲ੍ਹਾ ਬਦਨੌਰ ਹੈ, ਇੱਥੋਂ ਦੇ ਇੱਕ ਦੇਵਲ ਰਿਖੀ ਜੀ ਹੋਏ ਨੇ, ਉਹਨਾਂ ਦੇ ਨਾਂ ਦੀ ਗੁਫਾ ਵੀ ਪੱਥਰਾਂ ਦੀ ਹੈ ਇਸ ਜ਼ਿਲ੍ਹੇ ਵਿੱਚ, ਅਤੇ ਪਿੰਡ ਵੀ ਹੈ ਔਰ ਲਿਖਤਾਂ ਵੀ ਹਨ। ਤਾਂ ਇਹ ਬੜੇ ਬੰਦਗੀ ਵੱਲ ਸਨ। ਇਹਨਾਂ ਨੇ ਦਰਬਾਰਸ਼ਾਹ ਰਿਸ਼ੀ ਨੂੰ ਕਿਹਾ, ਕਹਿੰਦੇ ਦੇਖੋ ਥੋੜ੍ਹਾ ਸਮਾਂ ਬਾਕੀ ਹੈ, ਮੈਂ ਸਰੀਰ ਛੱਡ ਕੇ ਅਗਲੇ ਜਨਮ ਵਿੱਚ 8 ਸਾਲ ਦੀ ਉਮਰ ਵਿੱਚ ਹੀ ਰਾਜੇ ਜਨਕ ਦਾ ਗੁਰੂ ਬਣਾਂਗਾ। ਕਮਾਈਆਂ ਤਾਂ ਪਿਛਲੀਆਂ ਹੀ ਹੁੰਦੀਆਂ ਇਹਨਾਂ ਲੋਕਾਂ ਦੀ, ਪਿਛਲੀ ਜੁੱਗੀ ਕਰੀ ਕਮਾਈ, ਪਾਇਆ ਮਾਨਸ ਦੇਖੋ ਇੱਥੋਂ ਚੁੱਕਿਆ ਠੌਰ ਨੂੰ ਉਠਾਈ, ਇੱਥੇ ਪ੍ਰਗਟ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਪਿਛਲੇ ਯੁੱਗਾਂ ਵਿੱਚ ਹੋਇਆ। ਅਸ਼ਟਾਬਕਰ ਨਾਂ ਸੀ, ਬੜੀ ਲੰਮੀ ਗੱਲ ਹੈ। ਉਹਦੇ ਤੋਂ ਰਾਜਾ ਜਨਕ ਨੂੰ ਆ ਗਿਆ ਸੁਪਨਾ। ਸੁਪਨਾ ਕਈ ਕਿਸਮ ਦਾ ਹੁੰਦਾ, ਆਹ ਸੰਸਾਰ ਵੀ ਸੁਪਨਾ ਹੀ ਹੈ। ਜਦੋਂ ਬੰਦਾ ਸੌਂ ਜਾਂਦਾ ਹੈ, ਮਨ ਗਲ ਕੰਠ ਵਿੱਚ ਆ ਜਾਂਦਾ, ਨਦੀਆਂ ਦਰਿਆ ਆਪਣੀ ਦੁਨੀਆ ਬਣਾ ਲੈਂਦਾ, ਹੁਣ ਕਹੇ ਸੁਪਨਾ। ਇੱਕ ਜਾਗਰਤ ਅਵਸਥਾ ਪਸ਼ੂ ਪੰਛੀ ਸਾਰੇ, ਦੂਸਰੀ ਸੁਪਨੇ, ਤੀਸਰੀ ਸੁਕੋਪਤ ਕੋਈ ਪਤਾ ਨਹੀਂ ਕਿੱਥੇ ਪਿਆ। ਚੌਥੀ ਹੈ ਤੁਰਿਆ, ਸੰਤਾਂ ਲੋਕਾਂ ਦੀ, ਭਗਤਾਂ ਦੀ, ਬੰਦਗੀ ਕਰਨ ਵਾਲਿਆਂ ਦੀ, ਇਹ ਸੁਪਨਿਆਂ ਤੋਂ ਅੱਗੇ ਹੈ। ਤਾਂ ਸੁਪਨਾ ਆਪਣੀ ਮਰਜ਼ੀ ਨਾਲ ਆਉਂਦਾ, ਸੁੱਤਿਆ ਆਉਂਦਾ, ਇੱਥੇ ਉਦਮ ਕਰਕੇ ਸੁਪਨਾ ਚੰਗਾ ਬਣਾਉਣਾ ਪੈਂਦਾ ਸੰਸਾਰ ਵਿੱਚ। ਹਾਂ, ਥੋੜ੍ਹੇ ਦਿਨ ਹੋਏ ਵਿਦੇਸ਼ ਵਿੱਚ ਕਿਸੇ ਨਾਲ ਗੱਲ ਹੋਈ ਸੁਪਨੇ ਬਾਰੇ, ਉਹਨੇ ਕਈ ਸਵਾਲ ਰੱਖੇ। ਤੋ ਇਹ ਉਦਮ ਕਰ ਆਨੰਦ ਪਿਆ, ਸਿਮਰਤ ਸੁਖ ਸਾਰ ਸੁਪਨਾ ਹੈ, ਪਰ ਇਹਨੂੰ ਚੰਗਾ ਬਣਾਓ, ਚੰਗੇ ਪਾਸੇ ਜਾਓ, ਜਦੋਂ ਜਾਗਾਂਗੇ ਪਾਪ ਸਰੀਰ ਛੱਡਾਂਗੇ, ਇਹ ਸੁਪਨਾ ਸੁੱਖ ਦੇਵੇਗਾ। ਕਿਸੇ ਨੂੰ ਚੰਗਾ ਸੁਪਨਾ ਆ ਜਾਏ ਉਹ ਬੜਾ ਖੁਸ਼ ਹੁੰਦਾ, ਜਿਵੇਂ ਸੁਪਨਾ ਬੜਾ ਚੰਗਾ ਹੈ, ਸੁਪਨੇ 'ਚ ਗੁਰਦੁਆਰੇ ਗਿਆ, ਪਾਠ ਸੁਣਿਆ, ਜੇ ਪੈੜਾ ਆ ਜਾਏ, ਸੱਪ ਲੜ ਗਿਆ, ਸਿਰ ਨੇ ਖਾ ਲਿਆ, ਡੁੱਬ ਗਿਆ, ਜਦੋਂ ਉੱਠਦਾ ਅੱਧਾ ਕੁ ਮੂੰਹ ਰੋਣ ਵਾਲਾ ਹੀ ਹੁੰਦਾ। ਸੁਪਨੇ ਛੇਤੀ ਚਿੱਤ ਮੂਰਖ ਲਾਇਆ, ਆਹ ਸੁਪਨਾ ਹੈ ਜਿਹੜਾ ਹੋ ਰਿਹਾ। ਆਰਜਾ ਗਈ ਵਿਹਾਏ ਧੰਦੇ ਤਾਇਆ, ਪੂਰੇ ਪਏ ਨਾ ਕਾਮ ਜਾਂ ਮੋਇਆ ਮਾਇਆ, ਕੰਮ ਪੂਰੇ ਨਹੀਂ ਹੋ ਰਹੇ ਦੁਖੀ ਹੈ। ਤੋ ਇਸ ਉਦਮ ਕਰੇ ਸੁਪਨਾ ਕੁਛ ਚੰਗਾ ਬਣਾਵੇ, ਸੀ ਛੱਡੇਗਾ ਜਾਗੇਗਾ, ਕਹਿ ਕਬੀਰ ਤਭੀ ਨਰ ਜਾਗਾ, ਚਮਕਾ ਡੰਡ ਮੁੰਡ ਮੇ ਲਾਗਾ, ਤੋ ਬੜਾ ਖੁਸ਼ ਹੋਏਗਾ ਵੀ ਸੁਪਨਾ ਮੈਂ ਸੰਸਾਰ ਵਿੱਚ ਗਿਆ ਸੀ, ਬੜਾ ਚੰਗਾ ਆਇਆ, ਸਫਲ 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 ਪਈ ਯਾਤਰਾ। ਆਪਾਂ ਸਾਰੇ ਹੀ ਯਾਤਰੂ ਹਾਂ ਜਿੰਨੇ ਵੀ ਬੈਠੇ, ਤੋ ਯਾਤਰਾ ਚੱਲ ਰਹੇ, ਸਾਥੀ ਚੰਗੇ ਮਿਲ ਜਾਣ, ਯਾਤਰੀ ਸੁਖੀ ਰਹਿੰਦੇ, ਨਾਲ ਚੋਰ ਰਲ ਜਾਣ, ਠੱਗ ਰਲ ਜਾਣ, ਉਹ ਬੈਗ ਵੀ ਚੁੱਕ ਲੈਣਗੇ, ਤੋ ਯਾਤਰੂ ਵੀ ਦੁਖੀ ਹੋਣਗੇ। ਤੋ ਯਾਤਰਾ ਵਿੱਚ ਚੰਗੇ ਮਿਲ ਜਾਣ ਯਾਤਰੂ, ਨਾਲ ਕੋਈ ਕੁਟੰਬ ਕਬੀਲਾ ਰਿਸ਼ਤੇਦਾਰ ਭੈਣ ਭਰਾ ਯਾਤਰੂ ਚੰਗੇ ਮਿਲ ਜਾਣ, ਤੋ ਯਾਤਰਾ ਬੜੀ ਵਧੀਆ ਬਤੀਤ ਹੁੰਦੀ। ਤੋ ਜੇ ਲੜੀ ਜਾਣ ਗੱਡੀਆਂ ਮੋਟਰਾਂ 'ਚ, ਆਪ ਵੀ ਦੁਖੀ ਦੂਜਾ ਵੀ ਦੁਖੀ, ਤੋ ਸਿਆਣੇ ਗਏ ਭਾਈ ਚਾਰ ਘੜੀਆਂ ਬਹਿ ਜਾ ਆਰਾਮ ਨਾਲ ਗੱਡੀ 'ਚ, ਯਾਤਰੂ ਕੀ ਲੈਣਾ, ਕੌਣ ਕਿੱਥੋਂ ਆਇਆ ਕਿੱਥੇ ਜਾਣਾ, ਸੁਣ ਰਹੇ ਤੂੰ ਕੌਣ ਕਹਾਂ ਤੇ ਆਏ। ਫਿਰ ਉੱਥੇ ਕਰਮਾਂ ਨਾਲ ਸੰਬੰਧ ਹੈ ਯਾਤਰਾ ਵਿੱਚ, ਕੁਛ ਨਾ ਕਈਆਂ ਦੀਆਂ ਟਿਕਟਾਂ ਵੀ ਚੰਗੀਆਂ, ਰੋਟੀ ਨਾਲ ਵੀ ਬੰਦੀ ਹੈ, ਅੱਗੇ ਵੀ ਲੈ ਕੇ ਆਉਣਗੇ, ਗੱਡੀਆਂ 'ਤੇ ਲੈ ਕੇ ਆਉਣਗੇ, ਇਹੋ ਜਿਹੀ ਕਈ ਇਹੋ ਜਿਹੀ ਰੋਟੀ ਵੀ ਪੱਲੇ ਨਹੀਂ, ਟਿਕਟਾਂ ਵੀ ਇਹੋ ਜਿਹੀਆਂ ਨੇ, ਰਾਹ 'ਚ ਵੀ ਟੀਟੀਆਂ ਨੇ, ਬਥੇਰਾ ਕੁਛ ਖੋ ਖਾ ਲੈਣਾ, ਕੁੱਟ ਕੱਟ ਦੇਣਾ, ਪਾਓ ਜਮਾਂ ਨੇ ਛੱਡਣਾ ਕੱਖ ਨਹੀਂ, ਤੋ ਉਹ ਪੁੰਨ ਖਾਂਦੇ ਨੇ ਜਮ। ਇਸੇ ਤਰ੍ਹਾਂ ਇਹ ਸੰਸਾਰ ਹੈ, ਸਫਲ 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 ਪਈ ਯਾਤਰਾ, ਆਉਣ ਜਾਣ ਰਹਿਓ ਮਿਲੇ ਸਾਰਾ, ਕੋਈ ਮਿਲ ਜੇ ਸਾਧੂ ਰੱਬ ਦਾ ਬਖਸ਼ਿਆ, ਸੰਤ ਲੋਕ ਭਗਤ ਲੋਕ ਗੁਰੂ ਨਾਲ ਮਿਲਿਆ ਹੋਇਆ, ਵਾਹਿਗੁਰੂ ਨਾਲ
ਤਾਂ ਯਾਤਰਾ ਕਿੱਡੀ ਵਧੀਆ। ਆਪਾਂ ਹੁਣ ਯਾਤਰਾ ਦੇ ਗੱਡੀ 'ਚ ਜਾਣਾ ਹੋਵੇ ਆਪਣੇ ਡੱਬੇ 'ਚ, ਬੀੜੀਆਂ ਬਿਜਲੀ ਵਾਲੇ ਆ ਜਾਣੇ, ਧੂਆਂ ਮਾਰਦੇ ਨੇ, ਬੜਾ ਦੁਖੀ ਕਰਦੇ ਨੇ। ਕੋਈ ਗਾਲਾਂ ਕੱਢੀ ਜਾਏ ਸੁਣਨੀਆਂ ਆਪਾਂ ਨੂੰ ਵੀ ਪੈਣੀਆਂ, ਜਾਂ ਕੋਈ ਹੋਰ ਹੀ ਉੱਥੇ ਕੇ ਸਵਾਦ ਖਾਣ ਲੱਗ ਜਾਏ ਕਿੰਨੇ ਦੁਖੀ ਹੋਏ, ਉੱਥੇ ਕੋਈ ਗੁਟਕਾ ਖੋਲ੍ਹ ਕੇ ਪੈ ਜਾਏ ਪਾਠ ਕਰੇ ਆਪਾਂ, ਹੋਰ ਸੁਣਾ ਕੋਈ ਸਾਖੀ ਸੁਣਾ ਗੁਰੂ ਨਾਨਕ ਜੀ। ਤੋ ਕਿੰਨੀ ਅੱਛੀ ਯਾਤਰਾ ਜਿਹੜੀ ਹੈ, ਬਹੁਤ ਵਧੀਆ। ਤੋ ਇਸੀ ਤਰ੍ਹਾਂ ਇਹ ਜ਼ਿੰਦਗੀ ਰੂਪੀ ਯਾਤਰਾ ਵਿੱਚ, ਸਫ਼ਰ ਵਿੱਚ ਚੱਲਦਿਆਂ ਚੱਲਦਿਆਂ ਕੋਈ ਰੱਬ ਦਾ ਪਿਆਰਾ ਮਿਲ ਜਾਏ, ਭਗਤ ਜਨ ਸਾਧੂ ਸੰਤ ਬਖਸ਼ੀਆਂ ਹੋਈਆਂ ਰੂਹਾਂ, ਕਿੱਡੀ ਸੋਹਣੀ ਇਹ ਯਾਤਰਾ, ਸਫਲ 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 ਪਈ ਯਾਤਰਾ। ਆਵਣ ਜਾਣ ਰਹੇ ਹੋ, ਰਹਿ ਗਿਆ ਜਨਮ ਮਰਨ ਮੁੱਕ ਗਿਆ ਮਿਲੇ ਸਾਦਾ। ਤੋ ਇਸ ਕਰਕੇ ਅਸ਼ਟਾਬਕਰ ਤੋਂ ਗਿਆਨ ਹੋਇਆ ਰਾਜੇ ਜਨਕ, ਕਹਿੰਦੇ ਬੜੇ ਰਿਸ਼ੀ ਮੁਨੀ ਜੇਲ੍ਹਾਂ 'ਚ ਸੁੱਟੇ ਸੀ, ਸਭ ਛੁਡਾ ਦਿੱਤੇ, ਕਹਿੰਦੇ ਇਹ ਚਮ ਦ੍ਰਿਸ਼ਟੀ ਹੈ, ਮੇਰੇ ਸਰੀਰ ਵਿੱਚ ਵਲ ਪੈ ਰਹੇ ਨੇ, ਡਿੰਗਾ ਟੇਡਾ ਆ ਗੰਨਾ ਹੈ, ਤੁਹਾਡੇ ਡਿੰਗੇ ਟੇਡੇ ਨੇ, ਰਸ ਪੀ ਕੇ ਵੇਖੋ ਮਿੱਠਾ, ਉਹ ਤਾਂ ਨਹੀਂ ਡਿੰਗਾ ਟੇਡਾ। ਸੋ ਕਿਸੇ ਦੇ ਸਰੀਰ ਨੂੰ ਡਿੰਗਾ ਟੇਡਾ ਦੇਖ ਕੇ ਹੱਸਕਣਾ, ਮਸ਼ਕਰੀ ਕਰਨੀ, ਇਹਦੀ ਲੱਤ ਇਹ ਜੀ ਹੈ, ਬਾਂਹ ਇਹ ਜੀ ਹੈ, ਦੰਦ ਇਹ, ਤਾਂ ਮੂਰਖਾਂ ਦਾ ਕੰਮ ਹੈ, ਸਿਆਣਾ ਨਹੀਂ ਹੱਸਦਾ। ਉਹਨੂੰ ਪਤਾ ਇਹ ਤਾਂ ਕੱਪੜੇ ਨੇ, ਡਿੰਗੇ ਟੇਡੇ ਵੀ ਹੋ ਸਕਦੇ ਨੇ, ਆਤਮਾ ਤਾਂ ਸਭ ਦੀ ਸ਼ੁੱਧ ਹੈ, ਰੂਹ ਤਾਂ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਤੋ ਕਹਿ ਰਹੇ ਨੇ ਇਹ ਰਾਜਨ, ਇਹ ਚੰਮ ਦ੍ਰਿਸ਼ਟੀ ਹੈ ਇਹਨਾਂ ਦੀ, ਬਸ ਚੰਮ ਵਿੱਚ ਫਸੇ ਹੋਏ ਨੇ। ਜੇ ਇਹਨਾਂ ਦੀ ਸਮ ਦ੍ਰਿਸ਼ਟੀ ਹੁੰਦੀ, ਕੋਈ ਵੀ ਹੱਸਦਾ ਨਾ, ਮੇਰਾ ਸਰੀਰ ਹੀ ਡਿੰਗਾ ਟੇਡਾ, ਆਤਮਾ ਰੂਹ ਮਨ ਉਹ ਤਾਂ ਠੀਕ ਹੈ, ਬੜੇ ਸ਼ਰਮਿੰਦੇ ਹੋਏ ਸਾਰੇ। ਹਾਂ ਕਹਿੰਦੇ ਗੱਲ ਇਹ ਹੈ ਕਿ ਦੱਸੋ ਇਹ ਸੱਚਾ ਕਿ ਉਹ ਸੱਚਾ। ਕਹਿੰਦੇ ਰਾਜਨ, ਤੁਸੀਂ ਬਚਪਨ ਵਿੱਚ ਗਏ ਸੀ ਰਿਖੀਆਂ ਕੋਲ, ਸੰਤਾਂ ਕੋਲ ਕੀਤੀ ਸੀ ਸੇਵਾ, ਤਾਂ ਉੱਥੇ ਸਵਾਲ ਰੱਖਿਆ ਕਿ ਮੈਂ ਬੜਾ ਸਿਆਣਾ, ਮੈਂ ਬੜਾ ਸਮਝਦਾਰ ਹਾਂ, ਮੈਂ ਬੜਾ ਗਿਆਨਵਾਨ ਹਾਂ, ਤੋ ਮੇਰੇ 'ਤੇ ਮਾਇਆ ਨਹੀਂ ਪੈ ਸਕਦੀ। ਉਹ ਕਹਿੰਦੇ ਐ ਜਨਕ ਪੈ ਸਕਦੀ ਹੈ, ਫਿਰ ਤੂੰ ਜਿੱਦ ਕੀਤੀ ਨਹੀਂ ਪੈ ਸਕਦੀ। ਤੋ ਰਿਖੀਆਂ ਨੇ ਮਾਨੋ ਸਰਾਪ ਹੀ ਦੇ ਦਿੱਤਾ, ਅੱਠ ਵਾਰ ਅਸੀਂ ਕਿਹਾ, ਅੱਠ ਵਾਰ ਤੂੰ ਉਤਰਦਾ ਨਹੀਂ ਪੈ ਸਕਦੀ, ਜਦੋਂ ਸਿਆਣਾ ਹੋਏਗਾ, ਵਿਆਹ ਹੋਏਗਾ, ਰਾਜਾ ਹੋਏਗਾ, ਮੰਨਿਆ ਪਰਮੰਨਿਆ ਸੰਸਾਰ ਵਿੱਚ, ਉਸ ਵੇਲੇ ਤੇਰੇ 'ਤੇ ਮਾਇਆ ਪਏਗੀ, ਔਰ ਇਹ ਜੀ ਪਏਗੀ, ਅੱਠ ਸਾਲ ਪਈ ਰਹੇਗੀ, ਲਾ ਲਵੀ ਲਾ ਲਈ ਜ਼ੋਰ। ਤੋ ਅੱਠ ਸਾਲ ਹੋ ਗਏ, ਆਇਆ ਸੁਪਨਾ ਹੀ ਸੀ, ਤੋ ਇਹ ਵੀ ਝੂਠਾ ਅਤੇ ਉਹ ਵੀ ਝੂਠਾ, ਆਹ ਵੀ ਸੁਪਨਾ ਹੀ ਹੈ ਜ਼ਿੰਦਗੀ, ਉਹ ਵੀ ਸੁਪਨਾ ਹੀ ਸੀ। ਅੱਛਾ ਇਹ ਤਾਂ ਠੀਕ ਹੋ ਗਿਆ, ਕੋਈ ਛੋਟਾ ਹੁੰਦਾ ਸੁਪਨਾ, ਕੋਈ ਵੱਡਾ ਹੁੰਦਾ, ਤੋ ਗਿਆਨ ਕਰਾਓ, ਕਿਉਂਕਿ ਮੁਕਤੀ ਜਿਹੜੀ ਹੈ ਇਹ ਗਿਆਨ ਸੇ ਹੈ। ਗਿਆਨ ਕਈ ਕਿਸਮ ਦਾ ਹੁੰਦਾ, ਜਦੋਂ ਅੰਦਰੋਂ ਗਿਆਨ ਪ੍ਰਗਟ ਹੁੰਦਾ, ਸਿੱਖ ਜਿਉਂਦਾ ਮੁਕਤ ਹੋ ਜਾਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਕੀ ਕਾਂਸੀ ਦਮਦਮਾ ਸਾਹਿਬ ਅਰਥ ਸੁਣਾਏ ਗੁਰਬਾਣੀ ਦੇ, ਤੋ 48 ਦੋ ਘੱਟ 50 ਸੋਹਣੇ ਸਰੀਰ ਉੱਡ ਪਏ ਆਕਾਸ਼ਾਂ ਨੂੰ, ਚੌਂਕੜੇ ਲੱਗੇ ਲਗਾਏ। ਦਇਆ ਸਿੰਘ ਜੀ ਕਹਿੰਦੇ ਸੱਚੇ ਪਾਤਸ਼ਾਹ ਸਿੰਘ ਦੰਗ ਗਏ, ਲਖਮੀ ਦਾਸ ਵਾਂਗੂ ਤਾਂ ਹੀ ਚੱਲੇ। ਗੁਰੂ ਜੀ ਨੇ ਇਸ਼ਾਰਾ ਕੀਤਾ ਹੱਥ ਨਾਲ, ਠਹਿਰ ਜਾਓ ਬੈਠੋ, ਸਾਰੇ ਧਰਤੀ ਨਾਲ ਲੱਗ ਗਿਆ। ਅੱਛਾ ਮਹਾਰਾਜ, ਜੀਵਨ ਮੁਕਤ ਅਵਸਥਾ ਦਾ ਉਪਦੇਸ਼, ਵਧੇ ਮੁਕਤ ਸਰੀਰ ਦੇ ਹੁੰਦਿਆਂ ਸਰੀਰ ਤੋਂ ਲੈਦਾ ਰਹਿਣਾ, ਸਰੀਰ ਦਾ ਸੁਭਾਅ ਦੁੱਖ ਸੁੱਖ ਆਪਣੇ ਵਿੱਚ ਨਹੀਂ ਲੈਣ ਦੇਣਾ। ਅੱਜ ਤਾਂ ਮਾੜੀ ਜਿਹੀ ਗੱਲ ਕੰਨ ਨਾਲ ਸੁਣ ਲੈਂਦੇ ਤਾਂ ਲੈ ਲੈਂਦੇ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਉਹ ਕੱਟੇ ਨੇ ਮੱਝ ਚੁੰਘ ਲਈ, ਬਸ ਪੈ ਗਿਆ ਫਿਕਰ ਜੀ, ਉਹ ਕੀ ਕਰਾਂਗੇ ਅੱਜ, ਨਿੱਕੀਆਂ ਨਿੱਕੀਆਂ ਗੱਲਾਂ ਲੈ ਡੁੱਬੀਆਂ। ਤੋ ਅਸਰ ਵਧੇ ਕੋਈ ਸਰੀਰ ਦਾ, ਕਰਮ ਇੰਦਰੇ ਗਿਆਨ ਇੰਦਰੇ ਮਨ 'ਤੇ ਅਸਰ ਨਹੀਂ ਹੈ, ਬੇਪਰਵਾਹ ਜੁੜਿਆ ਹੋਇਆ ਹੈ ਕਿਤੇ। ਤੋ ਇਹਨਾਂ ਨੂੰ ਜੀਵਨ ਮੁਕਤ ਅਵਸਥਾ ਦਾ ਉਪਦੇਸ਼ ਦਿਓ। ਗੁਰੂ ਜੀ ਕਹਿੰਦੇ ਠੀਕ, ਸਿੱਖ ਜਿਉਂਦਾ ਹੀ ਮੁਕਤ ਹੈ। ਮੁਕਤੀ ਕਿਹਨੂੰ ਕਹਿੰਦੇ? ਰੱਬ ਨੂੰ ਮਿਲ ਜਾਣਾ, ਅਤੇ ਜੇ ਜਿਉਂਦਿਆਂ ਮਿਲ ਜਾਏ ਮੁਕਤ ਹੋਇਆ ਕਿ ਨਾ ਹੋਇਆ। ਅਸੀਂ ਇਹ ਸਮਝਦੇ ਹਾਂ ਵੀ ਸਰੀਰ ਛੁੱਟੇਗਾ, ਫਿਰ ਇਹਦਾ ਸੰਸਕਾਰ ਕਰਾਂਗੇ, ਫਿਰ ਰੂਹ ਅੱਗੇ ਜਾਏਗੀ, ਠੀਕ, ਫਿਰ ਰੱਬ ਨਾ ਮਿਲੇਗਾ।
ठीक है तो फिर तो बड़ा लंबा सफर है जे जिंदा मिल जाए अंतरात्मा जो मिले मिले कही है सो फिर हो गया ना जिंदा मुक्त जीवन मुक्त स्याखी मर जीवे मरिया। तो राजा जनक जी कह रहे ने कोई ऋषि मुनि कोई मेरा गुरदेव बने मैं घोड़े ते चढ़ना है इन्ने चिर च मैनू ज्ञान करा दे बस टाइम बहुत थोड़ा दिता। हुण सारे ऋषि मुनि चुप कहिंदे देखो सरकार कर्म उपासना ज्ञान विज्ञान पहला शुभ कर्म करो कोई साल लगणगे उपासना शब्द दा ध्यान गुरु दा ध्यान धरो उपासना करो मन टकाओ चंचलता ही हटाओ इधर उधर दी फिर ज्ञान होएगा सोची तो फिर जाके मुक्ति होएगी। घोड़े ते चढ़दे चढ़दे की कर्म कर लोगे तुसी की ध्यान धर लोगे की समाधियां ला लोगे की उपासना कर लोगे की ज्ञान हो जाएगा तुहानू। असी हजारां रिखी जिंदगियां ला दित्तियां इन्हां गल्लां वास्ते न्याणे आ कितें तो कर्म उपासना ज्ञान विज्ञान तो फिर जाके तुहाडा कम बन सकता है ज्ञान हो सकता है। सारिया के हाथ खड़े छुट्टी बस एक रह गया अष्टावक्र कहिंदे मुनि जी तुसीं नहीं उत्तर दिता। हाँ कहिंदे तू घोड़ा तो लिया भरावा घोड़ा तो लिया हो जाएगा ज्ञान लिया घोड़ा। हुण यह कुछ देखण वास्ते भी घोड़े ते चढ़ते चढ़ते ज्ञान किवें हो सकता जो सृष्टि चली दो दुनिया वेद शास्त्र ये एवें लिख दिता है अज तक इस तरह भी कितने हुए। हाँ कहते राजन घोड़ा तो लिया ठीक है सी शरीर उम्र साड़ी 8 साल की है जे दूजे बनो वेखिए तो तेनों असी बच्चा कहने बेटा घोड़ा लिया हुणे ज्ञान हो जाए कोई गल है। अच्छा हुण घोड़ा लिया गया चढ़द्या तक ज्ञान कराउंदा हजारां ऋषि मुनि देख रहे ने पब्लिक भी बड़ी इकट्ठी कहिंदे आ अज नवा ही कम निकला घोड़े ते चढ़दे चढ़दे भी ज्ञान हो सकदा तां बड़ी मुश्किल जी गल है। अच्छा कहिंदे ठीक है हुण तुसीं घोड़े ते चढ़ना है तुहानूं ज्ञान हो जाणा। हाँ ठीक है तो गुरु दक्षिणा वह भी तो दिओ गुरु दक्षिणा दसो की चाहिए। कहते 3 चीज़ां ने तन मन ते तन मेरे को छूटा बड़ियां ने मैं 2 छड़ियां 1 दे दे जेड़ी चीज़ मर्जी दे दे बस। हुण साडे गुरु जी कहते तन मन धन सब सौंप गुर को हुक्म मन्निया पे 3 चीज़ां दे फिर हो जाएगा ज्ञान। तेन पैसा टका है इहदे नाल पाप नहीं करने शराबा नहीं खरीदनिया गले नहीं वढ़ने जानवरां दे पाप मांस नहीं खाना माड़े थां ते पैसा नहीं लाउणा चंगे थां ते इहनूं कहिंदे धन। गुरु दे हुक्म विच चलदा धन शरीर हथ पैर जबान दे दित्ती गुरु नूं कि हुण गुरु कहिंदा निंदिया कर लोकां दी गुरु दा कहिंदा सिमरन कर जबान नाल जे असीं हुण वध घट बोलण लग गए गाला ही कढ़न लग गए निंदिया चुगली जबान नाल अच्छा तो बड़े झूठे बंदे हैं गुरु ने तो शरीर दिता ही हाथ भी नहीं दिते चोरियां कर लग पे पैर भी नहीं दिते सिलवियां च जा वाले आहो जी तुहाडा ही है किड्डे गप्पी लोग ने संसार के सच्चे पातशाह तुहाडे ही है जी किहड़े पासे गुरु दे दसो तन 3 चीज़ां गुरु मंगदा फिर ज्ञान होएगा फिर मुक्ति होएगी। तो शरीर करके हुण रह गया तीजा मन कि मन करके गुरु कहिंदा गुरु ग्रंथ साहिब जी बुरा सोचो लोकां दा कहिंदे मन करके सिमरन कर तन करके सेवा कर तन करके दान कर। तो ये 3 चीज़ां अच्छा मैं कहिंदे 2 छड़ियां 1 दे दे जी मैनूं टाइम चाहिदा है थोड़ा जिहा घड़ी अद्धी सोच लै कोई गल नहीं। तो विचार करदा है राणी महाराणियां नाल भी 3 चीज़ां हैं मेरे गुरदेव कहिंदे 1 दे दे देखो जे तुसीं धन दे दिता तां राजे हरिचंद वांगू दिहाड़ियां करनियां पैणगियां ये पक्की गल है पिछे भी मंगनी पै सकदी है। तो तन धन नहीं देना हुण रह गया तन जे तुसीं ये दे दिता तां अष्टावक्र ने कहना चलो फिर
मेरे नाल शरीर तो मेरा हो गया तो तुसी काम नवेड़े ही नेड़े ही नवेड़ो ऐ गुरदेव मैं मन दिता बस लै जाओ कितने लै जाओ। अच्छा ठीक है सलाह बड़ी चंगी चलो। फिर आ गया कहिंदे गुरदेव मैं तुहानू गुरु मनदा तो सलाह मैं कर ली है जी मैं धन दे देना पैसा टका दे देना तो हो सकता दिहाड़ियाँ करनिया पैण मेरा तो कुछ रहना नहीं। दूजी गल जे मैं शरीर दे दिता गल ओ ही है भावें पुरानी है भावें अजकल दी गल उत्थे ही आनी है गुरु ग्रंथ साहिब जी मैं शरीर दे दिता तन दे दिता तुसी लै जाओगे अपने हुक्म च चलाओगे तो मैं तो बच गया। जिहड़ा सिख कहिंदा मैं शरीर गुरु नूं दिता मरदा मर जाएगा गंदी फिल्म नहीं देखेगा क्यों देखेगा अखा नहीं दित्तियां जदों से अखा बाहर से माड़ी गल नहीं करेगा किसनूं मंदा किहदी निंदिया करेगा जबान तां दे दित्ती किहदियां गलत गल्लां सुनेगा कन्न तां दे दित्ते पेट विच रोटी पाएगा ठगी मार मार के लोकां नूं दुख दो दो के संचय दर्ब दे दुख लो तेरे कामना वर जो श्री तां गुरु नूं दे दित्ता भाई फिर जे ढिला है तां वी उहदा हुक्म तंदरुस्त है तां वी अपना तां है नहीं पहला भी उहदा ही सी आपां कब्जा कर लिया मैं मेरी वड़गी है उहदा ही सी है कि मिट्टी पानी अग आकाश की मिट्टी साडी है इह तां गुरु महाराज दी धरती कि पानी साडा है तो महाराज दा है कि अग असी बनाई है नहीं महाराज दी है कि अग हवा असी बनाई है फैक्टरी है साढ़े को यह महाराज दी है आकाश साढ़े पापे का ये तो महाराज का आई पांच तत् ने तू तो बेईमान हो गया जान के इन मेरा मेरा कह के कैरों वर्गे उजड़ गए इन्हों गलों च इं दसिया कर गए मेरी मेरी कैरों कर गए कैरों कर गए कर गए मेरी मेरी कैरों कर गए कैरों कर गए मेरी मेरी कैरों कर गए कैरों मेरी मेरी कैरों कर दे कैरों कर दे कर दे मेरी मेरी कैरों कर दे कैरों कर दे मेरी मेरी कैरों कर दे कैरों कर दे कर दे मेरी मेरी कैरों कर दे कैरों कर दे कैरों करते दर्योधन से भारी बारह योजन छत्र चले था देही गिरजन थारी जी जदों कुरुक्षेत्र युद्ध लगना सी बारह योजन एक योजन विच चार को होंदे को योजन बड़ा वड्डा होंदा तो यूं समझो 24-48 को तक सहना ही सहना 18 कोणियां छतर चलदा है राजे दे सिर ते चक्कर मारिया सारे सब मेरे ही ने तेरा मन ही नहीं तेरा बनिया तेरा कौन बनेगा दुनिया ते जे तेरा मन तेरा बन जांदा तेरे सारे ही बन जांदे तो खाली गया दुनिया तो कख नहीं हथ पले तो ये मेरा मैं पकड़ हो गई तो ये है तो यदा कुछ नहीं तन मन तन तो राजा जन कह रहा है ए गुरदेव मैं तुहानू गुरु मनदा तो तन तो मैं फिर कंगाल हो जाऊंगा कि पता रोटी मंग के खानी पे दिहाड़ियाँ करनिया पैन तो इसी तरह ही मौज बनी रहे ठीक है। दूसरा रहा तन जे शरीर दे दिता की पता हुक्म सुनाओ चल भाई शरीर ही दे दिता बाकी की बचा हुणे ही सब कुछ छड्डना पएगा तो मन बड़ा सूक्ष्म है
ਇਹ ਤੁਸੀਂ ਲੈ ਲਓ। ਅੱਛਾ ਦੇ ਦਿੱਤਾ, ਹਾਂ ਦੇ ਦਿੱਤਾ। ਕਹਿੰਦੇ ਚੂਲੀ ਛੱਡ, ਜਿਵੇਂ ਪੁਰਾਣੇ ਸਮੇਂ ਵਿੱਚ ਪਾਣੀ ਹੱਥ ਵਿੱਚ ਲੈ ਕੇ ਥੋੜ੍ਹਾ ਜਿਹਾ ਪੀ ਕੇ ਐਂ ਛੱਡ ਦੇਣਾ, ਕਸਮ ਪਾਣੀ ਅਤੇ ਬਹੁਤ ਹੀ ਵੱਡੀ ਕਸਮ ਹੈ। ਉਹਨੂੰ ਕਹਿੰਦੇ ਚੂਲੀ ਛੱਡ ਦੇਣੀ, ਸੌਂਹ ਖਾ ਲੈਣਾ, ਮਰ ਭਾਵੇਂ ਜਾਵਾਂ ਮੈਂ ਮੁੱਕਰਾਂਗਾ ਨਹੀਂ, ਰਾਜ ਬਾਗ ਰਹੇ ਨਾ ਰਹੇ, ਸਰੀਰ ਰਹੇ ਨਾ ਰਹੇ, ਚੂਲੀ ਛੱਡ ਦਿੱਤੀ। ਅੱਛਾ ਹੁਣ ਮਨ ਦੇ ਦਿੱਤਾ, ਹਾਂ ਮਹਾਰਾਜ ਦੇ ਦਿੱਤਾ। ਹੁਣ ਮੈਂ ਚੜ੍ਹਾਂ ਘੋੜੇ 'ਤੇ, ਹਾਂ ਮੌਜ ਹੈ ਤੁਹਾਡੀ, ਸੱਜਾ ਕਦਮ ਚੁੱਕਿਆ, ਰੁਕ ਜਾ, ਕਿਹਨੇ ਕਿਹਾ ਸੀ ਘੋੜੇ 'ਤੇ ਚੜ੍ਹਨ ਵਾਸਤੇ, ਕਿੱਥੋਂ ਆ ਗਿਆ ਲੈ ਲਈ, ਮਨ ਤਾਂ ਮੇਰਾ ਹੈ, ਫੁਰਨਾ ਕਿੱਥੋਂ ਆ ਗਿਆ, ਰੱਖ ਲਿਆ ਪੈਰ ਮੇਰਾ। ਮਨ ਕਹਿੰਦਾ ਮੈਂ ਬੈਠ ਜਾਵਾਂ, ਉਹ ਰਾਜਾ ਬੈਠ ਗਿਆ। ਉਹ ਇੱਕ ਕੋਈ ਆਇਆ ਬ੍ਰਾਹਮਣ ਪੰਡਿਤ ਲੋਕ, ਸਰਕਾਰ ਸਾਡੇ ਉੱਥੇ ਕੋਈ ਝਗੜਾ ਹੋ ਗਿਆ, ਚੋਰੀ ਹੋ ਗਈ। ਅੱਛਾ ਕਹਿੰਦਾ ਇਹ ਵਜ਼ੀਰ ਪੁਲਿਸ ਲੈ ਜਾਓ, ਇਹਦੀ ਮਦਦ ਕਰੋ। ਮੂਰਖਾ ਕੌਣ ਕਹਿ ਰਿਹਾ ਪੁਲਿਸ ਦੀ ਗੱਲ, ਕਿੱਥੋਂ ਫੁਰਨਾ ਆ ਗਿਆ, ਮਨ ਦਿੱਤਾ ਨਹੀਂ, ਕਹਿੰਦੇ ਮੈਂ ਬੇਈਮਾਨ ਨਹੀਂ ਕਹਿਣਾ, ਮਰ ਜਾਣਾ ਮਨਜ਼ੂਰ, ਬੇਈਮਾਨ ਨਹੀਂ ਕਹਿਣਾ। ਅਤੇ ਫਿਰ ਫੁਰਨਾ ਕਿੱਥੋਂ ਆ ਗਿਆ, ਮਨ ਤਾਂ ਮੈਨੂੰ ਦੇ ਦਿੱਤਾ, ਚੋਰੀ ਹੋਏ ਨਾ ਹੋਏ ਛੱਡੋ ਫਿਰ। ਹੁਣ ਕੋਸ਼ਿਸ਼, ਮੈਂ ਚੜ੍ਹਾਂ ਘੋੜੇ 'ਤੇ, ਮਨ ਤਾਂ ਮੇਰਾ ਹੈ, ਫੁਰਨਾ ਕਿੱਥੋਂ ਆ ਗਿਆ, ਚੜ੍ਹੇਗਾ ਤਾਂ ਹੀ ਜੇ ਮਨ 'ਚ ਖਿਆਲ ਆਏ, ਮਨ ਦੇ ਦਿੱਤਾ ਹੈ। ਅੱਛਾ ਇਹ ਸਰੀਰ ਜਿਹੜਾ ਹੈ ਰਾਜਨ, ਇਹਦੇ ਵਿੱਚ ਕੋਸ਼ ਹਨ। ਹੁਣ ਰਿਖੀ ਨੇ ਮਨ ਦੇ ਨਾਲ ਮਨ ਮਿਲਾਇਆ, ਮਦਦ ਕਰ ਰਹੇ ਨੇ। ਸਾਡੇ ਦੇਸ਼ ਵਿੱਚ ਦੋ ਗੀਤਾਂ ਨੇ, ਇੱਕ ਗੀਤਾ ਕ੍ਰਿਸ਼ਨ ਜੀ ਵਾਲੀ ਹੈ, ਇੱਕ ਅਸ਼ਟਾਬਕਰ ਵਾਲੀ ਗੀਤਾ, ਉਹਨੂੰ ਅਸ਼ਟਾਬਕਰ ਗੀਤਾ ਕਹਿੰਦੇ, ਨਿਰਾਇਕ ਤੱਤ ਗਿਆਨ, ਉਹ ਪੁਰਾਣੀ ਹੈ, ਇਹਦੇ ਨਾਲ ਹਜ਼ਾਰਾਂ ਲੱਖਾਂ ਸਾਲ ਪੁਰਾਣੀ। ਇਹ ਅਸ਼ਟਾਬਕਰ ਜੀ ਰਿਖੀ ਜਿਹੜੇ ਸਨ 8 ਸਾਲ ਦੇ, ਹੁਣ ਮਨ ਨਾਲ ਮਨ। ਅੱਛਾ ਆਹ ਜਿਹੜਾ ਸਰੀਰ ਹੈ, ਇਹ ਇੱਕ ਰਾਜਨ ਕੋਸ਼ ਹੈ 5 ਤੱਤਾਂ ਦਾ, ਇਹਦੇ ਵਿੱਚ 5 ਪ੍ਰਾਣ ਚੱਲ ਰਹੇ ਨੇ, ਇਹ ਦੂਸਰਾ ਕੋਸ਼ ਹੈ, ਦੂਸਰਾ ਮਿਆਨ ਤਲਵਾਰ ਮਿਆਨ, ਤੀਸਰਾ ਮਨੋਮਈ ਹੈ, ਇਸ ਨੂੰ ਅੱਗੇ ਲਿਜਾ। ਮਨੋਮਈ ਮਨ ਫੁਰਨੇ ਬੰਦ ਕਰ, ਇਹਨੂੰ ਫਿਰ ਅੱਗੇ ਚੱਲ, ਬੜਾ ਆਨੰਦ ਸੁੱਖ, ਬਹੁਤ ਸੁੱਖ ਮਨ ਦੇ ਟਿਕਾਓ ਵਿੱਚ। ਇਹ ਚੌਥਾ ਮਿਆਨ ਹੈ, ਅੱਗੇ ਵਿਗਿਆਨਮਈ ਹੈ, ਇਹਦੇ ਵਿੱਚ ਦੇਖ ਉਸ ਤੋਂ ਅੱਗੇ ਤੇਰੀ ਆਤਮਾ ਹੈ, ਉਹਦੇ ਨਾਲ ਮਨ ਮਿਲਾ। ਜਿਵੇਂ ਕਹਿੰਦਾ ਰਾਜਾ ਉਵੇਂ ਕਰੀ, ਸੱਤਿਆ ਵੀ ਮਿਲ ਰਹੀ ਹੈ, ਗੁਰੂ ਜੀ ਸੀ ਬਣਿਆ। ਹੁਣ ਆਤਮਾ ਦੇ ਨਾਲ ਮਨ ਮਿਲਿਆ ਹੋਇਆ, ਇਸ ਮਨ ਦੀ ਮਦਦ ਛੱਡ, ਉਹ ਮਨ ਲੈ, ਇਹ ਅਲਪ ਮਨ ਹੈ, ਇਹ ਤੱਤਾਂ ਦੀ ਅੰਸੀ ਜਿਹਨੇ ਤੈਨੂੰ ਅੱਜ ਤੱਕ ਜੰਮਣ ਮਰਨ ਦੇ ਚੱਕਰ ਵਿੱਚ ਪਾਇਆ ਹੋਇਆ ਸੀ। ਰਾਜਨ ਕੰਨ ਖੋਲ੍ਹ ਕੇ ਸੁਣ, ਕੀ ਦੇਖਦਾ ਹੈ, ਕੰਨ ਤਾਂ ਖੁੱਲ੍ਹੇ ਹੀ ਨੇ, ਨਹੀਂ ਤਮਾਮ ਦੁਨੀਆ ਦੇ ਬੰਦ ਨੇ, ਜਿਹਦੇ ਕੰਨ ਖੁੱਲ੍ਹ ਗਏ ਮੁਕਤ ਹੋ ਜਾਏ। ਨੈਨੋ ਨੀਂਦ ਪਰਦਿਸ਼ਟ ਵਸਾਹ, ਨੈਨੋ ਨੀਂਦ ਪਰਦਿਸ਼ਟ ਵਿਕਾਰ, ਸਰਵਣ ਸੋਏ ਸੁਨਿੰਦ ਵਿਚਾਰ, ਕੰਨ ਸੁੱਤੇ ਪਏ ਨੇ ਸੁਣਦੇ ਹੀ ਨਹੀਂ। ਤੋਂ ਇਸ ਤੋਂ ਅੱਗੇ ਲੰਘ, ਮਹਿਤ ਮਨ ਆਤਮਾ ਦੀ ਅੰਸ ਹੈ, ਉਸ ਮਨ ਦੇ ਨਾਲ ਆਤਮਾ ਦਾ ਮਿਲਾਪ, ਇਹਦਾ ਛੱਡਿਆ ਖਹਿੜਾ, ਉਹ ਬੈਠ ਗਿਆ ਸਮਾਧੀ ਲਾ ਕੇ। ਸੋ ਮੇਰਾ ਮਨ ਹੁਣ ਉੱਪਰ ਨੂੰ ਜਾ ਰਿਹਾ, ਛੱਡ ਇਹ ਧਰਤੀ ਦਾ ਖਹਿੜਾ, ਸੁਰਤੀ ਧਰਤੀ ਵਿੱਚੋਂ ਕੱਢ ਲੈ। ਤੋਂ ਕੱਢ ਲਈ, ਹੁਣ ਇਹਨੂੰ ਪਾਣੀ ਵਿੱਚੋਂ ਕੱਢ, ਆਪਣੀ ਸੁਰਤ ਕੀ ਹੈ, ਮਿੱਟੀ 'ਚ ਫਸੀ ਹੋਈ ਹੈ, ਸੱਚੀ ਗੱਲ ਹੈ, ਭੂਮੀਆਂ ਭੂਮ ਉੱਪਰ ਨਹੀਂ ਤਾਂ ਲੋਜ, ਇੱਥੇ ਜੰਮੀ ਜਾਂਦੇ ਮਰੀ ਜਾਂਦੇ, ਗਧੇ ਖੋਤੇ ਕੁੱਤੇ ਬਿੱਲੇ ਬਣੀ ਜਾਂਦੇ, ਸੁਰਤ ਨੂੰ ਸ਼ਬਦ ਨਾਲ ਜੋੜਦੇ ਹੀ ਨਹੀਂ, ਜਿਹੜੇ ਜੋੜਦੇ ਨੇ ਜਿਉਂਦੇ ਮੁਕਤ। ਛੱਡ ਇਹਨੂੰ ਪਾਣੀ, ਅੱਗੇ ਹਵਾ ਦਾ ਮੰਡਲ ਆ ਗਿਆ, ਇਹਨੂੰ ਪਾਰ ਕਰ, ਅੱਗ ਦਾ ਮੰਡਲ ਪਾਰ ਕਰ, ਆਕਾਸ਼ ਦਾ ਮੰਡਲ ਪਾਰ ਕਰ, ਅੱਗੇ ਨਿਰੰਕਾਰ ਤੇਰਾ ਹੀ ਪਾਪਾ ਹੈ, ਉਹਨੂੰ ਮਿਲ ਜਿਹਦੇ ਤੋਂ ਵਿਛੜਿਆ ਹੋਇਆ। ਸਮਾਧੀ ਲੱਗ ਗਈ ਰਾਜੇ ਜਨਕ ਦੀ, ਉੱਠਿਆ ਹੀ ਨਹੀਂ, ਅੱਖਾਂ ਖੋਲੀਆਂ, ਹੁਣ ਫੁਰਨਾ ਆਵੇ, ਗੁਰਦੇਵ ਆਗਿਆ ਨਹੀਂ ਦੇ ਰਿਹਾ, ਫੁਰਨਾ ਕਿੱਥੋਂ ਆਵੇ, ਸਾਡੇ ਕੀ ਕਦੇ ਆਹ ਗੋਡਾ ਤਾਂ, ਕਦੇ ਆਹ ਤਾਂ,
कदे लत पीड़ कदे सिर पीड़ साढ़े ते गल बनी नहीं सानू पता ही नहीं शब्द का सुत जोड़नी किवें है मेहनत करनी किवें है तो समाधि लगी हुई है जदों अखां खुलदियां ने उहदा असर नेत्रां विच है वो लैट है पर नज़र नहीं आ रही दृष्टि है इन्हां अखां नाल नहीं इउं लगदा जिवें कोई मीह पै रहा है किसी अंदर तां फिर कहिंदे ऐ राजन सारे संसार दे मनुख तेरे वास्ते देवते बना दिते ने तेरे वास्ते कोई भी दुनिया ते माड़ा बंदा नहीं देवते ने कोई भी माड़ा नहीं जितने दरख्त ने संसार दे तेरे वास्ते कपल बिरछ ने होंदे ने कपल बिरछ फल देंदा है जिथों मर्जी ले लै हुण रह गईआं नदियां लोकी गंगा नहाउण जांदे ने तेरे वास्ते सारी धरती दीआं नदियां ही गंगा जल बन गईआं जिहड़ी नदी ते मर्जी नहा लै जिहड़ी नदी दा मर्जी पाणी पी लै ओह गंगा समान ही है ਉੱਥੇ ਤੈਨੂੰ ਪਹੁੰਚਾ ਦਿੱਤਾ ਜਿੱਥੇ ਬੜੇ ਬੜੇ ਤਰਸ ਰਹੇ ਨੇ ਹੁਣ ਅੱਖਾਂ ਖੁੱਲੀਆਂ ਰਾਜੇ ਜਨਕ ਦੀਆਂ ਹੁਣ ਕੌਣ ਲਿਆਏ ਘੋੜਾ ਅਤੇ ਕੌਣ ਚੜ੍ਹੇ ਘੋੜੇ 'ਤੇ ਕੌਣ ਚੜ੍ਹਾਏ ਕਹਿੰਦੇ ਹੁਣ ਸਾਡਾ ਮਨ ਕਰਦਾ ਹੈ ਮੈਂ ਇਸ ਰਾਜ ਵਿੱਚ ਰਹਾਂ ਅੱਛਾ ਜੀ ਠੀਕ ਹੈ ਇਸ ਰਾਜ ਵਿੱਚ ਰਹਿ ਕੇ ਮੈਂ ਅੱਛੇ ਅੱਛੇ ਫੈਸਲੇ ਕਰਾਂ ਮਨ ਦਿੱਤਾ ਹੋਇਆ ਨਾ ਮੈਂ ਬੋਲਣਾ ਅੱਛੇ ਫੈਸਲੇ ਕਰਾਂ ਔਰ ਮਨ ਵਿਹਲਾ ਨਾ ਛੱਡਾਂ ਸਿਮਰਨ ਵਿੱਚ ਲਾਈ ਰੱਖਾਂ ਬੰਦਗੀ ਠੀਕ ਹੈ ਬਹੁਤ ਅੱਛਾ ਇਸੇ ਤਰ੍ਹਾਂ ਹੀ ਇਸਨੇ ਕੀਤਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਬਹੁਤ ਵੱਡਾ ਭਗਤ ਬਣ ਗਿਆ ਪਰ ਇੱਕ ਗੱਲ ਅਸ਼ਟਾਬਕਰ ਜੀ ਕਹਿ ਕੇ ਚੱਲੇ ਨੇ ਤੂੰ ਮੇਰਾ ਚੇਲਾ ਤਾਂ ਬਣ ਗਿਆ ਇਤਨੀ ਨਿਮਰਤਾ ਵਿੱਚ ਰਹੀ ਜਿਵੇਂ ਸਭ ਦੇ ਚਰਨਾਂ ਦੀ ਤੋੜੀ ਇੱਕ ਨਾਮ ਜਪਣ ਵਾਲਿਆਂ ਦਾ ਸਤਿਕਾਰ ਇੰਨਾ ਕਰੀ ਆਪਣੇ ਆਪ ਨੂੰ ਸਭ ਤੋਂ ਮਾੜਾ ਸਮਝੀ ਵੀ ਮੈਂ ਰਾਜਾ ਜਨਕ ਹੁੰਦਾ ਮਿਥਲਾਪੁਰੀ ਦਾ ਮੇਰੇ ਵਰਗਾ ਹੈ ਹੀ ਕੋਈ ਨਹੀਂ ਇਹ ਮਾਣ ਨੂੰ ਇਸ ਘਰ ਵਿੱਚ ਨਾ ਆਉਣ ਦਾ ਵੀ ਪਰਾਂ ਪਰਾਂ ਜੁੱਤੀਆਂ 'ਚ ਰੱਖੀ ਇਹ ਜਿਹੜੀਆਂ ਚੀਜ਼ਾਂ ਨੇ ਦੂਰ ਰੱਖੀ ਅੱਛਾ ਬਹੁਤ ਅੱਛਾ ਉਹਦਾ ਨਤੀਜਾ ਇਹ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਰਾਗ ਕਾਰਣੇ ਵਿੱਚ ਕਹਿੰਦੇ ਨੇ ਜਾਤ ਨ ਜਾਤ ਦੇਖ ਮਤ ਪਰਮ ਜਾਤਾਂ ਉੱਚੀਆਂ ਨੀਵੀਆਂ ਫਸ ਗਏ ਇਹਨਾਂ ਵਿੱਚ ਕਿੱਚੜ ਵਿੱਚ ਗਧਾ ਫਸ ਗਿਆ ਨਿਕਲਦੀ ਕੋਸ਼ ਹੋਰ ਫਸੀ ਜਾਂਦਾ ਇਹ ਕਾਹਦੀਆਂ ਜਾਤਾਂ ਨੇ ਰੂਹਾਨੀ ਦੇ ਮਾਰਗ 'ਤੇ ਕੋਈ ਜਾਤ ਨਹੀਂ ਆਹ ਜੀ ਟੀ ਰੋਡ ਹੈ ਦਿੱਲੀ ਨੂੰ ਰਾਮਪੁਰ ਨੂੰ ਤੁਹਾਡੇ ਜਾਂਦਾ ਪੁੱਛਦੇ ਨੇ ਕਿਹੜੀ ਜਾਤ ਦਾ ਬਾਈ ਗੱਡੀ ਵਿੱਚ ਬੈਠਾ ਪਰਚੀ ਕੱਟੀ ਦਗਾਂ ਜਿਵੇਂ ਜੀ ਟੀ ਰੋਡ 'ਤੇ ਕੋਈ ਜਾਤ ਨਹੀਂ ਕਿਸੇ ਦੀ ਭਗਤੀ ਮਾਰਗ 'ਤੇ ਕੋਈ ਜਾਤ ਨਹੀਂ ਇਹ ਤਾਂ ਘਰਾਂ ਦੇ ਰਫੜੇ ਨੇ ਤੂੰ ਫਲਾਣੀ ਜਾਤ ਦਾ ਮੈਂ ਫਲਾਣੀ ਜਾਤ ਦਾ ਐਂ ਕਰੀ ਜਾਂਦੇ ਨੇ ਜਾਤ ਨਜਾਤ ਦੇਖ ਮਤ ਪਰਮੋ ਕੇਪਟ ਭਾਂਡਾ ਕਹੇ ਨਾ ਕੋਈ ਐਸਾ ਭਗਤ ਵਰਨਮੇ ਹੋਏ ਤੇਰੇ ਨਾਮ ਨਿਵੇਂ ਰਹਿ ਲਵਲਾਏ ਨਾਨਕ ਤਿੰਦਰ ਭਿਖਿਆ ਪਾਏ ਕਿਸੇ ਘਰ ਦਾ ਘਿਓ ਲੱਖਾਂ ਗਾਈਆਂ ਕਾਲੀਆਂ ਚਿੱਟੀਆਂ ਲਾਲ ਦੁੱਧ ਤਾਂ ਚਿੱਟਾ ਹੀ ਹੈ ਸਾਰਿਆਂ ਦਾ ਕਾਲੀਆਂ ਨੂੰ ਕਾਲਾ ਦੇਣਾ ਚਾਹੀਦਾ ਸੀ ਲਾਲ ਗਾਈਆਂ ਨੂੰ ਲਾਲ ਦੇਣਾ ਚਾਹੀਦਾ ਦੁੱਧ ਚਿੱਟਾ ਹੀ ਹੈ ਇਸੇ ਤਰ੍ਹਾਂ ਘਿਓ ਪਰਵਾਹ ਨਹੀਂ ਹੈ ਕਿਸੇ ਘਰ ਦਾ ਆ ਤੁਸੀਂ ਬਰਫੀ ਲੈ ਉਹਨੇ ਗੁਰਦੁਆਰੇ ਵੀ ਚੜ੍ਹਾ ਦਿੰਦੇ ਨੇ ਪੁੱਛਿਆ ਇਹ ਅੰਮ੍ਰਿਤਧਾਰੀਆਂ ਦੀ ਹੈ ਇਹ ਨਗੁਰਿਆਂ ਦਾ ਦੁੱਧ ਤਾਂ ਨਹੀਂ ਗਿਆ ਮੁਸਲਮਾਨਾਂ ਦਾ ਕੋਈ ਜੂਠਾ ਹੱਥ ਨਹੀਂ ਲੱਗਾ ਬਰਫੀ ਲੈ ਆਉਂਦੀ ਤੁਸੀਂ ਇਹ ਜਿੰਨੇ ਬਣਾਈ ਉਹ ਨਿਤਨੇਮ ਹੀ ਪੂਰਾ ਨਾ ਉਹ ਕੜਛਾ ਜਿਹਾ ਘੋਟਾ ਲਾਉਣ ਵਾਲਾ ਜਿੰਨੇ ਟੋਟੇ ਕੀਤੇ ਇਹਦੇ ਉਹ ਵੀ ਨਾਮ ਰਸੀਆ ਹੀ ਹੈ ਨਾ ਲਿਆਂਦੀ ਤਾਂ ਵੰਡ ਦਿੱਤੀ ਇਸੇ ਤਰ੍ਹਾਂ ਹੀ ਕਿਉਂ ਇਸੇ ਤਰ੍ਹਾਂ ਭਗਤ ਲੋਕ ਨੇ ਭਗਤ ਭਾਵੇਂ ਕਿਸੇ ਪੇਸ਼ ਵਿੱਚ ਨੇ ਕਿਸੇ ਦੇਸ਼ ਵਿੱਚ ਨੇ ਕਿਸੇ ਰੰਗ ਵਿੱਚ ਨੇ ਉਹ ਸਾਂਝੇ ਹੁੰਦੇ ਨੇ ਸਾਰੇ ਉਹ ਵੈਸੇ ਅਸੀਂ ਕਹਿ ਦਿੰਦੇ ਮੈਂ ਫਲਾਣੇ ਸੰਤ ਮਹਾਰਾਜ ਨੂੰ ਮੰਨਣਾ ਖੂਹ ਹੈ 100, 150, 200 ਖੂਹ ਲੈਣ ਲੱਗੀ ਹੋਈ ਸਾਰਿਆਂ 'ਚ ਪਾਣੀ ਇੱਕੋ ਹੀ ਹੈ ਪਰ ਜੇ ਸਾਨੂੰ ਕੋਈ ਪੁੱਛੇ ਜਦੋਂ ਤੂੰ ਮਰਨ ਲੱਗਿਆ ਸੀ ਤੇਰੀ ਪਿਆਸ ਕਿੱਥੋਂ ਬੁੱਝੀ ਸੀ ਆਹ ਜਿਹੜਾ ਖੂਹ ਹੈ ਪਾਣੀ ਸਾਰਿਆਂ 'ਚ ਇੱਕੋ ਹੀ ਸੱਤਾ ਵਾਹਿਗੁਰੂ ਦੇ ਰਿਹਾ ਰੋਸ਼ਨੀ ਵਾਹਿਗੁਰੂ ਦੇ ਰਿਹਾ ਇਸੇ ਤਰ੍ਹਾਂ ਸੰਤ ਮਹਾਂਪੁਰਸ਼ ਨੇ ਜਿੱਥੋਂ ਜਿੱਥੋਂ ਕਿਸੇ ਦੀ ਪਿਆਸ ਪੁੱਜੀ ਉਹਦਾ ਨਾਂ ਲੈ ਦਿੰਦਾ ਵੀ ਮੇਰੀ ਇੱਥੋਂ ਪਾਣੀ ਸਾਰਿਆਂ 'ਚ ਸੱਤਾ ਸ਼ਕਤੀ ਕਿਰਪਾ ਬਖਸ਼ਿਸ਼ ਵਾਹਿਗੁਰੂ ਦੀ ਹੈ ਸਾਰਿਆਂ 'ਤੇ ਤੂੰ ਜੇ ਕਿਸੇ ਕਿਤੇ ਵੀ ਕੋਈ ਆਇਆ ਹੈ ਭਾਵੇਂ ਮੁਸਲਮਾਨਾਂ ਵਿੱਚ ਕੋਈ ਬੰਦਗੀ ਵਾਲਾ ਹੈ ਉਹ ਸਾਰਿਆਂ ਦਾ ਭਲਾ ਸਾਰਿਆਂ ਵਾਸਤੇ ਹੀ ਹੈ
किसी एक वास्ते नहीं। तो राजे जनक नूं इह जिहा समझाया, कहिंदे देख हुण मेरा जी करदा है कि मैं राज करां और पब्लिक नूं सुख देवां। 10 अवतार राजे होए वरते अवतू मां देव अवतूता। राजा ने बंदगी भी की, नरक भी खाले किए, भजन किया, कराया, मन अमन शुद्ध हो गया। एक थान से इश्तहार वंडे से उत्ते लिखिया परचा शब्द का, पूजा अकाल पुरख की, ददार खालसे का। मैं क्या काका अकाल पुरख देखिया तो केर किनिया लत्ता बावा ने अकाल पुरख दियाँ देखिया, आया सी तुहाडे घर, क्यों तुसी पूजा करनी, दसो किहड़े फुल पाओ। वो गल्लां ने वड्डियां समझ में आ नहीं रही। जिहड़ी मन की एकाग्रता है शुद्ध, एक तो ये फुल है, दूसरा फुल है समदृष्टि, इको जे सारे, तीसरा फुल है तत् ज्ञान। आ तिना फुलां नाल हुंदी जे काल पुरख की पूजा, गल्लां बातां नाल नहीं हुंदी। लिखता बड़ी छेती देंदे हुंदे न्याणे जे भी पूजा काल की, कादे नाल करेंगा दस किन्नी किस्म की है पूजा। वो कहिंदा जी 16 किस्म की, दूजा कहिंदा 32 किस्म की, तीजा कहिंदा 200 किस्म की, चौथा कहिंदा 500 किस्म की। जो दुनिया के ग्रंथ पढ़ ले, कोई कहिंदा 1100 किस्म की। गुरु नानक जी ने पूछो कहिंदे अरबा करबा पदम असंखा किस्म की, असंख पूजा असंख तपताओ। इन्ने अरबा खरबा असंख किस्म की पूजा है, तेरी तो गिणदे जिंदगी लंघ जानी है, मर जाएगा तो करेगा कितने। गिनती कर असंख गिनती है, 100 लाख होवे एक करोड़ होंदा, 100 करोड़ होवे एक अरब होंदा, 100 अरब होवे एक खरब होंदा, 100 खरब होवे एक पदम होंदा, 100 पदम होवे एक नील होंदा, 100 नील होवे एक संख होंदा। असंख पूजा असंख तपताओ। इन्ने अरबा खरबा तो अगे किस्म की पूजा वो करेगा किनवें। एक थान संत लोग कट्ठे होए, कहिंदे जी ये बोड़ है, इहदा 10 लख पत्ता है, पानी पाउणा है। एक महात्मा कहिंदे सारे पत्ते नूं पा देना, भरी बाल्टी जड़ च पा दित्ती, लौ कहिंदे सारे नूं पै गया। तो आ तीन फुल जे सिख कोल हन, वह गुरु नानक जी का बचन कमा सकदा है, ते वह पूजा कर सकदा है। मन शुद्ध साह टिकिया समदृष्टि तीसरा ज्ञान। सो राजा जनक नूं कह रहे ने हुण नदियां गंगा जल ने तेरे वास्ते, कोई पानी माड़ा नहीं है, कोई मनुख माड़ा नहीं है। वो दृष्टि हुंदी एक मदार सिला हुई है, तो वो जिहड़ा भी आउंदा है मोर आउंदे ने वो उहदे विच दिसदे ने, जिवें शीशे विच अपनी फोटो, बड़े खुश हुंदे ने। तो मदार सिला देखदी रही मोरां नूं, समा बीतिया 12-14 साल, गधा आवे वह भी वेद मोर दिसे, शेर आवे वह भी मोर दिसे। कहिंदे असी दिसदे नहीं, शेर कहिंदा मैं नहीं दिसदा जिवें पहला दिसदे हुंदे सी, मैं सामने खड़दा तां वी मोर दिसदा इहदे विच। गधे खोते जानवर उड्डण वाले तुरन वाले जिहड़ा आवे वह मोर ही दिसे, वी मोर नूं मोर दिस। आपां हुण शीशे दे सामने जाइए, सानू साडा ही मूँह दिसना चाहिए, उहदे विच मोर ही दिसी जाण, हैरान हो जाएंगे असी। मैं तो पग बन्नी है, मैं तो दाढ़ी है, सरदार जी हाँ, ये मोर दिसी जाता, चक्कर की है। तो मदार सिला नूं रिखिया ने पुछया भी गल की है, वह कहिंदी मैं मोर का ध्यान धरदी सी, तो मेरे अंतशकरण विच हुण मोर तो बिना कोई दिसदा नहीं, जिहड़ा दूजा आउंदा उहनूं भी मोर ही दिसदा है। संत महाराज अत्तर सिंह जी तुरे जाते, एक नाल प्रेमी सी, उहदे देखिया अगों शेर आ रहा, तो बाबा जी नूं खा जाएगा, अपनी जान बचाओ। जदों इह जिहा कोई सबब बने, कोई सप्प निकल आवे, शेर निकल आवे, फिर पता लगता भी बाबियां दा किन्ना क साथ देंदे ने। आ गए मारी छाल टाली ते चढ़ गया, तो शेर आ गया, उह कोलों दी आ के माड़ा जिहा मूँह चुकिया, सुंघदा होणा आराम नाल अगे चला गया। संत महाराज जी जा रहे, कोई गल ही नहीं, ओ चला गया दूर, शेर उतरिया टाली तो भज्जा ही जाता है, सह चढ़िया। बाबा जी तुहाडी जान बच गई। अच्छा कहिंदे सानूं तां पता नहीं किवें बची साडी जान। महाराज जी शेर आ गया सी बब्बर, कहिंदे तुसीं किवें बच गए फिर बेटा। मैं तां टाली ते चढ़ गया, टाली ते
मैं वेखता रहा वो तुहाडे कोलों दी लंघ गया। कहिंदे असीं तां देखिया ही नहीं। कहिंदे गल सुन, जदों तेरे वर्गे हुंदे सी कोई बिल्ली दिसदी, कोई शेर, कोई कुत्ता, कोई गधा, कोई कुत्ता, हुण तां कहिंदे गुरु नानक जी तों बिना कोई दिसदा ही नहीं। तो गुरु लोग गुरु नानक साहिब की सानूं ऐ पै जाणगे? हुण हैरान हो रहे हैं। वह सारिआं च वसदा है। कट कट में हर जीव बसे संतन के उपकार। सो राजे जनक नूं कह रहे ने असी हुण जाणा तो तेरे वास्ते सारे मनुख देवते दरख्त कपल बिरस सारे संसार दीआं नदियां तेरे वास्ते गंगा जल बना दित्तीआं। तो भाई साहब भाई गुरदास जी कहिंदे ने भगत वड्डा राजा जनक है, गुरमुख माया विच उदासी शरीर करके विच रह रहा, मन नाम नाल लग्या होया, निम्रता इन्नी है, जात न जात देख मत परमो सुख, जनक पगी लगते आवें गो, जूठन जूठ पड़ी सिर उपर, खिन मनुआ तिल न डलावै गो, जनक जनक बैठे संघासन, नौ तूर मुनि लै लावै। नौ मुनि लोग बंदगी करते सी, बोर्ड का दरखत सी, उत्थे सवेरे सवेरे जाना, नहाना धोना, स्नान, बंदगी, दिन चढ़ना, रुमाल लै लेना, वो नौ रिखियां दे चरण झाड़ने, मत्थे ते लाउणे, ते वापस आके राज दा कम करना। किसी ने पूछा, महाराज आप इतने मन्ने परमन्ने बड़े बड़े ऋषियां नूं उपदेश दे रहे हो राजे जनक नूं, और तुसी वो नौ मुनियां दे चरण झाड़दे हो, मत्थे ते लाउंदे हो? हाँ, कहिंदे ऐसा ही है। नहीं फिर भी कहिंदे देखो, जिहड़ा शेरनी दा दुध है असली सोने दा भांडा होवे ते रुकेगा नहीं, तो फट जाएगा। ये जो साडे कोल ज्ञान है जिहदे नाल पता ही नहीं किन्नी कि दुनिया का भला होया ते हो जाना है, ये तां टिकिया है जे असी ऋषियां मुनियां दे चरण चाड़दे हाँ। पिछले युगां तो लै लो गल, जदों असमेत जग होया कि कृष्ण जी ने ड्यूटियां मंडियां, भगवान सी दुआपर दे, जिन्हां दी माता नूं गुरु ग्रंथ साहिब विच कहा तन तन माता देवकी, तदे कहा ना चंगे सनो, तो ड्यूटियां वंडियां गईयां, जग होना, तुसी केड़ी ड्यूटी लाओगे? कहिंदे बस मैनूं पाणी बाल्टी मिल जाए, रुमाल मिल जाए, तो जितने आउणगे मैं उन्हां दे चरण झाड़ांगा, धोवांगा, पैर धोवांगा ऋषियां मुनियां दे नाम जपण वालियां दे, फिर अगे भोजन छकणगे। हुण गुरु का लंगर चलदा होवे, कोई अच्छा तू भांडे मांजदे की आखेगा? है 700 मरबे का मालिक गुरुद्वारे भांडे मांजदा फिरदा, सिखी नहीं समझ विच आई, तू प्रसाद वंड दे की कहेगा? ज्ञानियां का काम है भाई, असीं प्रसाद वंडीए। अच्छा ऐ कर, जिहड़ा आउंदा उहदे पैर धोई जा पाणी नाल, कृष्ण वांगू। ओहो, तां बेड़ा ही रोड़ दित्ता साडा, असीं बड़े खब्बी खां, असीं लोकां दे एडे रहे खे हाँ, ਸਾਡੇ ਨਹੀਂ ਸਮਝ ਗੱਲ ਆਉਣੀ। ਅੱਗੇ ਜਨਮ ਮਿਲਣਗੇ, ਸਮਾਂ ਆਏਗਾ, ਗਿਆਨ ਹੋਏਗਾ, ਮੁਕਤੀ ਹੋਏਗੀ, ਸਫ਼ਰ ਦੂਰ ਹੈ। ਸੋ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਮਾਇਆ ਵਿੱਚ ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਮਾਇਆ ਵਿੱਚ ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਮਾਇਆ ਵਿੱਚ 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 ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਗੁਰਦਾਸ ਗੁਰੂ ਘਰ ਦੇ ਵੇਦ ਵਿਆਸ, ਜਿਨ੍ਹਾਂ ਦੀ ਬਾਣੀ ਨੂੰ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਦੁਆਰਾ, ਇਹ ਉਹਨਾਂ ਦੀ ਬਾਣੀ ਹੈ।
सारे बोलिया करो दूर तक जिन्हें माई पाई शब्द विच बोलोगे एक मन साफ होएगा टिकेगा हाजिरी लगेगी मन शुद्ध होएगा बड़े फायदे बड़े लाभ कई कोटक जग फला सुन गावन हारे राम जिहड़े समेत जग लोगों के सिरे नहीं सी चढ़ते उदू ज़्यादा पुन फल मिलेगा सारे जोर न शब्द विच बोलिया करो माया विच उदासी गुरमुख प्यारा गुरमुख प्यारा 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 गुरमुख प्यारा गुरमुख प्यारा माया विच उदासी गुरमुख प्यारा गुरमुख प्यारा माया विच उदासी गुरमुख प्यारा गुरमुख प्यारा माया विच उदासी गुरमुख प्यारा गुरमुख प्यारा भगत वड्डा राजा जनक है गुरमुख माया विच उदासी साकी तो राजे जनक दी है भी कम अपना भी आई है गुरु घर विच अपन गुरमुख बनना उदासी होना कादे तो विच ग्रस्त उदास ये गुरु नानक जी ने रस्ता चलाया मार्ग पंथ उदास मन उदास मन की पकड़ नहीं है किसी चीज़ नाल जे बिख्या सगली तो जी लियो पेख बैराग एक तो अंदर कपड़े पाले बैरागी लोग नहीं अंदरों ही है कहो नानक सुन रे मन ते नर माथे पाग मथे का लेख होवे बिन बराग कहाँ कोई बरागी बिन हो त्याग कहाँ कोई त्यागी उदासी सुखदेव मुनि जी होए ने राजे जनक दे समय की गल तो 12 साल बाद उन्हां दा जन्म होया बचपन विच ही वो तपस्या करन वास्ते चल पए 12 वरे गुरबास वस जमदे ही सुख लई उदासी उदास इस करके ये मन जिहड़ा है ये किसी चीज़ नाल जोड़ना नहीं जो जोड़ना ही नहीं तो कर्म फल आपे ही ना मिले मन जोड़ांगे तद ही ना सौखा समझना होवे तो सीधा ने गुरु नानक जी ने कहा महाराज सानू मन बारे दसो महाराज कहिंदे देखो गल तो बहुत वड्डी है पर जोगी जी इस तरह करो जैसे जल में कवल नराल मरगाबी निशाना शब्द सुरत पव सागर तरिया नानक नाम कहते महाराज समझ नहीं आई हाँ कहते ठीक है नहीं आई पर इस तरह है जिवें कवल फुल पानी विच है हाँ महाराज जे पानी ना होवे फिर कदे देखिया कवल फुल नहीं देखिया जे माया है तो तुसी हैगे माया नहीं तो कुछ भी नहीं ये तन माया पाया प्यारे पंज तत् ब्रह्मांड माया दे बने शरीर भी हुण पानी है तो कवल फुल है छप्पड़ च सुक्का तो वह भी है नहीं है पानी च पर नाल नहीं लगा जिवें तिंदे कड़े नाल पानी मरगाबी दे खंभां च ये तसीर है थंधियाई है नाल पानी लगता ही नहीं सुके का सुक्का जिवें मोमजा मैं कड़ लईदा नाल पानी नहीं लगता तो पानी दे विच हुंदिया होया पानी नाल नहीं तेरा मन संसार विच हुंदिया होया शब्द नाल जुड़े वाहिगुरु नाल जुड़े इन्हां किसी चीज़ विच ना जुड़े ये अर्थ है हुण समझ विच आया महाराज ठीक है इस करके विचार हो रही सी गुरमुख एक तो वह गुरमुख हुंदे ने उन्हां गुरमुख लोग कहिंदे ओह भला करदे ने किसी का
मन च ख्याल आंदा भला करिए जो अपने हो चके चंगा काम करिए भले का माहा आपे ही चश्मा चंगे फुरने चंगिया नू आंदा ही ने भी ओदा भी भला हो जाए ओदा भी हो जाए ओदा भी। दूसरा गुरमुख वो है जी ओदे नाल कोई बुराई भी करता है उन्हूं भला देंदा ये गुरमुख की निशानी छोड़ो पर आप नहीं ये गल करनी ओदा तां सुभा इहो जिही है मन काला है इहो जिही है आपां कानू फुरने लिआउणे। तीसरा है फिर ओदा भला ये सिरे दा गुरमुख है बुरे दा भी चलो ये भी सुधर जाए एदा भी भला हो जाए। इसी तरह मनमुख तीन किस्म दे मनमुख ने कुछ तो वह बुरा करते ने लोगों का भावें टूने ही करके सुटी जान घर च पर कम पुठे करने ही करने किसी का नुकसान करिए जिस तरह हो सके उस तरह चलो मन करके सोची जाइए हो सके तो जबान भी चलाइए ए हो जाए तो ये मनमुख की निशानी है। दूसरा जे कोई मनमुख का भला करे उन्हें भुला देंगे छोड़ो पर कहते उन्हें बड़ा टाइम दिता वो वाधू होएगा उन्हें तेनू बड़ी मदद कर दी पैसे की वाधू हो नेकी खूह च डाल दी भावें अगले ने सिर धड़ती ला दी पर मनमुख को कोई चेता नहीं कहते फालतू सी कोई याद नहीं। तीसरा मनमुख वो है जिहड़ा ओहदा भला करे ओहदा पुज के बुरा करना ही करना वो मनमुख कहदा है जिहड़ा वो भले करन वाले दा बुरा ही ना करे वो मर जाए नेकियां कर करके वो जड़ा ही वड्डी जाएगा। तो यह तीन किस्म के मनमुख तीन किस्म के गुरमुख हैं ये सिरे दे गुरमुख लोग भगत वड्डा राजा जनक है गुरमुख माया विच उदासी बहुत राज महल सोना चांदी बहुत कुछ है पर मन च की है रब का ना कुछ भी नहीं हूँ आप अपने मन में फरोलीए कि यह जी मशीन बन जाए किनिया गड्डिया मोटर कोठिया मकान मन चो निकलेंगे जिन्होंने सानू लैके डुब जाने खेत शरीर चो बीजा सो अंत खलोया आए आखिरी साह ते आ जाना उन्होंने चीज़ा ने जिहड़ियां छिपिया पईआं तो फिर ध्यान चलिया गया माया वाल बन गया सप ले कर ला चेता एदा चलो इसत्री वाल चला गया बन गया वेसवा अंधकाल जे लड़के सिमर मुंडिया वाल चलिया गया बन गया सूर खा गंद बहणियां दा शहर दा हजारा जन्म तो की फायदा होया फिर ध्यान जो मुंडिया दा कीता मकाना दा छप्परां दा कोठियां दा ऐ हो जी आओ हो जी आ हो जी तो उधर श्री छुट गया ऐसी चिंता में प्रेत हूँ प्रेत बनिया फिरता की सवार इन्हां चीज़ां ने यह मन में पईआं ने जिन्हां ने लैके डुब जाना है इनू गुरु नानक जी ने पत्थर कहा गल पाथर कैसे तरे असगा हूँ गल में पत्थरां दी पा रही माला तर पाई दरिया तर समुंदर तो पारे ने उन्हें लैके डुब जाने इसी तरह ही आप फुरने ने संसार दे इन्हें नहीं चिरासी च लैके जाना रब नहीं किसी ने कुछ कहता तो कहते बंदगी करो रब कहता भैड़े फुरने करो इन्हें फुरनिया ने वासनावा ने लैके डुब जाना संसार विच फिर चिरासी भुगनी है तो कसूर किहदा होया अपना ही है दूजे नूं दोष क्यों देईए रब ने बड़े प्रबंध किए बड़े बड़े ऋषि मुनि इस धरती दे आए साधु संत महापुरश बड़े बड़े बंदगी वाले रब कहिंदा जा बेटा समझावे विगड़ गई दुनिया सिद्धे राह पाओ उन्हें कोई जड़ियां चीज़ां मर के छड़नियां जिउंदे छड़ के देखो अभ्यास करो सिमरन दा पर सुधरदा ही नहीं संसार रब नूं आप आउणा पिया नानक नाम रखा के फिर गए थोड़ी ने गुरबाणी गुरु ग्रंथ साहिब किन्ने स्पीकर लगे हुए ने किन्ने पाठ हो रहे ने आई गल समझा रहे ने कि अंदरों सुधार करो सुधरो छड़ो इन्हां गल्लां तो उत्थे नाम बसाओ वाहिगुरू वाहिगुरू शब्द जदों शरीर छड़ना होएगा उही आ जाएगा सामने खेत शरीर जो बीजा अंत खलोया आए जदों वाहिगुरू ही सामने आ जाएगा
ਉਹਦਾ ਅਸਰ ਸਾਰੇ ਸਰੀਰ 'ਤੇ ਅੱਖਾਂ 'ਚ ਵੀ ਹੈ, ਕੰਨਾਂ 'ਚ ਵੀ ਹੈ, ਆ ਨਬਜ਼ ਚੱਲਦੀ ਅੰਦਰ ਟਿਕ ਟਿਕ, ਇਹਦੇ ਨਾਲ ਮਿਲ ਗਿਆ ਨਾਮ, ਆਪੇ ਹੀ ਬੋਲੀ ਜਾਂਦਾ ਵਾਹਿਗੁਰੂ ਵਾਹਿਗੁਰੂ, ਆਪੇ ਹੀ ਸਿਮਰਨ ਹੋਈ ਜਾਂਦਾ, ਕਰਨ ਦੀ ਲੋੜ ਨਹੀਂ ਹੈ, ਨਬਜ਼ੀ ਜ਼ਬਾਨਾਂ ਬਣ ਗਈ। ਇੰਨੇ ਹੀ ਸਾਹਮਣੇ ਆ ਜਾਣਾ ਤਾਂ ਇੰਨੀ ਹੀ ਇਹਦੀ ਪਰਮ ਗਤੀ ਕਰ ਦੇਣੀ ਹੈ। ਇਸ ਕਰਕੇ ਰਾਜਾ ਜਨਕ ਨੂੰ ਸਮਝਾ ਰਹੇ ਸੀ ਅਸ਼ਟਾਬਕਰ, ਬਹੁਤ ਉੱਚੀ ਗੱਲ ਕੀਤੀ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ, ਗਣ ਗੰਧਰਵ ਸਭਾ ਸੁਖਵਾਸੀ, ਉੱਥੇ ਸਭਾ ਸੀ ਦੇਵਤਿਆਂ ਦੀ ਦੇਵ ਲੋਕ ਵਿੱਚ। ਇਹਨਾਂ ਨੂੰ ਕਿਹਾ ਮਹਾਰਾਜ ਤੁਸੀਂ ਜਾਣਾ ਇੱਥੇ ਜ਼ਰੂਰ ਆਇਓ, ਅੱਗ ਲੱਗੀ ਹੋਈ ਹੈ ਸਵਰਗ ਵਿੱਚ, ਉੱਥੇ ਕੀ ਹੈ, ਈਰਖਾ ਸਾੜਾ, ਉਹ ਮੇਰੇ ਨਾਲੋਂ ਚੰਗਾ ਪੁੰਨ ਕਿਉਂ, ਜੋ ਦੁਨੀਆਂ ਦਾ ਪੁੰਨੀ ਚੌਂ ਯੁੱਗਾਂ ਦਾ ਸਭ ਉੱਥੇ ਇਕੱਠਾ ਹੋਇਆ ਇੰਦਰ ਕੋਲ, ਕੋਈ ਬੰਦਗੀ ਵਾਲਾ ਉੱਥੇ ਨਹੀਂ ਹੈ, ਕੋਈ ਸਿਮਰਨ ਵਾਲਾ ਉੱਥੇ ਨਹੀਂ ਹੈ, ਕੋਈ ਬ੍ਰਹਮ ਗਿਆਨੀ ਉੱਥੇ ਨਹੀਂ ਹੈ। ਅਤੇ ਜਿੱਥੇ ਕੋਈ ਰੱਬ ਦਾ ਪਿਆਰ ਹੈ ਨਹੀਂ, ਆਪਾਂ ਉੱਥੇ ਕਾਹਦੇ ਲਈ ਜਾਣਾ, ਵੀ ਰੱਬ ਕਿਤੇ ਸੁਪਨੇ 'ਚ ਵੀ ਨਾ ਖੜ੍ਹੇ। ਤਾਂ ਐਸੇ ਲੋਕ ਕਹਿ ਦਿੰਦੇ ਨੇ ਕਿ ਇਹ ਛਟੀ ਦਾ ਭੁੱਖਾ ਦੇਵਰਾਜ ਇੰਦਰ ਟੱਠੇ ਖੂਹ 'ਚ ਪਏ, ਅਸਾਂ ਇਹਦੇ ਤੋਂ ਕੀ ਲੈਣਾ, ਨਾ ਨਰਕਾਂ ਤੋਂ ਕੁਛ ਲੈਣਾ ਨਾ ਇਹਦੇ ਤੋਂ ਲੈਣਾ। ਨਰਕਾਂ 'ਚ ਜਾਣ ਜਿੰਨਾ ਪਾਪ ਕੀਤੇ ਸੋ ਡਰੇ, ਜੋ ਪਾਪ ਕਮਾਉਣ ਦਾ ਧਰਮੀ ਬਖਸ਼ੇ, ਜਿਹਨੇ ਪਾਪ ਦਿਨ ਰਾਤ ਗਲਤੀਆਂ ਹੀ ਕਰਨੀਆਂ ਉਹਨਾਂ ਜਾਣਾ ਨਰਕ 'ਚ ਡਰਦਾ ਹੋਣਾ, ਭਾਈ ਗੁਰਮੁਖਾਂ ਨੂੰ ਕਾਹਦਾ ਡਰ, ਵੀ ਨਰਕ ਵੀ ਕੋਈ ਹੁੰਦਾ, ਉਹ ਹੈ ਜਿਹਨਾਂ ਲਈ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਨਹੀਂ ਹੈ। ਸੋ ਇਸੇ ਤਰ੍ਹਾਂ ਸਵਰਗ ਹੈ, ਪੁੰਨ ਕਰ ਲੈਂਦੇ ਨੇ, ਦਾਨ ਕਰ ਲੈਂਦੇ ਨੇ, ਉਹ ਫਿਰ ਉੱਥੇ ਜਾਂਦੇ ਨੇ, ਜਦੋਂ ਮੁੱਕ ਜਾਂਦਾ ਧੱਕੇ ਧੁੱਕੇ ਖਾ ਕੇ ਫਿਰ ਆ ਜਾਂਦੇ ਨੇ। ਕੋਈ ਉੱਥੇ ਰੱਬ ਦਾ ਭਗਤ, ਕੋਈ ਮਹਾਂਪੁਰਸ਼ ਨਹੀਂ ਹੈ, ਕੋਈ ਸਾਧੂ ਸੰਤ ਨਹੀਂ ਆ ਉੱਥੇ, ਕੋਈ ਗੁਰੂ ਲੋਕ ਨਹੀਂ, ਅੱਗ ਲੱਗੀ ਹੋਈ ਹੈ ਸਵਰਗ ਵਿੱਚ। ਅਤੇ ਕੁਛ ਸੜੀਕਾ, ਮੈਂ ਉਹਦੇ ਨੂੰ ਚੰਗਾ, ਉਹ ਮੇਰੇ ਨੂੰ ਚੰਗਾ ਕਿਉਂ, ਤੀਸਰਾ ਚਿੰਤਾ ਆ ਹੀ ਇੱਥੇ ਹੈ, ਜਿਹਨੂੰ ਪੁੱਛੋ ਮਾਰ ਲਿਆ ਚਿੰਤਾ ਨੇ। ਇੰਨੀ ਕਿਉਂ ਚਿੰਤਾ ਪੈ ਗਈ ਦੁਨੀਆ ਨੂੰ, ਬਾਣੀ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਬਾਣੀ ਨਾਲ ਜੁੜਿਆ ਹੀ ਨਹੀਂ, ਬਾਣੀ ਮਨ 'ਚ ਵਸੀ ਨਹੀਂ, ਮਨ ਹੈ ਕਾਲਾ, ਨਿਰਮਲ ਹੋਵੇ ਨਾ ਬਾਣੀ ਵਰਗਾ, ਐਂ ਜੁੜ ਜਾਏ ਮਨ, ਤਾਂ ਚਿੰਤਾ ਨੇ ਮਾਰ ਲਿਆ ਸੰਸਾਰ, ਕਿਉਂਕਿ ਬਾਣੀ ਨਾਲ ਜੁੜ ਹੀ ਨਹੀਂ ਰਹੇ। ਬਾਣੀ ਤਾਂ ਆਈ ਹੈ, ਪਰ ਤੱਕ ਹੈ, ਹਾਜ਼ਰ ਹੈ, ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਵੀ ਮਿੱਟੀ ਉਹਨਾਂ ਦੀ ਜਿਹੜੇ ਜੁੜ ਗਏ। ਬੜੀ ਚਿੰਤਾ, ਕਾਹਦੀ ਚਿੰਤਾ ਭਾਈ, ਰੋਟੀ ਮਿਲਦੀ ਰਹੇ, ਕੱਪੜਾ ਮਿਲਦਾ ਰਹੇ, ਇਹ ਤਾਂ ਰੱਬ ਕੀੜਿਆਂ ਨੂੰ ਵੀ ਦਿੰਦਾ, ਤੈਨੂੰ ਵੀ ਦੇ ਦੇਗਾ, ਕੋਈ ਗੱਲ ਨਹੀਂ, ਤਦੇ ਹੀ ਦੱਸਿਆ ਹੈ, ਰੋਜੀ ਦਿੰਦਾ ਹੈ ਪੱਥਰ ਦੇ ਕੀੜੇ ਨੂੰ, ਤੈਨੂੰ ਕਿਉਂ ਨਾ ਦੇਵੇ ਬੰਦੇ, ਦਿੰਦਾ ਹੈ ਪੱਥਰ ਵਾਲੇ ਕੀੜੇ ਨੂੰ। ਤੈਨੂੰ ਕਿਉਂ ਨਾ ਜੀ ਦੇਵੇ ਬੰਦੇ, ਤੈਨੂੰ ਕਿਉਂ ਨਾ ਜੀ ਦੇਵੇ ਬੰਦੇ, ਤੈਨੂੰ ਕਿਉਂ ਨਾ
ਮਿਹਨਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਤਰਿਆ। ਇੱਕ ਸੰਤ ਜੀ ਹੁੰਦੇ ਤਾਂ ਬੰਦਗੀ ਕਰਦੇ ਜੰਗਲਾਂ 'ਚ ਤਪੱਸਿਆ, ਬੜੇ ਬੜੇ ਫਾਇਦੇ ਹੁੰਦੇ ਲਾਭ ਤਪੱਸਿਆ ਦੇ। ਤੇਜ ਵੱਧਦਾ ਹੈ, ਤੇਜ ਪ੍ਰਤਾਪ ਵੱਧਦਾ ਹੈ। ਤਾਂ ਕੁਝ ਸਾਲ ਹੋ ਗਏ ਤਪੱਸਿਆ ਕਰਦਿਆਂ, ਬੰਦਗੀ ਕਰਦਿਆਂ, ਪਿਆਸ ਲੱਗੀ, ਦੇਖਿਆ ਥੋੜ੍ਹੀ ਦੂਰ ਖੂਹ ਹੈ, ਗਰਮੀ ਸੀ, ਹਰਨ ਆਏ ਜੰਗਲ 'ਚ, ਡਾਰਾਂ ਹੁੰਦੀਆਂ ਹਰਨਾਂ ਦੀ, ਉਹਨਾਂ ਵਿੱਚ ਮੁਖੀ ਹੁੰਦਾ ਇੱਕ ਕਾਲਾ। ਹਰਨ ਦੇ ਦੋ ਸਿੰਘ ਹੁੰਦੇ ਨੇ, 12 ਸਿੰਘਾਂ ਦੇ 6-6 ਹੁੰਦੇ ਨੇ। ਹਰਨ ਦੇ ਸਿੰਘ ਬੱਕਰੀ ਵਰਗੇ ਹੀ ਹੁੰਦੇ, ਮੱਧ ਪ੍ਰਦੇਸ਼ ਵਿੱਚ ਬਹੁਤ ਹਜ਼ਾਰਾਂ ਹੀ ਨੇ ਅੱਜ ਕੱਲ੍ਹ ਵੀ। ਉਹ ਖੂਹ ਦੇ ਨੇੜੇ ਆਏ, ਪਾਣੀ ਤਾਂ ਆ ਗਿਆ, ਪੀ ਲਿਆ ਉਹਨਾਂ, ਚਲੇ ਗਏ। ਸੰਤ ਜੀ ਆਏ ਤਾਂ ਪਾਣੀ 20 ਹੱਥ ਥੱਲੇ। ਓਹੋ, ਕਹਿੰਦਾ ਮੈਂ ਤਾਂ ਜਾਨਵਰਾਂ ਵਰਗਾ ਵੀ ਨਹੀਂ ਹਾਂ ਜੀ, ਸਵੇਰੇ ਹੀ 1:15 ਰਾਤ ਰਹਿੰਦਿਆਂ ਨਹਾਉਂਦਾ, ਰੱਬ ਦੀ ਬੰਦਗੀ ਕਰਨਾ, ਮਾਲਾ ਫੇਰਦਾ, ਦਿਨੇ ਪੱਤੇ ਸੂਤ ਕੇ ਖਾਂਦਾ ਦਰਖਤਾਂ ਦੇ, ਰੋਟੀ ਵੀ ਨਹੀਂ, ਨਾ ਮੈਂ ਕਿਸੇ ਕੋਲ ਮੰਗਦਾ, ਨਾ ਕੋਈ ਗੱਲ ਹੀ ਨਹੀਂ ਹੈ, ਦਿਨ ਰਾਤ ਸਿਮਰਨ, ਹੇ ਭਗਵਾਨ, ਹੇ ਈਸ਼ਵਰ, ਮੇਰੇ ਨਾਲ ਇੰਨੀ ਬੇਇਨਸਾਫੀ, ਮੇਰੇ ਨਾਲ ਤਾਂ ਜਾਨਵਰ ਚੰਗੇ, ਪਾਣੀ ਤਾਂ ਆ ਗਿਆ, ਮੇਰੀ ਵਾਰੀ ਥੱਲੇ, ਅੰਦਾਜ਼ਾ ਵੀ 20 ਹੱਥ ਥੱਲੇ ਚਲਾ ਗਿਆ ਪਾਣੀ। ਤੋ ਭਗਤ ਕਦੇ ਕਦੇ ਭਗਵਾਨ ਨਾਲ ਜਿਵੇਂ ਨਿੱਕੇ ਬੱਚੇ ਮਾਂ ਪਿਓ ਨਾਲ ਲੜ ਪੈਂਦੇ ਨੇ, ਆ ਹੀ ਲੈਣਾ, ਆ ਹੀ ਲੈਣਾ, ਐਸਾ ਵੀ ਕਰ ਲੈਂਦੇ ਨੇ ਕਈ ਵਾਰੀ ਮਿਲਿਆ ਹੋਈਆਂ ਦੀ ਗੱਲਾਂ ਨੇ। ਤੋ ਬਹਿ ਗਿਆ ਚੌਂਕੜਾ ਮਾਰ ਕੇ, ਮਹਾਰਾਜ ਸਰੀਰ ਛੱਡਾਂਗਾ ਜਾਂ ਪਾਣੀ ਤਾਂ ਆਵੇ ਮੈਂ ਵੀ ਪੀ ਲਾਂ, ਇਹ ਚਾਰ ਪਾਵੇ ਵਾਲੇ ਹੈ, ਮੈਂ ਬੰਦਾ, ਇਹ 84, ਮੈਂ ਜੇ ਗਧਿਆਂ ਵਰਗਾ ਵੀ ਨਹੀਂ ਹੈ, ਇਹ ਕੀ ਹੋ ਰਿਹਾ ਇੱਥੇ। ਤੂੰ ਬੈਠਾ ਰਿਹਾ, ਆਕਾਸ਼ਬਾਣੀ ਹੋਈ, ਪਾਣੀ ਤਾਂ ਨਹੀਂ ਆਉਣਾ ਸੰਤ ਜੀ, ਨਾ ਕਿਉਂ, ਵਿੱਚ ਗੱਲ ਕੀ ਹੈ, ਕੀ ਗਲਤੀ ਹੋਈ ਮੇਰੇ ਕੋਲੋਂ? ਕਹਿੰਦੇ ਕੋਈ ਗਲਤੀ ਨਹੀਂ, ਪਾਣੀ ਤੇਰੇ ਵਾਸਤੇ ਤਾਂ ਨਹੀਂ ਆਉਣਾ। ਫਿਰ ਬੇਨਤੀ ਕਰਦਾ, ਮਹਾਰਾਜ ਕਿਉਂ ਨਹੀਂ? ਕਹਿੰਦੇ ਐ ਦੱਸ, ਤੇਰੇ ਕੋਲ ਜਿਹੜੀ ਰੱਸੀ ਹੈ ਕਿੰਨੀ ਲੰਮੀ ਹੈ? 20 ਹੱਥ ਕਮੰਡਲ ਨੂੰ ਪਾ ਅਤੇ ਪਾਣੀ ਕੱਢ ਕੇ ਪੀ ਲੈ। ਤੇਰਾ ਰੱਸੀ 'ਤੇ ਭਰੋਸਾ ਹੈ, ਕਮੰਡਲ 'ਤੇ ਉਹਨਾਂ ਦਾ, ਮੇਰੇ 'ਤੇ ਭਰੋਸਾ, ਰੱਬ ਦੇਵੇਗਾ ਅਤੇ ਪੀ ਲਾਂਗੇ। ਜੇ ਭਰੋਸਾ ਨਾ ਹੋਵੇ, ਜਾਨਵਰ ਅੱਜ ਹੀ ਨਾ ਮਰ ਜਾਣ ਸਾਰੇ ਜੰਗਲਾਂ 'ਚ, ਕਿੰਨੀਆਂ ਗਰਮੀਆਂ ਸਰਦੀਆਂ ਰਜਾਈਆਂ ਦਿੱਤੀਆਂ ਕਿਸੇ ਨੇ, ਸਾਫ ਰਾਜੀ ਖੁਸ਼ੀ ਸਾਡੇ ਹੈ ਵੀ ਸਿਆਲ 'ਚ ਬਿਸਤਰਾ ਨਾ ਮਿਲਿਆ ਤਾਂ ਮਰ ਜਾਣਾ ਠੰਡ ਨਾਲ, ਵਾਕਿਆ ਹੀ ਮਰ ਜਾਣਾ ਭਾਈ, ਗੱਲ ਵੀ ਸੱਚੀ ਹੈ, ਗਰਮੀ ਪਈ, ਪਾਣੀ ਨਾ ਮਿਲਿਆ, ਮਰ ਜਾਣਾ, ਬਿਲਕੁਲ ਮਰ ਜਾਣਾ। ਤੋ ਰਾਜੀ ਖੁਸ਼ੀ ਨੇ ਸਾਰੇ, ਤਦੇ ਕਿਹਾ ਨਾ, ਪੱਲੇ ਰਿਜਕ ਨਾ ਬੰਦੇ ਪੰਛੀ ਅਤੇ ਦਰਵੇਸ਼, ਜਿੰਨਾ ਭਰੋਸਾ ਰੱਬ ਦਾ ਤਿੰਨਾ ਰਿਜਕ ਅਨੇਕ, ਰੋਟੀਆਂ ਨਹੀਂ ਪੱਲੇ ਬੰਨੀ ਫਿਰਦੇ, ਫੁਰਨਾ ਹੀ ਕਰਨਾ ਆ ਜਾਣੀਆਂ ਨੇ, ਉਹਨੂੰ ਉੱਥੇ ਚੱਕ ਲੈਣੀਆਂ। ਤੋ ਜਾਨਵਰ ਜਿਹੜੇ ਨੇ ਉਹ ਹੈ ਵੀ ਪਰਮੇਸ਼ੁਰ ਹੈ, ਪਿਆਏਗਾ ਪਾਣੀ, ਉਹ ਪਿਆਉਂਦਾ, ਉਹਨਾਂ ਨੂੰ ਮਿਲਦਾ, ਤੇਰੇ ਕੋਲ ਰੱਸੀ ਹੈ, ਜੇ 20 ਹੱਥ ਡੂੰਘਾ ਪਾਣੀ ਹੋਇਆ ਮੈਂ ਕੱਢ ਲੈਣਾ, ਤੂੰ ਕੱਢੋ ਸੰਤ ਜੀ। ਜੇ 10 ਹੱਥ ਰੱਸੀ ਹੁੰਦੀ ਤਾਂ ਮੈਂ 10 ਹੱਥ ਦੂਰ ਪਾਣੀ ਕਰ ਦਿੰਦਾ। ਇਸੇ ਤਰ੍ਹਾਂ ਸੁੱਖ ਹੈ, ਬੰਦਾ ਕਹਿੰਦਾ ਮੈਂ ਐਂ ਕਰ ਲੈਣਾ ਹੈ, ਰੱਬ ਕਹਿੰਦਾ ਕਰੀ ਜਾ, ਟੱਪੀ ਜਾ ਬਾਂਦਰ ਵਾਂਗੂ, ਲਾਲਾ ਜ਼ੋਰ, ਮਾਟੀ ਕੋ ਪੂਤਰਾ ਕੈਸੇ। ਫਿਰ ਸੁਣਦਾ ਵੀ ਹੈ, ਗੁਰਦੁਆਰੇ ਜਾਂਦਾ ਵੀ ਹੈ, ਕਈ ਕੋਟ ਘਾਲੇ ਥੱਕ ਪਾਏ ਮਰ ਜਾਂਦੇ ਨੇ ਕੰਮ ਕਰ ਕਰਕੇ, ਪੱਲੇ ਦਵਾਨੀ ਨਹੀਂ, ਕਈ ਕੋਟ ਬੈਠ ਤੀਖਾ ਆਰਾਮ ਨਾਲ ਬੈਠੇ, ਮੌਜ ਨਾਲ ਆਮਦਨ ਕਿੰਨੀ ਹੈ ਭਾਈ, ਕੋਈ ਬੰਦਗੀ ਕੀਤੀ ਹੋਣੀ, ਕੋਈ ਕੀਤਾ ਹੋਣਾ ਇਹੋ ਜਿਹਾ ਕੰਮ, ਪਰ ਉਹ ਵੀ ਤਾਂ ਲੋਕ ਹਨ। ਇੱਕ ਨਹਾਲੀ ਪੈ ਸਵਣ ਰਜਾਈਆਂ 'ਚ, ਇੱਕ ਉੱਪਰ ਰਹਿਣ ਖੜੇ, ਠੰਡ ਵਿੱਚ ਕੰਬ ਰਹੇ ਨੇ, ਬਰਫਾਂ ਵਿੱਚ ਪਹਿਰੇ ਦੇ ਰਹੇ ਨੇ, ਉਹ ਵੀ ਤਾਂ ਬੰਦੇ ਹੀ ਨੇ ਭਾਈ, ਕਰਮਾਂ ਉੱਪਰ ਨਿਬੜਿਆ, ਜਿਹੋ ਜਿਹਾ ਕੀਤਾ ਉਹ ਜਿਹਾ ਭੁਗ ਰਹੇ ਭੁਗਤ ਰਹੇ ਨੇ। ਤੋ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ, ਮਹਾਰਾਜ ਇੱਥੋਂ ਹੋ ਕੇ ਜਾਇਓ, ਅੱਗ ਲੱਗੀ ਪਈ ਹੈ ਸਵਰਗ ਵਿੱਚ ਈਰਖਾ ਦੀ, ਸ਼ਾਂਤੀ ਦੇ ਕੇ ਜਾਇਓ। ਅੱਛਾ, ਕਹਿੰਦੇ ਚੰਗਾ, ਹੁਣ ਚੱਲ ਪਿਆ ਭਗਵਾਨ, ਪੁੱਛ ਭਗਵਾਨ ਹੈ, ਕਈ ਕਿਸਮ ਦੇ ਬੈਠ ਕੇ ਵਿੱਚ। ਇੱਕ ਮਿਥਲਾਪੁਰੀ ਦੀ ਮਾਈ, ਹੁਕਮ ਹੋ ਗਿਆ ਮਹਾਰਾਜ ਦਾ, ਇਹਨੂੰ ਵੀ ਲਿਆਓ, ਬੜੀ ਬੜੀ ਦਾਨੀ ਹੈ, ਉਹਨੂੰ ਵੀ ਲੈ ਜਾਂਦਾ, ਉਹ ਝੱਟ ਮਰੋੜੀ ਸਰੀ ਉਹਦੀ, ਉਹ ਰੂਹ ਕੱਢ ਲਈ, ਸਕਿੰਟ ਲਾਉਂਦੇ ਨੇ,
बह गई बेच। हुण देवत्यां दा काम है इस सिफत करदे ने। गुरमुख कदी किसी नूं माड़ा, गुरमुख की निशानी ही है उन्हें माड़ा किसी नूं कहना ही नहीं। बस माई भी बह गई राजे जनक नाल, तो देवते भगवान उड़ाया कहिंदे धन माता धन माई धन माई। वह कहती हाँ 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 है तो मैं धनी। अच्छा दूजा देवता कहता क्यों धन? कहते पता राजा जनक जी ब्रह्म ज्ञानी ने जो इन्होंने भंडारा चलता है दान बड़ा करती होंगी, तो इस करके पूछते माता जी तुसी ब्रह्म ज्ञानी महापुरशा नाल जा रहे हो वैकुंठा नू देवपुरी नू? कहिंदी गल सुनो गाइयां मझां बतेरियां लोकां दियां ने, इन्नी इन्नी मखणी सवेरे मैं ही इन्हां दे भंडारे च पाउंदी हुंदी सवेरे ठंड च, होर ना किसे पाई। जदों कहा मैं ही पाउंदी हुंदी, हुकम होया निरंकार दा दो मारो चपेड़ा कढो भगवान ठा कर दियां बच्चियां चल थले, तेनू दरगाह विच थां नहीं है जिहड़ी इन्नी इन्नी मैं। ओ मैं वालियां नूं किथे थां तदे इहों दस्सिया पाई लगना किसे नूं जावे वाला जी रोग है बुरा होमे वाला जी रोग है बुरा होमे वाला जी रोग है बुरा होमे वाला जी रोग है बुरा ਦਿੱਤਾ ਹੋਂ ਚਲਿਆ ਤਿਆ ਹੋਂ ਵਿੱਚ ਗਿਆ ਤਿਆਰ ਕੁੜਿਆਰ ਹੋਂ ਵਿੱਚ ਪਾਪ ਹੋਂ ਵਿੱਚ ਨਰਕ ਸੁਰਗ ਅਵਤਾਰ ਹੋਂ ਵਿੱਚ ਰੋਵੇ ਹੋਂ
ਹੋਂਚ ਤੋਵੇ ਹੋਂਚ ਜਾਤੀ ਹੋਂਚ ਸਿਆਣਾ ਕੀ ਸਾਰ ਜਾਣਾ ਕੱਤ ਜੰਮਦਾ ਮਰਦਾ ਆਉਂਦਾ ਜਾਂਦਾ ਚਾਰ ਦਿਨ ਪੈਸੇ ਚਾਰ ਕੋਲ ਨੈਣੀਤਾਲ ਸ਼ਿਮਲਾ ਫੇਰੇ ਤੇ ਚਾਰ ਦਿਨ ਪੁੰਨ ਸਵਰਗ 'ਚ ਫੇਰੇ ਤੇ ਨਰਕ ਸਵਰਗ ਉਹਨਾਂ 'ਚ ਧੱਕੇ ਖਾਂਦਾ ਫਿਰਦਾ ਮੁਕਤ ਨਹੀਂ ਹੋ ਰਿਹਾ ਕਿਉਂਕਿ ਹੋਮੇ ਵਿੱਚ ਬੰਨਿਆ ਗਿਆ ਹੋਮੇ ਦੀਰਘ ਰੋਗ ਹੈ ਵੱਡੀ ਬਿਮਾਰੀ ਸਾਰਿਆਂ ਤੋਂ ਦਾਰੂ ਪੀ ਇਸ ਮਾਏ ਕਿਰਪਾ ਕਰੇ ਜੇ ਆਪਣੀ ਤਾਂ ਗੁਰਕਾਸ ਸ਼ਬਦ ਕਮਾਏ ਬੰਦਗੀ ਕਰੇ ਤਕੜਾ ਹੋ ਕੇ ਸਿਮਰਨ ਕਰੇ ਤਾਂ ਇਹਦੇ ਵਿੱਚੋਂ ਨਿਕਲੇ ਸਾਡੇ ਜੀ ਨਾਮ ਨਹੀਂ ਟਿਕਦਾ ਸ਼ਬਦ ਨਹੀਂ ਚੱਲਦਾ ਹੋਮੇ ਨਾਵੇਂ ਨਾਲ ਵਿਰੋਧ ਹੈ ਦੋਏ ਨਾ ਬਸੇ ਇੱਕ ਠਾਏ ਹੋਮੇ ਵਿੱਚ ਸੇਵ ਨਾ ਹੋਵੇ ਤਾਂ ਮਨ ਬਿਰਥਾ ਜਾਏ ਨਾ ਸੇਵਾ ਹੁੰਦੀ ਹੈ ਨਾ ਸਿਮਰਨ ਹੁੰਦਾ ਮੈਂ ਕੀਤਾ ਮੈਂ ਕਰਾਂਗਾ ਮੈਂ ਅੱਗੇ ਵੀ ਕਰਾਂਗਾ ਤਾਂ ਮੈਂ ਦੋ ਕਿਸਮ ਦੀ ਹੈ ਇੱਕ ਝੂਠੀ ਇੱਕ ਸੱਚ ਦਾ ਸਰੂਪ ਈਸ਼ਵਰ ਸਰੂਪ ਸਾਡੇ ਗੁਰੂ ਮਹਾਰਾਜ ਕਹਿ ਰਹੇ ਨੇ ਠਾੜ ਪਿਓ ਮੈਂ ਜ਼ੋਰ ਕਰ ਬਚਨ ਕਾਹੋਂ ਸਿਰ ਨਿਆਏ ਇਹ ਮੈਂ ਰੱਬ ਦਾ ਸਰੂਪ ਹੈ ਵਾਹਿਗੁਰੂ ਦਾ ਸਰੂਪ ਹੈ ਇਸ ਅਬ ਮੈਂ ਆਪਣੀ ਕਥਾ ਬਖਾਨੂ ਇਹ ਗੁਰੂ ਅਭੇਦ ਅਕਾਲ ਪੁਰਖ ਨਾਲ ਜਿਵੇਂ ਪਾਣੀ ਵਿੱਚ ਪਾਣੀ ਇਹ ਹੁਕਮ ਬੋਲ ਰਿਹਾ ਹੈ ਇੱਥੇ ਮੈਂ ਸਾਡੀ ਵਰਗੀ ਨਹੀਂ ਹੈ ਤਾਂ ਇਹ ਵੱਜਾ ਹੋਇਆ ਜੀ ਤਾਂ ਉਹਨੇ ਹੁਣ ਡਿੱਗਣਾ ਹੀ ਸੀ ਬਬਾਨਾ 'ਚੋਂ ਰਾਜਾ ਜਨਕ ਜੀ ਜਾ ਰਹੇ ਨੇ ਗੁਰਮੁਖਾਂ ਵਿੱਚ ਮੈਂ ਨਹੀਂ ਹੁੰਦੀ ਕੋਈ ਮਹਾਤਮਾ ਸੀ ਉਹਨੂੰ ਕਿਸੇ ਨੇ ਦੱਸਿਆ ਬਾਬਾ ਜੀ ਸੰਤ ਜੀ ਮੈਨੂੰ ਫਲਾਣੇ ਬੰਦੇ ਨੇ ਦੋ ਤਿੰਨ ਸ਼ਬਦ ਬੜੇ ਵੱਧ ਘੱਟ ਬੋਲੇ ਮੈਨੂੰ ਬੜਾ ਗੁੱਸਾ ਲੱਗਾ ਕਹਿੰਦੇ ਕਾਕਾ ਮੰਜ਼ਿਲ ਦੂਰ ਹੈ ਕਈ ਜਨਮ ਲੱਗਣਗੇ ਅਜੇ ਮਰਿਆ ਨਹੀਂ ਅਜੇ ਮੁਰਦੇ ਨੂੰ ਤਾਂ ਕੋਈ ਗੁੱਸਾ ਨਹੀਂ ਲੱਗਦਾ ਅੰਤਰੀ ਭਾਵ ਉਹ ਸੱਟ ਕਿਹਨੂੰ ਵੱਜੀ ਕਿ ਸਰੀਰ ਨੂੰ ਮੈਂ ਹਾਂ ਮੈਨੂੰ ਐਂ ਕਹਿ ਦਿੱਤਾ ਮਨਸੂਰ ਬੜੀ ਬੰਦਗੀ ਵਾਲਾ ਹੋਇਆ ਬੜੀ ਸਿਮਰਨ ਵਾਲਾ ਤਾਂ ਇੱਕ ਫਕੀਰ ਲੋਕ ਆਏ ਕਹਿੰਦੇ ਹੈ ਪੀਰ ਫਕੀਰ ਮੈਂ ਕੋਈ ਸਵਾਲ ਰੱਖਣੇ ਨੇ ਹਾਂ ਦੱਸੋ ਮੈਂ ਸੁਣਿਆ ਕੱਲ੍ਹ ਤੁਹਾਨੂੰ ਸੂਲੀ ਚੜ੍ਹਾਇਆ ਜਾਣਾ ਹਾਂ ਕਹਿੰਦੇ ਇਸ ਤਰ੍ਹਾਂ ਹੀ ਹੈ ਇਸ਼ਰਾ ਦੇ ਅਧੀਨ ਲੋਕ ਇੰਨਾ ਚੜ੍ਹਾਉਣਾ ਕੋਈ ਗੱਲ ਨਹੀਂ ਮੈਂ ਮਰਨਾ ਥੋੜ੍ਹੀ ਹੈ ਅੱਛਾ ਕਹਿੰਦੇ ਠੀਕ ਫਿਰ ਮੈਂ ਸੁਣਿਆ ਜਦੋਂ ਖਿਲਜੀ ਆਏ ਸੀ ਤੁਸੀਂ ਰੋਂਦੇ ਬੜੇ ਸੀ ਹਾਂ ਕਹਿੰਦੇ ਐਸਾ ਸੀ ਚਰਾਏ 'ਚ ਕੀਤਾ ਖੜਾ ਕਾਜੀ ਨੇ ਸੁਣਾਇਆ ਫਤਵਾ ਰਾਜੇ ਵੱਲੋਂ ਹੁਕਮ ਹੈ ਵੱਟੇ ਮਾਰ ਮਾਰ ਕੇ ਸਿਰ 'ਤੇ ਲੱਤਾਂ 'ਤੇ ਮਾਰ ਦੋ ਛੱਡੋ ਪੈਰੇ ਨੇ ਲੋ ਲੁਹਾਨ ਬੜਾ ਹੱਸਦਾ ਬੜਾ ਖੁਸ਼ ਵਾਹ ਬਾਈ ਤਾਂ ਵਰਖਾ ਹੀ ਹੋ ਰਹੀ ਹੈ ਤਾਂ ਖਿਲਜੀ ਇਹਦਾ ਮਿੱਤਰ ਸੀ ਐਂ ਕਹਿ ਲਓ ਵੀ ਗੁਰ ਭਾਈ ਸਨ ਇਹ ਤਾਂ ਉਸਨੇ ਸੋਚਿਆ ਵੀ ਜੇ ਮੈਂ ਇਹ ਹੱਥ ਨਾ ਹਿਲਾਇਆ ਬਾਂਹ ਨਾ ਹਿਲਾਈ ਤਾਂ ਮੈਨੂੰ ਨਾ ਕਿਤੇ ਸਜ਼ਾ ਮਿਲ ਜਾਏ ਤੂੰ ਆਪਣਾ ਬਚਾਈਏ ਭਾਈ ਤੂੰ ਫੁੱਲ ਲੈ ਲਿਆ ਉਹਨੂੰ ਪੋਰਿਆ ਉਹ ਫੁੱਲ ਮਾਰਿਆ ਮਨਸੂਰ ਦੇ ਉਹ ਰੋਣ ਲੱਗ ਪਿਆ ਬਹੁਤ ਰੋਇਆ ਕਹਿੰਦੇ ਪੱਥਰਾਂ ਦੀ ਸੱਟ ਨਹੀਂ ਕਹਿੰਦੇ ਕੁਛ ਨਹੀਂ ਇਹਦਾ ਮੂਰਖ ਨੇ ਤੂੰ ਸਿਆਣਾ ਸਮਝਦਾਰ ਸੀ ਇਸ ਕਰਕੇ ਲੱਕ ਟੁੱਟ ਗਿਆ ਤੇਰੇ ਫੁੱਲ ਨਾਲ ਤੇਰੀ ਮੇਰੀ ਅਵਸਥਾ ਇੱਕ ਸੀ ਤੂੰ ਵੀ ਰੱਬ ਨੂੰ ਪਹੁੰਚਿਆ ਹੋਇਆ ਮੈਂ ਵੀ ਤੂੰ ਅਜੇ ਸਰੀਰ ਨਾਲੋਂ ਮੋਹ ਨਹੀਂ ਟੁੱਟਿਆ ਤੇਰਾ ਕਿੰਨਾ ਕੁ ਚਿਰ ਰੱਖ ਲਏਗਾ ਗੰਦਮੰਦ ਦਾ ਥੈਲਾ ਇਹ ਦੱਸ ਛੱਡਣਾ ਨਹੀਂ ਹੈ ਇਹਨੂੰ ਰਾਜੇ ਤੋਂ ਡਰ ਗਿਆ ਮੌਤ ਤੋਂ ਡਰ ਗਿਆ ਮੌਤ ਕੀ ਚੀਜ਼ ਹੈ ਪੈਰਾਂ ਥੱਲੇ ਲਤਾੜਤੀ ਬੜੇ ਚਿਰ ਦੀ ਝਿੜਕਿਆ ਖਿਲਜੀ ਤੋ ਰਾਤ ਨੂੰ ਇੱਕ ਹੋਰ ਫਕੀਰ ਆਇਆ ਕਹਿੰਦਾ ਦੱਸੋ ਰੂਹਾਨੀਅਤ ਵਿੱਚ ਚੱਲਣ ਵਾਲਿਆਂ ਦੀ ਹੱਦ ਬੇਹੱਦ ਇਹ ਕਿਵੇਂ ਟੱਪੀ ਦੀ ਹੈ ਉਹਨਾਂ ਦਾ ਸਰੂਪ ਕੀ ਹੁੰਦਾ ਅੱਛਾ ਕਹਿੰਦੇ ਠੀਕ ਹੈ ਨੇਤਰ ਬੰਦ ਕਰ ਖੋਲ ਹੱਥ ਕਿਤੇ ਪੈਰ ਕਿਤੇ ਸਿਰ ਕਿਤੇ ਲੱਤਾਂ ਬਾਹਾਂ ਕਿਤੇ ਅੱਖਾਂ ਖੋਲੀਆਂ ਤਾਂ ਟੁੱਟੇ ਟੁੱਟੇ ਪਏ ਨੇ ਮਨਸੂਰ ਮਰ ਗਿਆ ਕੌਣ ਵੱਢ ਗਿਆ ਇਹਨੂੰ ਭਾਈ ਮੇਰੇ 'ਤੇ ਹੀ ਨਾ ਪੈ ਜਾ ਕਿਤੇ ਉਹ ਜੁੜ ਗਈਆਂ ਕਹਿੰਦੇ ਹੱਸਣ ਲੱਗ ਪਏ ਨਹੀਂ ਤੇਰੇ 'ਤੇ ਨਹੀਂ ਪੈਂਦੇ ਅਸੀਂ ਠੀਕ ਹੀ ਹੈ ਕੁਛ ਨਹੀਂ ਹੁੰਦਾ ਇਹਨੂੰ ਹੱਦ ਕਹਿੰਦੇ ਬੇਹੱਦ ਕੀ ਹੈ ਕਹਿੰਦੇ ਦੇਖ ਅੱਠ ਦਿਨ ਹੋ ਗਏ ਮੈਂ ਸਰੀਰ ਨੂੰ ਕੋਈ ਭੋਜਨ ਜਲ ਰੋਟੀ ਕੁਛ ਨਹੀਂ ਦਿੱਤਾ
तो आज सरकार वालों अद्धी रोटी है, तो कल मैं शरीर छड़ देना है, टोटे हो जाने ने। ये किसी दे दी जिन्हों भुख लगी, किसी जानवर नू दे दी, किसी मनुख बंदे नू दे दी। सब कहते मेरा ही स्वरूप है, गधे खोते सब मैं ही हाँ सारे में। समझ गल, जिन्हों मर्जी दे दी बस। ये हद बेहद कहते हैं, हद टप्पे औलिया, बेहद टप्पे पीर। हद बेहद दोवें टप्पे उन्हों कहते फकीर। फना फिला ना अपना शरीर है ना संसार है, जिथे वो रह रहा है। कह रहे सी राजे जनक नूं तेनूं उत्थे पहुँचा दिता जिथे दुनिया है ही नहीं। दुनिया दो पासे नहीं आ, एक इट कच्ची ला लेंदे ने, एक पक्की ला लेंदे। इहनूं कहिंदे दुनिया, कदी इधर कदी इधर कदी इधर। तो सिरे चढ़दे नहीं, विचार हो रही सी। ये हुण विमानां च जा रहे ने, बेनती कीती देवतां ने महाराज, रस्ते कई ने। वैकुंठ धाम का रस्ता है, ब्रह्मपुरी, शिवपुरी, देवराज इंद्र, एक संजीवनीपुरी का रस्ता है। तो दसो किहड़े रस्ते जाने? हाँ कहिंदे संजीवनीपुरी रस्ते चलो। तो लई जांदे नरकां दे उत्तों दी, 18 वड्डे 84 छोटे, उन्हां दे विच ने 18 दे। जिवें 18 वड्डे वड्डे कोठे होण ते विच 84 निक्के निक्के, पर बहुता ही वड्डा पसारा। ਉਹਨਾਂ ਵਿੱਚ ਉਹ ਲੋਕ ਪਏ ਨੇ, ਇੱਕ ਤਾਂ ਛੋਟੇ ਛੋਟੇ ਬੱਚਿਆਂ ਨਾਲ ਵੈਰ ਕਰਨ ਵਾਲੇ, ਇਹੋ ਜਿਹੇ ਲੋਕ ਪਏ ਨੇ। ਰਸਤੇ ਵੱਢਣ ਵਾਲੇ, ਵੱਟਾਂ ਵੱਢਣ ਵਾਲੇ, ਨਿੰਦਿਆ ਕਰਨ ਵਾਲੇ, ਫਲਾਣਾ ਵੀ ਨਹੀਂ ਚੰਗਾ ਫਲਾਣਾ। ਸੰਤਾਂ ਭਗਤਾਂ ਮਹਾਂਪੁਰਸ਼ਾਂ ਦੀ ਪਿੱਤੂ ਉਦੋਂ ਜ਼ਿਆਦਾ ਕੇ ਲੰਘ ਗਿਆ, ਉਹਨੂੰ ਮਾੜਾ ਕਹਿ ਦਿੱਤਾ, ਉਹਨੂੰ ਕਹਿ ਦਿੱਤਾ, ਉਹਨੂੰ। ਇਹੋ ਜਿਹੇ ਲੋਕ ਪਏ ਨੇ, ਨਿੰਦਕ ਲੋਕ, ਚੁਗਲ ਲੋਕ, ਲੋਕਾਂ ਦੀਆਂ ਲੜਾਈਆਂ ਕਰਨ ਵਾਲੇ, ਚੋਰੀਆਂ ਕਰਨ ਵਾਲੇ, ਠੱਗੀਆਂ ਮਾਰਨ ਵਾਲੇ। ਇੱਕ ਨਿਮਕ ਕਾਮ ਸਵਾਦ ਕਰਨ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਵਾਲੇ ਉੱਥੇ ਪਏ ਨਰਕ 'ਚ। ਕੋਟ ਦਿਵਸ ਨਰਕ ਥਿਰਤੀ ਆ, 1 ਕਰੋੜ ਦਿਨ ਕੁੰਭੀ ਨਰਕ ਵਿੱਚ, ਕਈ ਬੀਬੀਆਂ ਕਈ ਭਾਈ ਪਏ। ਗੁਪਤ ਕਰਤਾ ਸੰਗ ਪ੍ਰਭ ਸੋ ਡਕਾਵੇ, ਮਨ ਖਾਏ ਵਿਕਾਰ ਵਿਖੇ ਭੋਗੇ, ਤਪਤ ਥੰਮ ਗੜ ਲਾਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਇਹੋ ਜਿਹੇ ਨਰਕ ਨੇ ਜਿਵੇਂ ਅੱਗ ਵਿੱਚ ਪਏ ਹੋਏ, ਸੜ ਰਹੇ ਨੇ ਲੋਕ, ਹਾਹਾਕਾਰ ਮੱਚੀ ਹੋਈ ਹੈ। ਤੋ ਜਾਂਦੇ ਜਾਂਦੇ ਉਹਨਾਂ ਰੋਕ ਦਿੱਤਾ, ਕਹਿੰਦੇ ਦੇਖੋ ਕੀ ਗੱਲ, ਹਾਏ ਹਾਏ ਦੀ ਬੜੀ ਆਵਾਜ਼ ਆਉਂਦੀ, ਬੜੇ ਦੁਖੀ ਲੋਕ। ਮਹਾਰਾਜ, ਆਪ ਜੀ ਦਾ ਵਿਵਾਨ ਇਸ ਟਾਈਮ ਨਰਕਾਂ ਦੇ ਉੱਤੋਂ ਦੀ ਜਾ ਰਿਹਾ ਹੈ, ਆਵਾਜ਼ਾਂ ਆ ਰਹੀਆਂ ਰੂਹਾਂ ਦੀਆਂ। ਅੱਛਾ, ਰੋਕ ਦਿਓ ਫਿਰ। ਜਹਾਜ਼ 'ਚ ਜਦੋਂ ਜਾਂਦੇ ਨਾਲ ਦੇ ਨਾਲ ਫੋਟੋ ਆਈ ਜਾਂਦੀ, ਹੁਣ ਤੁਸੀਂ ਪਾਕਿਸਤਾਨ ਦੇ ਉੱਤੋਂ ਦੀ ਲੰਘ ਰਹੇ ਹੋ, ਅਰਬ ਕੰਟਰੀਆਂ ਦੇ ਉੱਤੋਂ ਦੀ ਲੰਘ ਰਹੇ ਹੋ, ਸਮੁੰਦਰ ਦੇ ਉੱਤੋਂ ਦੀ ਲੰਘ ਰਹੇ ਹੋ, ਉਹ ਦਿਖਦਾ ਵੀ ਹੈ ਥੱਲੇ। ਉਹ ਤਾਂ ਮਸ਼ੀਨਾਂ ਨੇ, ਉਹ ਤਾਂ ਗਿਆਨਵਾਨ ਸਨ, ਪ੍ਰਭੂ ਦੇ ਧਿਆਨ ਵਿੱਚ ਸਮਾਧੀ ਵਿੱਚ ਬੈਠੇ। ਰੂਹ ਨੂੰ ਬੜੀ ਸੋਹਣੀ ਸਮਾਧੀ ਲਾਉਣੀ, ਕਿਤੇ ਸਰੀਰ ਨੇ ਲਾਈ ਦੇਖੀ? ਰੂਹਾਂ ਹੀ ਲਾਉਂਦੀਆਂ ਸਰੀਰ, ਤਾਂ ਫਿਰ ਮੁਰਦੇ ਨਾ ਉੱਠ ਕੇ ਸਮਾਧੀ 'ਚ ਜੁੜ ਜਾਣ। ਖੇਡ ਰੂਹਾਂ ਦੀ ਹੈ, ਸਰੀਰਾਂ ਦੀ ਨਹੀਂ ਹੈ। ਤੋ ਇਹ ਐਸੀਆਂ ਸਤਸੰਗਤ ਵਿੱਚ ਹੁੰਦੀਆਂ ਜਿਹੜੀਆਂ ਰੱਬ ਦਾ ਰਾਹ ਸਿੱਧਾ ਤਦੇ ਇਉਂ ਪੜ੍ਹਦੇ ਹੁੰਦੇ ਨੇ। ਉਹ ਰੂਹਾਂ ਕਿੱਥੇ ਵਸਦੀਆਂ ਨੇ ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ ਨੇ? ਰੂਹਾਂ ਕਿੱਥੇ ਵਸਦੀਆਂ ਨੇ ਜੋ ਰੱਬ ਦਾ ਰਸਤਾ ਦੱਸਦੀਆਂ ਨੇ? ਰੂਹਾਂ ਕਿੱਥੇ ਵਸਦੀਆਂ ਨੇ ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ ਨੇ? ਰੂਹਾਂ ਕਿੱਥੇ ਵਸਦੀਆਂ ਨੇ ਜਿਹੜਾ ਰੱਬ ਦਾ ਰਸਤਾ ਦੱਸਦੀਆਂ ਨੇ? ਰੱਬ ਦਾ ਰਸਤਾ ਦੱਸਦੀਆਂ ਨੇ, ਰੱਬ ਦਾ ਰਸਤਾ ਦੱਸਦੀਆਂ ਨੇ। ਉਹ ਸੰਗਤ ਦੇ ਵਿੱਚ ਵਸਦੀਆਂ ਨੇ ਜੋ ਰੱਬ ਦਾ ਰਸਤਾ ਦੱਸਦੀਆਂ ਨੇ, ਸੰਗਤ ਦੇ ਵਿੱਚ ਵਸਦੀਆਂ ਨੇ ਜੋ ਰੱਬ ਦਾ ਰਸਤਾ ਦੱਸਦੀਆਂ ਨੇ। ਉਹ ਸੰਗਤ ਦੇ ਵਿੱਚ ਵਸਦੀਆਂ ਨੇ ਰੱਬ ਦਾ ਰਸਤਾ ਦੱਸਦੀਆਂ ਨੇ, ਸੰਗਤ ਦੇ ਵਿੱਚ ਵਸਦੀਆਂ ਨੇ ਰੱਬ ਦਾ ਰਸਤਾ ਦੱਸਦੀਆਂ ਨੇ। ਸੰਗਤ
संगत दे विच वसदियां ने जो रब दा रस्ता संगत दे विच वसदियां ने रब दा रस्ता रसदियां ने संगत दे विच वसदियां ने रब दा रस्ता दसदियां ने समाधि रूह ने जीव आत्मा ने उन्होंने लाई हुई बबाना एक मिक होए पैन कोई फुरना नहीं तो पूछा आवाजा आ रही नेत्र खुले महाराज आप जी का विवान इस टाइम नरकों के उत्तों की जा रहा है अच्छा रोक दो हूँ ध्यान मारिया नरकों में पता ही नहीं कितनिया करूँगा कुरपड़ कुरपड़ जो लुंडे चक्के पापी सब पे बिच पाप करने वाले पापी कर्म कमाऊं दे कर दे हाय हाय रो रहे ने कड़े की जान अच्छा कहते मोड़ो भगवान चलो धर्म राजा दी कोल चलिए उत्थे फिर गल करिए धर्म राजा दी नगरी दे चार दरवाजे रस्ते पापी लंघाए जाते एक पुन करन वाले उन्हों स्वर्ग विच कल दिंदा तुसी उधर जाओ तुसी उधर जाओ तीसरे पापी करी जाते पुनवी सवेरे गुरुद्वारे जाते शाम नूं जाते ठेके ते मिश्रत कर मिले जुले उधर भी नागा नहीं पाना तो उधर भी नहीं पाना इहो जिहे तीसरा रस्ता साबता हुंदा चौथा कोई रब दा भगत जां धर्म राजा दे अपने आउण जाण वास्ते तो उत्थे विमान तो उतरे जिहड़ा सिंघासन सी धर्म राज दा ਉਹ ਛੱਡ ਕੇ ਹੇਠਾਂ ਆਇਆ ਬੈਠੋ ਮਹਾਰਾਜ ਬਰਾਜੋ ਬੈਠੋ ਆ ਮੇਰੇ ਕੋਲ ਇੱਕ ਸੰਡਾ ਹੈ ਜਿਵੇਂ ਆਪਣੀਆਂ ਸਵਾਰੀਆਂ ਗੱਡੀਆਂ ਮੋਟਰਾਂ ਸਾਈਕਲ ਇਸੀ ਤਰ੍ਹਾਂ ਹੰਸ ਦੀ ਸਵਾਰੀ ਵਰਮਾ ਜੀ ਕਰਦੇ ਨੇ ਸ਼ਿਵ ਜੀ ਬੈਲ 'ਤੇ ਚੜ੍ਹੇ ਹੋਏ ਨੇ ਉਹਨਾਂ ਦਾ ਵੱਡਾ ਬੇਟਾ ਮੋਰ ਅਤੇ ਛੋਟਾ ਚੂਹਾ ਅਤੇ ਗਣੇਸ਼ ਜੀ ਇਸੀ ਤਰ੍ਹਾਂ ਗਰੜ ਦੀ ਸਵਾਰੀ ਭਗਵਾਨ ਵਿਸ਼ਨੂੰ ਜੀ ਔਰ ਲਕਸ਼ਮੀ ਜੀ ਨੂੰ ਕਹਿੰਦੇ ਉਹਦੀ ਸਵਾਰੀ ਕੀ ਹੈ ਉੱਲੂ ਪੁਰਾਣੇ ਸਮੇਂ ਵਿੱਚ ਕਈ ਬਜ਼ੁਰਗ ਸ਼ੈਤਾਨ ਹੁੰਦੇ ਅਤੇ ਉਹ ਕਹਿੰਦੇ ਤੁਹਾਡੇ ਘਰ ਉੱਲੂ ਬੋਲਦਾ ਹਾਂ ਕਹਿੰਦੇ ਇਹਨੂੰ ਮਾਰ ਦਿਉ ਘਰ ਦਾ ਸੱਤਿਆ ਹੀ ਨਾਸ ਹੋ ਜਾਂਦਾ ਉਹ ਜਿਹਦੀ ਸਵਾਰੀ ਤੋੜ ਦਿਉ ਉਹਨੇ ਗੁੱਸਾ ਨਹੀਂ ਕਰਨਾ ਕਹਿਣਾ ਦੇਖਿਆ ਤੂੰ ਉੱਲੂ ਬੋਲਦਾ ਸੀ ਨਾ ਹੁਣ ਤੁਹਾਡੀ ਗਈ ਮਾਇਆ ਹੋਈ ਹੋ ਗਏ ਨਾ ਦੁਖੀ ਬੜੇ ਢੰਗ ਨਾਲ ਸੱਤਿਆ ਨਾਸ ਲੋਕਾਂ ਦਾ ਕਰਵਾਉਂਦੇ ਸ਼ੈਤਾਨ ਲੋਕ ਤੋ ਉੱਲੂ ਦੇ ਸਵਾਰੀ ਲਕਸ਼ਮੀ ਦੀ ਹੈ ਤਾਂ ਹੀ ਕਹਿੰਦੇ ਉੱਲੂ ਨਹੀਂ ਮਾਰਨਾ ਚਾਹੀਦਾ ਕਿਸੇ ਦੀ ਮਸ ਆਪਣੇ ਆਪਣੇ ਬਾਨ ਸਾਡੇ ਗੁਰੂ ਸਾਹਿਬ ਘੋੜਿਆਂ ਦੀ ਸਵਾਰੀ ਜਾਂ ਸੁਰਤੀ ਦੀ ਜਾਂ ਇੱਥੇ ਜਾਂ ਕਿਤੇ ਦੇ ਕਿਤੇ ਆਪਣੇ ਆਪਣੇ ਬਾਨ ਦੇਵਰਾਜ ਇੰਦਰ ਹਾਥੀ ਲਈ ਫਿਰਦਾ ਹੈ ਉਹਨੂੰ ਰੱਬ ਨੇ ਇਹ ਦਿੱਤੀ ਹੈ ਹੁਣ ਵੀ ਦੇਖੋ ਸਾਰੀਆਂ ਗੱਡੀਆਂ ਮੋਟਰਾਂ ਇੱਕੋ ਜਿਹੀਆਂ ਸਾਰਿਆਂ ਕੋਲ ਨਹੀਂ ਕਿਸੇ ਕੋਲ ਸਸਤੀ ਮਹਿੰਗੀ ਕੋਈ ਸਾਈਕਲ 'ਤੇ ਚੜ੍ਹਿਆ ਹੈ ਕੋਈ ਜਹਾਜ਼ਾਂ 'ਤੇ ਚੜ੍ਹਿਆ ਫਿਰਦਾ ਹੈ ਆਪਣੇ ਆਪਣੇ ਬਾਨ ਹੁਣ ਕਿਸੇ ਦੀ ਸਵਾਰੀ ਤੋੜ ਦਿਉ ਉਹ ਗੁੱਸੇ ਹੋਏਗਾ ਕਿ ਨਹੀਂ ਹੋਏਗਾ ਤੋ ਇਸੀ ਤਰ੍ਹਾਂ ਫਿਰ ਉਹ ਲਕਸ਼ਮੀ ਨਾਰਾਜ਼ ਹੋ ਜਾਂਦੀ ਸੱਤਿਆਨਾਸ਼ ਕਰਵਾ ਦਿੰਦੀ ਹੈ ਚੁੱਕ ਪਟ ਕੇ ਤੋ ਇਹ ਕਹਿ ਰਿਹਾ ਧਰਮ ਰਾਜਾ ਮਹਾਰਾਜਾ
ਜਨਕ ਜੀ ਨੂੰ ਕਿ ਆਹ ਮੇਰੇ ਕੋਲ ਸੰਡਾ ਹੈ ਉਹਦੀ ਇਹੋ ਜਿਹਾ ਨਹੀਂ ਜਿਵੇਂ ਪੁਰਾਣਾ ਪਹਿਲਾਂ ਯੁੱਗ ਵਿੱਚ ਹਲ ਵਾਹੁੰਦੇ ਹੁੰਦੇ ਸੀ ਅਤੇ ਕਿਤੇ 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 ਤੁਰਨਾ ਬੜਾ ਤੇਜ਼ ਤਾਂ ਬ੍ਰਹਿਮੰਡ ਦਾ ਚੱਕਰ ਲਾਉਂਦਾ ਮਿੰਟਾਂ 'ਚ ਤਾਂ ਇਹ ਆਪ ਜਾਓ ਸਵਰਗ ਮੰਡਲਾਂ ਦੇ ਸੈਰ ਕਰੋ ਮੈਨੂੰ ਸੇਵਾ ਮਿਲ ਗਈ ਛੱਡ ਇਹਨਾਂ ਗੱਲਾਂ ਕਿਹੜੇ ਸਵਰਗਾਂ ਦੀਆਂ ਗੱਲਾਂ ਕਰਦਾ ਰਾਜਾ ਜਨਕ ਜੀ ਕਹਿੰਦੇ ਇਹ ਸਭ ਅਸੀਂ ਸਾਡੇ ਕੋਲ ਇਹ ਜੀ ਅੱਖ ਹੈ ਕਿੱਥੇ ਕੀ ਹੋ ਰਿਹਾ ਸਭ ਦੇਖ ਲੈਂਦੇ ਹਾਂ ਉੱਥੇ ਹੈ ਕੋਈ ਰੱਬ ਦਾ ਭਗਤ ਨਹੀਂ ਮਹਾਰਾਜ ਤਾਂ ਫਿਰ ਛੱਡ ਇਹਨਾਂ ਗੱਲਾਂ ਕੰਮ ਹੀ ਹੈ ਆਹ ਲੋਕ ਨਰਕਾਂ 'ਚ ਕਿਉਂ ਸੁੱਟ ਦਿੱਤੇ ਬੜਾ ਚੰਗਾ ਬੰਦਾ ਹੈ ਤੂੰ ਧਰਮ ਰਾਜ ਕਹਿੰਦੇ ਨੇ ਮਹਾਰਾਜ ਜੀ ਨੇ ਪਾਪ ਕੀਤੇ ਮੈਂ ਰੱਬ ਦਾ ਹੁਕਮ ਸੇਵਾਦਾਰ ਹਾਂ ਇਸ ਕਰਕੇ ਮੇਰਾ ਇਹਦੇ 'ਚ ਕੋਈ ਕਸੂਰ ਨਹੀਂ ਅੱਛਾ ਛੱਡ ਫਿਰ ਸਾਰਿਆਂ ਕੱਲ੍ਹ ਦੇ ਜੇਲਖਾਨਾ ਖਾਲੀ ਮਹਾਰਾਜ ਥੋੜ੍ਹਾ ਜਿਹਾ ਸਮਾਂ ਸੋਚਣ ਵਾਸਤੇ ਚਾਹੀਦਾ ਹਾਂ ਕੋਈ ਗੱਲ ਨਹੀਂ ਹੁਣ ਇਹ ਅੰਤਰੀ ਅੰਤਰਾਤਮੇ ਧਰਮ ਰਾਜਾ ਈਸ਼ਵਰ ਨਾਲ ਜੁੜਿਆ ਇਹ ਨਿਰੰਕਾਰ ਇਹ ਸਰਵ ਸ਼ਕਤੀਮਾਨ ਕਿਰਪਾ ਕਰੋ ਜੇ ਤਾਂ ਮੈਂ ਇਹਨਾਂ ਦੇ ਆਖੇ ਨਾ ਲੱਗਿਆ ਇਹਨਾਂ ਲੋਕਾਂ ਦਾ ਕੀ ਹੈ ਕਿ ਬਚਨ ਹੀ ਕਰਨਾ ਹੈ ਮੈਨੂੰ ਸੁੱਟ ਦੇਣ ਉੱਥੇ ਵੀ ਤੂੰ ਵੀ ਉੱਥੇ ਚੱਲ ਮੈਂ ਨਹੀਂ ਕੁਛ ਕਰ ਸਕਦਾ ਤਾਂ ਜੇ ਆਖੇ ਲੱਗ ਗਿਆ ਨਰਕ ਖਾਲੀ ਕੀਤੇ ਮੈਂ ਤੁਹਾਡੇ ਤੋਂ ਬੇਮੁੱਖ ਹੋ ਗਿਆ ਫਿਰ ਵੀ ਬੜਾ ਦੁਖੀ ਤੂੰ ਮੈਂ ਕੀ ਕਰਾਂ ਕੀ ਨਾ ਕਰਾਂ ਆਖੇ ਲੱਗਾਂ ਨਾ ਲੱਗਾਂ ਮੰਡ ਵੀ ਰਿਖੀ ਜੀ ਹੋਏ ਨੇ ਗੱਲ ਵਾਪਰਦੀ ਹੈ ਅਤੇ ਇਹ ਸੂਲੀ 'ਤੇ ਚੜ੍ਹੇ ਧਰਮ ਰਾਜਾ ਕੋਲ ਗਏ ਕਹਿੰਦੇ ਗੱਲ ਸੁਣੋ ਇਹ ਨਿਕੰਮਿਆਂ ਸਾਨੂੰ ਸੂਲੀ ਕਿਤੇ ਕਿਉਂ ਚੜ੍ਹਾਇਆ ਰਿਖੀ ਜੀ ਕਹਿੰਦੇ ਕਹਿੰਦੇ ਦੇਖੋ ਜਦੋਂ ਤੁਹਾਡੀ ਉਮਰ ਸਵਾ ਕੁ 5 ਸਾਲ ਦੀ ਸੀ ਤੁਸੀਂ ਕਿਸੇ ਨੂੰ ਸੂਲੀ 'ਤੇ ਚੜ੍ਹਾਇਆ ਉਸ ਦੇ ਬਦਲੇ ਤੁਹਾਨੂੰ ਚੜ੍ਹਨਾ ਪਿਆ ਕਹਿੰਦੇ ਦੇਖ ਰੱਬ ਦੇ ਕੋਈ ਕਾਨੂੰਨ ਹੈ ਕਿ ਨਹੀਂ ਹੈ ਹਾਂ ਹੈ 5 ਸਾਲ ਤੱਕ ਬੱਚਾ ਜਿੰਨੇ ਪਾਪ ਕਰੇ ਉਹ ਸਾਰਾ ਪਾਪ ਮਾਂ ਪਿਓ ਨੂੰ ਲੱਗਦਾ ਇਹ ਈਸ਼ਵਰੀ ਕਾਨੂੰਨ ਨੇ 5 ਸਾਲ ਤੱਕ ਬੱਚਾ ਜਿੰਨੇ ਪਾਪ ਕਰੇ ਵੱਡੇ ਤੋਂ ਵੱਡਾ ਕਰਦੇ ਬੱਚੇ ਨੂੰ ਕੋਈ ਦਰਗਾਹ ਵਿੱਚ ਪੁੱਛ ਗਿੱਛ ਨਹੀਂ ਉਹਦੇ ਮਾਤਾ ਪਿਤਾ ਉਹ ਨਰਕ 'ਚ ਜਾਣਗੇ ਉਹ ਪੀੜੇ ਜਾਣਗੇ ਉਹਨਾਂ ਕਿਉਂ ਨਹੀਂ ਧਿਆਨ ਰੱਖਿਆ ਹਜੇ ਵੀ ਛੋਟੇ ਛੋਟੇ ਬੱਚੇ ਰੁਮਾਲੇ ਖਿੱਚੀ ਜਾਣਗੇ ਜੂਠੇ ਹਾਥੀ ਲਾਉਣ ਸਜ਼ਾ ਬੱਚਿਆਂ ਨੂੰ ਨਹੀਂ ਮਿਲਣੀ ਅਤੇ ਮਾਂ ਪਿਓ ਨੂੰ ਮਿਲਣੀ ਯਾਦ ਰੱਖੋ ਤਾਂ ਈਸ਼ਵਰੀ ਕਾਨੂੰਨ ਹੈ 5 ਸਾਲ ਤੱਕ ਬੱਚਾ ਜਿੰਨੇ ਪਾਪ ਕਰੇ ਉਹਦੇ ਖੂਬੀਆਂ ਨੰਗਲੇ ਕਿ ਲੇਬਰ ਹੁਣ ਉਹ ਚਲੇ ਗਏ ਆਪਣੇ ਦੇਸ਼ ਉਹਨਾਂ ਦਾ ਬੱਚਾ ਛੋਟਾ ਜਿਹਾ 4.5 ਸਾਲ ਦਾ ਉਹਨੇ ਛੱਪਰੀਆਂ ਨੂੰ ਚੌਂਪੜੀਆਂ ਨੂੰ ਅੱਗ ਲਾ ਦਿੱਤੀ ਲਾ ਕੇ ਹੱਸ ਰਿਹਾ ਫਿਰ ਆਪਣੀ ਮਾਂ ਨੂੰ ਕਹਿੰਦਾ ਮੰਮੀ ਕੈਸੇ ਜਲ ਲਈ ਹੈ ਕੈਸੇ ਉਹ ਤੋਂ ਗਈ ਹੈ ਦੇਖੋ ਕੈਸੇ ਮਰ ਰਹੀ ਆ ਉਹ ਭੈਂਸ ਦੇਖੋ ਕੈਸੇ ਮਰ ਰਹੀ ਉਹ ਆਪਣਾ ਕੁੱਤਾ ਵੀ ਮਰ ਗਿਆ ਉਹ ਆਪਣੇ ਪਾਪਾ ਕੇ ਪੈਸੇ ਦੇ ਸੋ ਕੱਪੜੇ ਕੈਸੇ ਜਲ ਰਹੇ ਉਹ ਭੱਜ ਭੱਜ ਪਾਣੀ ਸੁੱਟਣ ਅਤੇ ਉਹ ਬੜਾ ਖੁਸ਼ ਹੋ ਜਾਏ ਦੇਖੋ ਕੈਸੇ ਜਲ ਗਏ ਨਾ ਸਭ 4.5 ਸਾਲ ਦਾ ਸੀ ਤਾਂ 5 ਸਾਲ ਤੱਕ ਬੱਚਾ ਜਿੰਨੇ ਪਾਪ ਕਰੇ ਅੱਧੇ ਮਾਂ ਨੂੰ ਲੱਗਦੇ ਅੱਧੇ ਪਿਓ ਨੂੰ ਲੱਗਦੇ ਮਤ ਕੋਈ ਰਵੇ ਭੁਲੇਖੇ ਵਿੱਚ ਵੇਦਾਂ ਸ਼ਸਤਰਾਂ ਨੂੰ ਆਪਾਂ ਝੂਠੇ ਨਹੀਂ ਕਹਿ ਸਕਦੇ ਝੂਠਾ ਜਿਹੜਾ ਨਾ ਵਿਚਾਰ ਕਰੇ ਉਹ ਬੰਦਾ ਝੂਠਾ ਹੋ ਸਕਦਾ ਵੇਦਿਕ ਦੇਵ ਕਹੋ ਮਤ ਝੂਠੇ ਤੁਰਿਖੀ ਜੀ ਕਹਿ ਰਹੇ ਨੇ ਈਸ਼ਵਰੀ ਕਾਨੂੰਨ 5.25 ਕੀ ਫਰਕ ਕਹਿੰਦੇ ਦੇਖੋ ਵਕੀਲ ਰਿਖੀ ਜੀ ਜਦੋਂ ਕਿਸੇ ਨੂੰ ਛਡਾਉਂਦੇ ਨੇ ਇੱਕ ਨੁਕਤੇ 'ਤੇ ਜਦੋਂ 5 ਸਾਲ ਤੋਂ 1 ਮਿੰਟ ਵੀ ਉੱਤੇ ਹੋ ਗਿਆ ਤੁਸੀਂ ਫੜੇ ਜਾਓਗੇ ਮਾਂ ਪਿਓ ਨਹੀਂ ਤੁਸੀਂ 2 ਮਹੀਨੇ ਦੀ ਗੱਲ ਕਰਦੇ ਹੋ ਸਜ਼ਾ ਮਿਲੀ ਹੈ ਤੁਰਿਖੀ ਨੇ ਧਰਮ ਰਾਜਾ ਨੂੰ ਸ਼ਰਾਪ ਦੇ ਦਿੱਤਾ ਕਹਿੰਦੇ ਮਾਤ ਲੋਕ ਵਿੱਚ ਜਾ ਮੈਂ ਦੇਖਾਂਗਾ ਤੇਰੇ ਕੋਲ ਗਲਤੀ ਨਹੀਂ ਹੁੰਦੀ ਆ ਗਿਆ ਦਾਸੀ ਦੇ ਜਨਮ ਲੈ ਲਿਆ ਬੜੀ ਲੰਮੀ ਕਥਾ ਬਿਧਰ ਜੀ ਜਿਹਨੂੰ ਕਹਿੰਦੇ ਬਿਧਰ ਧਰਮ ਰਾਜਾ ਸੀ ਪਿਛਲੇ ਜਨਮ ਦਾ ਤਾਂ ਕ੍ਰਿਸ਼ਨ ਜੀ ਕਹਿੰਦੇ ਪਿਛਲਾ ਜਨਮ ਚੇਤੇ ਆ ਨਹੀਂ ਮਹਾਰਾਜ ਥੋੜ੍ਹਾ ਥੋੜ੍ਹਾ ਯਾਦ ਹੈ ਡਿਊਟੀ ਬੜੀ ਚੰਗੀ ਮਿਲੇ ਸੀ ਡਿੱਗ ਗਏ ਉੱਥੇ ਕਹਿੰਦੇ ਗਲਤੀ ਦੇ ਕਾਰਨ ਤਾਂ ਇਹ ਹੁਣ ਥਰ ਥਰ ਕੰਬਦਾ ਹੈ ਵੀ ਜੇ ਕੋਈ ਇਹੋ ਜਿਹੀ ਗੱਲ ਹੋ ਗਈ ਆਖੇ ਲੱਗ ਗਿਆ ਬੇਮੁੱਖ ਹੋ ਗਿਆ ਨਹੀਂ ਲੱਗਾ ਇਹਨਾਂ ਲੋਕਾਂ ਦਾ ਕੀ ਕਹਿੰਦੇ ਤੂੰ ਵੀ ਨਾਲ ਹੀ ਧੱਕੇ ਖਾ ਤੋ ਆਕਾਸ਼ਬਾਣੀ ਹੋਈ ਅੰਤਰਾਤਮੇ ਹੁੰਦੀ ਬਾਹਰ ਨਹੀਂ ਕਿਸੇ ਨੂੰ ਸੁਣਦਾ ਧਰਮਰਾਜ ਤੂੰ ਬੇਨਤੀ ਕਰ ਬੜੇ ਬੰਦਗੀ ਵਾਲੇ ਮਹਾਰਾਜ ਪੁੰਨ ਦੇ ਦਿਓ ਮੈਂ ਪਾਪੀਆਂ ਨੂੰ ਛੱਡ ਦਿੰਦਾ ਕੋਈ ਗੱਲ ਨਹੀਂ ਪਾਪੀ ਤਾਂ ਪਏ ਨੇ ਬਦਲੇ ਵਿੱਚ ਪੁੰਨ ਦੇ ਦਿਓ ਅੱਛਾ ਕਹਿੰਦਾ ਠੀਕ ਹੱਥ ਜੋੜੇ ਜਿਹੜੀ ਵਿਧੀ ਸੀ ਰਾਜੇ ਜਨਕ ਨੂੰ ਬ੍ਰਹਮ ਗਿਆਨੀ ਸਨ ਮਹਾਰਾਜ ਆਪ ਸਿਮਰਨ ਵਾਲੇ ਹੋ ਬੰਦਗੀ ਵਾਲੇ ਹੋ ਹਾਂ ਕਹਿੰਦੇ ਐਸਾ ਹੀ ਹੈ
तो ये जिन्हें नरक भरे पे ने महाराज जी पापी लोग पे। हाँ कहते असि बच्चे सानू ही पता पापी पे ने, ठीक है। तो बेनती ये है आप इन्हों के बदले में पुन दे दो, मैं छड़ देना। अच्छा कहते ठीक। हूँ फिर नेत्र बंद करके एक घड़ी 24:30 ये रब नाल एकमिक हो गए। इनू निर्वाण कीर्तन कहते, निर्वाण कीर्तन आ है एक घड़ी। निर्वाण कीर्तन गाओ करते का निमक सिमरत जित छुट, एक सेकेंड नरक दे नरक खाली है तो 24:30 है। कौन करेगा रीसा बंदगी वालियां दियां। तो अखां खुलियां कहते अच्छा आ लै पा दे हुण पापियां दे बराबर गहने तरे ने एक नाम पापा नाल करे निरजासे। जे ते छुट जाण तां बड़ी चंगी गल, जे नहीं घड़ी क होर ला दिने। तो उन्हें धर्म के न्याय रूपी कंडे ते बच्चों तो ऐ समझाउणा पैणा ना, तकड़ लियांदा ऐं करिया ऐं करिया। मोटी बुढ़ होवे बुद्ध मोटी तो इस तरह ही समझाउणा पएगा। जो तकड़ियां तोलण गिजे ने कंडे कुंडे लोग तो समझ गल आउणी। धर्म के न्याय ते फैसले ते एक बन्ने पाप ते ओ बंदगी रख दित्ती 24:30 दी। तो पासक भी नहीं होए, पासक हुंदा तकड़ियां दाने तोलदे हुंदे ना पहला। रब भी लोगों नूं चेते हुंदा, सुख भी तदे हुंदा, बोल हुंदे कणकां दे झोनियां दे। ते पहला छाबा भरना पंज सेर दा, ये बरकत साहब दी ये पहली धारना। गुरुद्वारे दाने जाणगे भाई, फिर कहना एक आए दोई आए तेई आए। तो वह तकड़ियाँ देखना भी जे इधर डंडी नीवी है तो इधर पांच चार दाने झोने दे कणक दे ठीकरी मिट्टी बन देनी, उन्होंने कहते पासक। हुण डंडी बराबर हो गई। पासंग पाप ना पूजनी, धन है राजे जनक की बंदगी 24:30 की, कि नरकां दे पाप पासक भी नहीं हुए। पासंग पाप ना पूजनी, गुरमुख नाम अतुल ना तलासी, नरकों छुट्टे जी जंत कट्टी, गलों सिलक जम फांसी, मुक्त जुगत नाम है की दासी। तेरा एक नाम उहदे नाल एक मिक हो जाना, कोई फुरना ही नहीं, कोई समा ही नहीं, कोई पता ही नहीं। इत्थे एक ख्याल हो सकता जदों एक मिक हो गए फिर राजा जनक जी किवें उठे भी हुण घड़ी क हो गई। हुण भी यही चलता संसार विच। संतोष ऋषि रिखी जी होए ने, अगस्त मुनि उन्होंने गुरुदेव सन गुरु सन, कहते गुरु अर्जन देव जी तेनों ब्रह्म ज्ञान करा के गल समझा देंगे कि राम वड्डा के पीलनी क्यों ऐसा हो। तो फुरना कर लै बैठ गया मठ च। जो गुरु अर्जन देव जी संसार ते मेरी उदों समाधि, अज भी तुसी ला लो समाधियाँ, अज भी गल कर लो, मैं 8 दिन उठना, मन च बन गया फुरना, फिर फुरने नूं समेट दो जिमें सलेटां ते लिख के फिर मिटा दीदा है, फिर बह जाओ। वो जिहड़ा 8 दिन का सोचा है 1 सेकेंट उत्ते नहीं हो सकता, समाधि विच नहीं जुड़ सकता, टुट जाएगी। तो राजे जनक ने यह फुरना रख लिया कि 24:30 बाद अपना ध्यान एकमिक हो गए प्रभु नाल। जदों 24:30 घड़ी हो गई ए ध्यान खुल गया, नेत्र खुल गए, अच्छा इनू पा बराबर कर हो गया घड़ी को होर फुरना ही रखिया। तो बंदगी की, नरकों छुट्टे जी जंत कट्टी, गलों सिलक जम फांसी, मुक्त जुगत नावे की दासी। तेरा एक नाम तारे संसार, पर क्यों नहीं सिमरन हो रहा, क्यों नहीं लोग बंदगी करते, क्यों सारी सारी रात सौ गए दिन गल्लां बातां, समा क्यों बर्बाद हो रहा। गुरु अर्जन देव महाराज गुरु तेग बहादुर जी ने पूछा सी, सच्चे पातशाह ये सुन भी लेंदे ने कथा, समझदार भी ने, मूर्खता नहीं गा कोई, पर यह नाम क्यों नहीं जपते। गुरु जी कहते सब कुछ ठीक है पर इन्हां नूं मौत याद नहीं। चेतन है तो चेतन लै जिन में प्राणी जिन जिन याद प्यार जिन जिन याद प्यार है बूटे घट जो पानी काहे न गावई नूर
जमाना झूठे लाल लग के लग के मैं मर बशाना आज कुछ बिगड़ो नहीं जो कम गुण गावे सोनन ते भजन ते निरपय पद पावे जितना है तो जेत ले चिताई तन चेत सच्चा साहेब सो तनी चढ़ बोत फजल पार पो मरना याद नहीं सुन लेंदे ने गल विचारदे नहीं सतजुग विच लख वरे दी उम्र सी ठीक है लख वरे दी आरजा कोठे कोटना मंदिर साजे लख वरे दी आरजा वरत गुजारन पिनी त्रेते विच दस हजार द्वापर विच हजार कलयुग विच सौ तो साध सिंह जितने भी अजकल ਸ਼ਹਿਰਾਂ 'ਚ ਪਿੰਡਾਂ ਬਾਜ਼ਾਰਾਂ 'ਚ ਲੋਕ ਮਰਦੇ ਨੇ ਉਹਨਾਂ ਪੁੱਛੋ ਵੀ ਹੋ ਗਿਆ 100 ਸਾਲ ਦਾ ਉਹਨਾਂ ਪਤਾ ਕਰੋ ਜਿੰਨੇ ਮਰਦੇ ਨੇ ਵੀ ਹੋ ਗਿਆ 100 ਸਾਲ ਦਾ ਕੋਈ ਹੋਣਾ ਲੱਖ 'ਚੋਂ ਇੱਕ ਦਸ ਹਜ਼ਾਰ ਹਜ਼ਾਰ 'ਚੋਂ ਇੱਕ ਸਾਰੇ ਤਾਂ ਨਹੀਂ ਇਸੇ ਤਰ੍ਹਾਂ ਸਤਯੁਗ ਵਿੱਚ ਵੀ ਬੱਚੇ ਮਰਦੇ ਸੀ ਸਾਰੇ ਤਾਂ ਨਹੀਂ ਲੱਖ ਵਰੇ ਦੇ ਹੋ ਗਏ ਤ੍ਰੇਤੇ ਵਿੱਚ ਸਾਰੇ ਹੀ ਤਾਂ 10 ਹਜ਼ਾਰ ਦੇ ਨਹੀਂ ਹੋ ਗਏ ਦੁਆਬਰ ਵਿੱਚ ਸਾਰੇ ਤਾਂ 1000 ਸਾਲ ਦੇ ਨਹੀਂ ਹੋ ਗਏ ਇੱਕ ਅਨੁਮਾਨ ਹੁੰਦਾ ਇੰਨੀ ਕੁ ਉਮਰ ਹੈ ਜਿਹਦਾ ਖਾਣਾ ਪੀਣਾ ਹੈ ਵਧੀਆ ਰਹੇ ਠੀਕ ਠਾਕ ਰਹੇ ਉੱਥੇ ਜੀ ਉਹ ਬੱਸ ਪਲਟ ਗਈ ਇੰਨੇ ਮਰ ਗਏ ਉੱਥੇ ਗੱਡੀਆਂ ਮੋਟਰਾਂ 'ਚ ਐਕਸੀਡੈਂਟ ਆ ਉਹਨਾਂ ਜਦੋਂ ਉਹਨਾਂ ਪੁੱਛਿਆ ਕਰੋ ਵੀ ਹੋ ਗਿਆ 100 ਸਾਲ ਤਾਂ ਕਿਤੇ ਘੱਟ ਤਾਂ ਨਹੀਂ ਮਰਿਆ ਤਾਂ ਜਦੋਂ ਕੋਈ ਲੱਖਾਂ 'ਚੋਂ 100 ਤਾਂ ਫਿਰ ਇਹਦੀ ਕਾਹਦੀ ਮਨਿਆਦ ਹੈ ਇਹਨੇ ਕਦੋਂ ਚਲੇ ਜਾਣਾ ਕੀ ਮਨਿਆਦਾਂ ਤੇਰੀਆਂ ਪਾਣੀ ਦੇ ਪਾਣੀ ਦਿਆ ਬੁਲਬੁਲਿਆ ਪਾਣੀ ਦਿਆ ਬੁਲਬੁਲਿਆ ਪਾਣੀ ਦਿਆ ਬੁਲਬੁਲਿਆ ਸੁਪਨਾ ਹੈ ਕਿਸੇ ਨੂੰ ਥੋੜਾ ਜਿਹਾ ਲੰਮਾ ਕਿਸੇ ਨੂੰ ਛੋਟਾ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਹੈ ਸੁਪਨਾ ਹੀ ਹੈ ਵਿਚਾਰ ਹੋ ਰਹੀ ਸੀ ਨਰਕੋਂ ਛੁੱਟੇ ਜੀ ਜੰਤ ਕੱਟੀ ਗਲੋਂ ਸਿਲਕ ਜਮ ਫਾਸੀ ਮੁਕਤ ਜੁਗਤ ਨਾਵੇਂ ਕੀ ਦੱਸ ਨਰਕ ਖਾਲੀ ਕਰਕੇ ਰਾਜਾ ਜਨਕ ਜੀ ਬਵਾਨਾ 'ਚ ਵਕੁੰਠਾਂ ਨੂੰ ਅੱਗੇ ਚਲੇ ਗਏ ਤੁਸੀਂ ਕਹਿੰਦੇ ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਆ ਵਿਵੇਕ ਇੱਕ ਘੜੀ ਕੇ ਸਿਮਰਨੇ ਲੱਖਾਂ ਪਾਪੀ ਤਰੇ ਅਨੇਕ ਐਸਾ ਸਿਮਰਨ ਜਾਣ ਕੇ ਸੰਤਾਂ ਪਕੜੀ ਟੇਕ ਨਾਨਕ ਸਿਮਰਨ ਸਾਰਾ ਵਿਸਰੇ ਕੜੀ ਨਾ ਏ ਕੁਛ ਐਸੇ ਸ਼ਬਦ ਨੇ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਐਸੇ ਕਹਿ ਦਿੰਦੇ ਜਨਮ ਸਾਖੀਆਂ ਵਿੱਚ ਉੱਚੇ ਖਾਸੇ ਮਹਾਰਾਜ ਦੇ ਦੇਵੇ ਵਾਂਗ ਖੁਦਾਏ ਸੁੱਤੇ ਵਾਂਗ ਨਾ ਸੁਣ ਸਕੇ ਰਿਹਾ ਖੁਦਾ ਜਗਾਏ ਸੁੱਤੀ ਪਈ ਨਪਾਲ ਸਖ ਸੁਣੇ ਨਾ ਵਾਂਗਾਂ ਕੋਈ ਜੋ ਜਾਗਾ ਸੋ ਲੈ ਸਾਈਂ ਸੁਣਦੀ ਸੋਈ ਜਨਮ ਸਾਖੀਆਂ ਵਿੱਚ ਜੇ ਕਵੀਸ਼ਰ ਕਵਿਤਾ ਪੜ੍ਹ ਸਕਦੇ ਨੇ ਕੋਲੋਂ ਜੋੜ ਜੱਪਾ ਕਰਕੇ
ਤੇ ਗੁਰੂ ਨਾਨਕ ਜੀ ਦੇ ਬਚਨ ਜਨਮ ਸਾਖੀਆਂ ਵਿੱਚ ਇਹ ਨਹੀਂ ਪ੍ਰਵਾਨ, ਇਹ ਨਹੀਂ ਪੜ੍ਹੇ ਜਾ ਸਕਦੇ। ਜੇ ਇੱਕ ਕਵਿਤਾ ਬਣਾ ਕੇ ਕੋਈ ਬੋਲ ਸਕਦਾ ਹੈ ਤੇ ਤਾਂ ਮਹਾਰਾਜ ਦੇ ਰਸਨਾ ਤੋਂ ਬੋਲੇ ਹੋਏ ਨੇ, ਠੀਕ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਤਾਂ ਠੀਕ ਹੀ ਠੀਕ ਹੈ। ਤਾਂ ਵਿਚਾਰ ਹੋ ਰਹੀ ਸੀ, ਕੱਟੀ ਕਲਮ ਸਿਲਕ ਜਮ ਫਾਸੀ, ਮੁਕਤ ਯੁਗ ਨਾਵੇਂ ਕੀ ਦਾਸੀ। ਸਿੱਧਾ ਨੇ ਇਹੀ ਸਵਾਲ ਗੁਰੂ ਨਾਨਕ ਜੀ ਦੇ ਚਰਨਾਂ 'ਚ ਰੱਖ ਦਿੱਤਾ ਕਿ ਸੱਚੇ ਪਾਤਸ਼ਾਹ ਕਿ ਰਾਜਾ ਜਨਕ ਜੀ ਕਿਉਂ ਗਏ ਨਰਕਾਂ ਵੱਲ, ਕੀ ਲੋੜ ਪੈ ਗਈ ਉਹਨਾਂ ਨੂੰ। ਸੰਤ ਅਤਰ ਸਿੰਘ ਜੀ ਜਾਂਦੇ ਜਾਂਦੇ ਇੱਕ ਪਾਗਲਖਾਨੇ ਦੇ ਕੋਲੋਂ ਦੀ ਲੰਘ ਰਹੇ ਨੇ, ਤਾਂ ਨਾਲ ਦੇ ਬੜੇ ਸਿਆਣੇ ਸੀ, ਉਹਨਾਂ ਦੇ ਆਖੇ ਲੱਗਦੇ ਸੀ, ਕਹਿੰਦੇ ਲਿਆਓ ਭਾਈ ਬਾਜਾ ਲਿਆਓ, ਢੋਲਕੀ ਛਿਆਣੇ, ਪਾਗਲਖਾਨੇ ਵਿੱਚ ਦੀਵਾਨ ਲੱਗੇਗਾ। ਤਾਂ ਕੁਛ ਬਾਹਰੋਂ ਲੋਕ ਆਏ, ਉਹ ਕਹਿੰਦੇ ਮਹਾਰਾਜ ਜੀ ਇਹ ਪਾਗਲ ਲੋਕ ਰੱਸਿਆਂ ਨਾਲ ਬੱਧੇ। ਤਾਂ ਹਾਂ ਕਹਿੰਦੇ ਇੱਥੇ ਲੱਗੇਗਾ ਦੀਵਾਨ। ਲਓ ਜੀ ਸਾਲ ਸ਼ੁਰੂ ਹੋ ਗਏ, ਕੀਰਤਨ ਸ਼ੁਰੂ ਹੋ ਗਿਆ, ਦੋ ਤਿੰਨ ਸ਼ਬਦ ਪੜ੍ਹੇ। ਤਾਂ ਸੰਤ ਮਹਾਂਪੁਰਸ਼ ਕਹਿੰਦੇ ਐਂ ਕਰੋ ਪਾਗਲਖਾਨੇ ਵਾਲੇ ਨੂੰ, ਖੋਲ ਦਿਓ ਸਾਰਿਆਂ ਦੇ ਰੱਸੇ। ਖੋਲ ਦਿੱਤੀ, ਕਹਿੰਦੇ ਬਹਿ ਜਾਓ, ਆ ਜਾਓ, ਬਹਿ ਜਾਓ, ਸਾਰੇ ਬੈਠ ਗਏ। ਸ਼ਬਦ ਵਿੱਚ ਬੋਲੋ, ਤਾਂ ਇਹ ਸ਼ਬਦ ਪੜ੍ਹਿਆ ਜਿਨ ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰੇ, ਜਿਨ ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰ ਨੇ, ਜਿਨ ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰੇ, ਜਿਨ ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰੇ। ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰੇ, ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰ ਨੇ, ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਬਲਹਾਰੇ, ਜਿਨ ਕਲ ਰਾਖੀ ਮੇਰੀ ਜੀ ਗੁਰੂ ਨਾਨਕ ਤੋਂ ਪੜ੍ਹਿਆ ਸਾਰੇ ਠੀਕ। ਕਹਿੰਦੇ ਜਾਓ ਕਰਨ ਪਾਗਲਖਾਨਾ ਖਾਲੀ, ਚਲੋ ਕਹਿੰਦੇ ਅੱਗੇ ਚੱਲੀ। ਸੰਤ ਮਹਾਰਾਜ ਜੀ ਬਾਬਾ ਭਾਗ ਸਿੰਘ ਜੀ ਕੁਰੀ ਵਾਲੇ ਰਾੜਾ ਸਾਹਿਬ ਦੀ ਸੰਸਥਾ ਉੱਪਰਲੇ ਮਹਾਂਪੁਰਸ਼, ਉਹ ਸ਼ਹਿਰ ਰਹਿ ਗਿਆ ਪਾਕਿਸਤਾਨ ਵਿੱਚ। ਜਾਂਦੇ ਜਾਂਦੇ ਇੱਕ ਪ੍ਰੇਮੀ ਨਾਲ ਸੀ, ਤਾਂ ਉਮਰ ਵੀ ਅਜੇ 22-24 ਸਾਲ ਦੀ ਹੈ, ਬ੍ਰਹਮ ਗਿਆਨੀ ਸਨ। ਕਹਿੰਦੇ ਆ ਬੀਬੀ ਆ ਇੱਥੇ ਚਬਾਰੇ 'ਚ, ਇਹਨੂੰ ਜਾਂਦੇ ਜਾਂਦੇ ਮਿਲ ਚੱਲੀਏ। ਨਾਲ ਦਾ ਕਹਿੰਦਾ ਮਹਾਰਾਜ ਜੀ ਤਾਂ ਵੇਸਵਾ ਦਾ ਘਰ। ਕਹਿੰਦੇ ਕੋਈ ਵੇਸਵਾ ਨਹੀਂ ਹੈ ਦੁਨੀਆ 'ਤੇ, ਉੱਤੇ ਚਲੇ ਗਏ। ਉਹ ਸਾਹਮਣੇ ਬੈਠੀ ਸੀ, ਉਹਨੇ ਦੇਖਿਆ, ਕਹਿੰਦੇ ਬੇਟਾ ਕੋਈ ਗੱਲ ਕਰਨੀ ਹੈ ਤੇਰੇ ਨਾਲ। ਉਹ ਰੋਣ ਲੱਗ ਪਈ। ਉਮਰ ਵਿੱਚ ਤਾਂ ਬਹੁਤ ਵੱਡੀ ਸੀ, 22-23 ਸਾਲ ਦੇ ਸਨ ਸੰਤ ਮਹਾਂਪੁਰਸ਼। ਜ਼ਿੰਦਗੀ ਬਰਬਾਦ ਕਰਕੇ ਅੱਗੇ ਨਰਕ ਜਾਣ ਬਾਰੇ ਸੋਚ ਲਿਆ, ਛੱਡੋ ਇਹਨਾਂ ਗੱਲਾਂ ਨੂੰ, ਵਾਹਿਗੁਰੂ ਦਾ ਸਿਮਰਨ। ਉਹ ਰੋਈ ਜਾਂਦੀ, ਸਿਮਰਨ ਕਰੋ, ਸਵੇਰੇ ਉੱਠਿਆ ਕਰੋ, ਨਾਇਆ ਅੱਛਾ ਬੰਦਗੀ ਕਰੋ, ਸਰੀਰ ਬਾਰ ਬਾਰ ਨਹੀਂ ਮਿਲਦਾ। ਬਸ ਇੰਨੀ ਗੱਲ ਕੀਤੀ, ਚੱਲ ਪਿਆ। ਉਹਨੇ ਕੁਛ ਧਨ, ਸੋਨੇ ਦੀਆਂ ਮੋਹਰਾਂ, ਚਾਂਦੀ ਦੇ ਰੁਪਈਏ ਥਾਲੀ ਵਿੱਚ ਪਾਏ, ਵੀ ਮੈਂ ਕੁਛ ਭੇਟਾ ਦਿਆਂ, ਚੰਗੇ ਪਾਸੇ ਲਾ ਕੇ ਗਏ। ਮਹਾਂਪੁਰਸ਼ ਅੱਗੇ ਅੱਗੇ ਅਤੇ ਬੀਬੀ ਜੀ ਪਿੱਛੇ ਪਿੱਛੇ। ਉਹ ਮੋੜ ਐ ਲੰਘ ਜਾਣ ਸ਼ਹਿਰ ਦਾ, ਉਹ ਐ ਸ਼ਹਿਰੋਂ ਬਾਹਰ ਪਿੱਛੇ ਦੌੜੀ। ਨਾਲ ਦਾ ਕਹਿੰਦੇ ਬਾਬਾ ਜੀ ਆ ਰਹੀ ਹੈ ਉਹੀ ਵੇਸਵਾ। ਕਹਿੰਦੇ ਸੁਧਰਿਆ ਨਹੀਂ ਅਜੇ, ਗੰਦਿਆਂ ਨੂੰ ਗੰਦੇ ਹੀ ਸਭ ਦਿਸਦੇ ਹੁੰਦੇ ਨੇ। ਸਮਝ ਲੱਗ ਗਈ ਤੈਨੂੰ? ਤੈਨੂੰ ਅੱਗੇ ਨਹੀਂ ਸਮਝਾਇਆ ਕੋਈ ਵੇਸਵਾ ਨਹੀਂ ਹੈ ਦੁਨੀਆਂ 'ਤੇ? ਤੇਰੀ ਅਜੇ ਜ਼ਬਾਨ ਨਹੀਂ ਸੁਧਰੀ ਜੀ। ਮੈਂ ਨਾਂ ਨਹੀਂ ਉਹਦਾ ਜਾਣਦਾ, ਮੈਂ ਤਾਂ ਕਹਿ ਦਿੱਤਾ ਖਿਮਾ ਕਰ। ਵੈਸੇ ਹੀ ਕਹਿ ਦੇਣਾ ਸੀ ਭੈਣ ਜੀ ਆ ਰਹੀ ਹੈ, ਮਾਤਾ ਜੀ ਆ ਰਹੀ ਹੈ, ਇਹ ਬੋਲੀ ਨਹੀਂ ਆਉਂਦੀ ਤੈਨੂੰ? ਕੋਈ ਵੇਸਵਾ ਨਹੀਂ। ਉਚਰਾਂ ਨੂੰ ਉਹ ਆ ਗਈ, ਨਮਸਕਾਰ ਕੀਤੀ। ਆ ਥਾਲ ਹੈ ਮਹਾਰਾਜ ਜੀ, ਸੋਨੇ ਦੀਆਂ ਮੋਹਰਾਂ, ਭੇਟਾ ਦਰਸ਼ਨੀ ਭੇਟਾ। ਕਹਿੰਦੇ ਬੇਟਾ ਨਹੀਂ ਚਾਹੀਦੀ ਤੁਹਾਡੀ ਦਰਸ਼ਨੀ ਭੇਟਾ, ਪਾਪ ਦੀ ਕਮਾਈ, ਬੰਦਗੀ ਕਰੋ, ਸਿਮਰਨ ਕਰੋ, ਸਾਰਾ ਸ਼ਹਿਰ ਤੁਹਾਡੇ ਜੁੰਮੇ ਲਾਇਆ, ਕੀ ਕਰਾਂ? ਅੰਮ੍ਰਿਤ ਛਕਾਉਣਾ ਸਾਰਿਆਂ ਨੂੰ, ਬੰਦਗੀ ਕਰਨੀ ਵੀ ਹੈ ਅਤੇ ਕਰਾਉਣੀ ਵੀ ਹੈ।
पैसे नहीं ले जाओ उन्हें बीबी का नाम संत महाराज जी दसते होंगे मैं तो याद नहीं अमर से क्या बंदगी शुरू कर दी सारा शहर ही सीधे राह पा दिता तो ऐसे ऐसे हूँ क्यों गए जी क्यों गए पिछली कमाई उन्हें देखिए शुरू की चंगी है दिव्य दृष्टि खुली हुई सी संतां दी फुल पै गई किचड़ फस गई जाते जाते कट जाइए तो राजे जनक बारे सीधा ने सवाल किया गुरु नानक जी महाराज इन्हें चंगे महापुरुष के नरकों के उत्तों की क्यों लंघे उत्थे कहिंदे रब करके सुपने च भी ना जाए कहिंदे जोगी राज अपनी मर्जी नाल ओ नहीं गए श्री छड़ना सी जोगी जी उन्हें पता सी हुण जाना है परमेश्वर के ध्यान में बैठे रब का हुक्म बोलिया ए मेरे भगत आना तो तुम मेरे को है ही आंदे आंदे नरकों के उत्तों की आयो रब दे ईश्वर दे निरंकार दे कहण ते उत्थों दी आए ने भला ही कीता उन्हें बुरा तो नहीं किसी का किया तद ही जपजी साहब विच दसिया है बंद खलासी जी पाने होए पाने होए बंद खलासी जी पाने होए पाने होए हर खलासी जी पाने होए ਹੋਰ ਸੌਖਾ ਇਸ ਪਾਣੀ ਨੂੰ ਇਸ ਰਜਾ ਨੂੰ ਹੁਕਮ ਨੂੰ ਸਮਝਣਾ ਹੋਵੇ ਇੱਕ ਕੋਈ ਬੰਦਗੀ ਵਾਲੇ ਮਹਾਤਮਾ ਖੂਹ 'ਤੇ ਰਹਿੰਦੇ ਹੁੰਦੇ ਮਹਾਂਪੁਰਸ਼ ਤਾਂ ਨੇੜੇ ਹੀ ਕਿਸੇ ਦੇ ਖੇਤ ਖੇਤੀ ਕਰਦੇ ਮਿਹਨਤ ਬੜੀ ਕਰਦੇ ਦੁਖੀ ਬੜੇ ਪਤਾ ਨਹੀਂ ਬਰਕਤ ਕਿੱਧਰ ਉੱਡ ਗਈ ਤਾਂ ਸੇਵਾ ਵੀ ਉਹ ਸੰਤਾਂ ਦੀ ਕਰਦੇ ਕਦੇ ਭੋਜਨ ਛਕਾ ਦੇਣਾ ਕਦੇ ਪਾਣੀ ਪਿਆ ਦੇਣਾ ਕਦੇ ਕੁਟੀਆ 'ਚ ਮਾਂਜਾ ਫੇਰ ਦੇਣਾ ਪਾੜੀ ਛਿੜਕ ਦੇਣਾ ਐਸਾ ਕੁਛ ਕਰਦੇ ਰਹਿੰਦੇ ਨੇ ਤੋ ਹੁਕਮ ਹੋਇਆ ਪਰਮੇਸ਼ੁਰ ਦਾ ਐ ਸੰਤ ਜੀ ਇਹਨਾਂ ਦੀ ਮਹਾਂਪੁਰਸ਼ੋਂ ਗਰੀਬੀ ਕੱਟ ਦਿਓ ਤੋ ਅੱਜ ਸਵੇਰੇ ਹੀ ਉੱਠੇ ਵੀ ਚਲੋ ਇਹਨਾਂ ਦੀ ਗਰੀਬੀ ਕੱਟੀਏ ਤੋ ਉਹ ਹਲਵਾ ਆਵਾ ਰਹੇ ਸੀ ਫਲੇ ਗਰਮੀਆਂ ਕਣਕ ਵੱਢੀ ਫਲੇ ਗਰਮੀ ਪੜੀ ਕਹਿੰਦੇ ਲਿਆ ਭਾਈ ਤੁਹਾਡੇ ਫਲੇ ਚਲਾਈ ਬਾਬਾ ਜੀ ਭਜਨ ਕਰੋ ਇਹ ਬੜਾ ਕੰਡ ਲੜੇਗੀ ਬੜਾ ਨਾੜ ਇਹੋ ਜਿਹਾ ਬੈਲ ਗੋਹਾ ਕਰ ਦੇਣਗੇ ਆ ਮਸ਼ੀਨਾਂ ਤਾਂ ਹੋਣੀ ਚੱਲੀਆਂ ਆਪਾਂ ਫਲੇ ਹੀ ਬੰਨ੍ਹਦੇ ਰਹੇ ਹਾਂ 65-70 ਤੱਕ ਅੱਜ ਵਾਲਿਆਂ ਨੂੰ ਕਹਿ ਦਿਓ ਫਲਾ ਬੰਨੀ ਦਾ ਕਿਵੇਂ ਪਤਾ ਹੀ ਕੱਖ ਨਹੀਂ ਵੇਖੇ ਨਹੀਂ ਇਹਨਾਂ ਨੇ ਤਾਂ ਇਹ ਬੜੀ ਗਰਮੀ ਹੈ ਰਾਜੋ ਉੱਥੇ ਛੱਡੋ ਨਹੀਂ ਨਹੀਂ ਗਈ ਅੱਖੇ ਲੱਗੋ ਲਿਆ ਸੁੱਟੀ ਤੋ ਲੱਗ ਪਏ ਫਲੇ ਚਲਾਉਣ ਕੇ ਦਾਣੇ ਹੀ ਦਾਣੇ ਦਾਣੇ ਹੀ ਦਾਣੇ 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 ਹੀ ਦਾਣੇ ਹੋਰ ਕੀ ਬੀਜਣਾ ਅੱਗੋਂ ਕਹਿੰਦੇ ਚੌਲ ਝੋਨਾ ਉਹ ਵੀ ਬੜਾ ਚੰਗਾ ਫਿਰ ਗੰਨਾ ਕਮਾਦ ਕਹਿੰਦੇ ਵਾਹ ਬਾਈ ਵਾਹ ਬੜਾ ਗੰਨਾ ਚੰਗਾ ਹੈ ਕਿ ਤੁਹਾਡਾ ਜਿਹੜਾ ਬੀਜਣਾ ਹਾਂ ਜੀ ਤੁਹਾਨੂੰ ਤਾਂ ਨਜ਼ਰ ਆਉਂਦਾ ਹੀ ਉਹ ਐਸੇ ਬੜੀਆਂ ਆਸ਼ੀਰਵਾਦਾਂ ਬਚਨ ਕਰੀ ਜਾਣ ਤੂੰ ਜਦੋਂ ਆ ਗਏ ਬੈਠ ਗਏ ਉਹਨਾਂ ਨੇ ਹੁਣ ਉਡਾਈ ਤਰੰਗੜੀਆਂ ਹੁੰਦੀਆਂ ਮਸ਼ੀਨਾਂ ਤਾਂ ਹੁੰਦੀਆਂ ਨਾ ਹਵਾ ਬੜੇ ਦਾਣੇ ਇਹਨੇ ਤਾਂ ਨਿਕਲੇ ਹੀ ਨਾ ਕਿਸੇ ਦੇ ਤੋ ਗੁਆਂਢੀਆਂ ਨੂੰ ਪਤਾ ਲੱਗਾ ਕਿ ਬਾਬੇ ਕਹਿੰਦੇ ਸਾਂਦੇ ਹੁੰਦੇ ਨੇ ਸਾਡੇ ਨਹੀਂ ਫਲੇ ਚਲਾਉਣਗੇ ਉਹ ਸਵੇਰੇ ਹੀ ਆ ਗਏ ਬਾਬਾ ਜੀ ਸਾਡੇ ਵੀ ਫਲੇ ਚਲਾਉਣੇ ਕਹਿੰਦੇ ਹੁਕਮ ਹੋ ਗਿਆ ਸੀ ਰੱਬ ਦਾ ਅੱਛਾ ਭਜਨ ਕਰੋ ਸੇਵਾ ਕਰੋ ਅਜੇ ਕਾਕਾ ਟਾਈਮ ਨਹੀਂ ਆਇਆ ਅੱਛਾ ਹੁਣ ਇੱਕ ਦੂਜੇ ਨੂੰ ਗੱਲਾਂ ਕਰ ਆ ਗਏ ਸਵੇਰੇ ਸਵੇਰੇ ਚੌਂਪੜੀ ਦੇ ਖਲੋ ਗਏ ਜਦੋਂ ਵਾਹ ਧੁੱਪ ਚੜੀ ਕਿੰਨੇ ਵਜੇ ਗਏ ਸੀ ਉਹਨਾਂ ਦੇ ਫਲੇ ਪਾਉਣ 12 ਵਜੇ ਤਾਂ ਹੋ ਗਿਆ ਟਾਈਮ ਚਲੋ ਫੜੋ ਸੁੱਟੀ ਇੱਕੋ ਬੈਲ ਕਹਿੰਦੇ ਕਾਕਾ ਰਹਿਣ ਅਸੀਂ ਕਿਤੇ ਫਲੇ ਬਹੁਤ ਨਹੀਂ ਹੁੰਦੇ ਮਾਲਾ ਹੀ ਫੇਰ ਨਹੀਂ ਜਾਣਦੇ
ਇਹ ਤੁਹਾਡੇ ਕੋਲ ਫਿਰਨੀ ਨਹੀਂ। ਲੈ ਉਹਨਾਂ ਨੇ ਕੀ ਸਿਰ ਧੂੜਤਾ, ਉਹਨਾਂ ਦੇ ਚਲਾ ਤੇ ਸਾਡੇ ਕਿਉਂ ਨਹੀਂ ਚਲਾਉਂਦੇ, ਸੰਤ ਸਾਂਝੇ ਹੁੰਦੇ। ਉਹ ਧੱਕੇ ਧੁੱਕੇ ਨਾਲ ਹੀ ਲੈ, ਅੱਛਾ ਚਲੋ ਫੜੋ ਸੋਟੀ, ਉੱਥੇ ਤਾਂ ਮੰਗੀ ਸੀ ਅਤੇ ਕਹਿੰਦੇ ਫੜੋ ਸੋਟੀ, ਉੱਥੇ ਤਾਂ ਕਹਿੰਦੇ ਲਿਆਓ ਫੜੇ ਚਲੋ, ਚਲੋ ਬਾਬਾ ਜੀ ਕਹਿੰਦੇ ਲਓ। ਕਹਿੰਦੇ ਤੂੜੀ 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 ਤੂੜੀ, ਅੱਗੋਂ ਕੀ ਬੀਜਣਾ ਝੋਨਾ, ਕਹਿੰਦੇ ਪਰਾਲੀ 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 ਪਰਾਲੀ, ਅੱਗੋਂ ਕੀ ਬੀਜਣਾ ਗੰਨਾ, ਕਹਿੰਦੇ ਪੱਤੀ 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 ਪੱਤੀ, ਗਾਈਆਂ ਮੱਝਾਂ ਕਹਿੰਦੇ ਫੰਡਰ ਹੀ ਫੰਡਰ ਫੰਡਰ ਹੀ ਫੰਡਰ। ਲਓ ਬਾਈ ਚੱਲ ਗਏ ਫਲੇ, ਆ ਕੇ ਫਿਰ ਉਹ ਰਿਹਾ ਹੀ ਕੱਖ ਨਾ, ਕਿਤੇ ਧੱਕੇ ਨਾਲ ਵੀ ਐਸਾ ਕੁਛ ਹੁੰਦਾ। ਉਹ ਤਾਂ ਹੁਕਮ ਹੋ ਗਿਆ ਨਿਰੰਕਾਰ ਦਾ ਰਾਜੇ ਜਨਕ ਨੂੰ ਵੀ ਉੱਧਰੋਂ ਦੀ ਆਇਓ ਅਤੇ ਇਹ ਨਰਕਾਂ ਖਾਲੀ ਕਰਕੇ ਆਇਓ, ਬੰਦ ਖਲਾਸੀ ਪਾਉਣਾ। ਉਹਦੀ ਰਜਾ ਵਿੱਚ ਇਹ ਜਿਹੜਾ ਸੁੱਖ ਹੈ ਮਿਲਦਾ ਹੈ, ਮੱਤ ਕੋਈ ਲਵੇ ਭੁਲੇਖੇ 'ਚ ਤੁਤੇ, ਉਹਦੇ 'ਤੇ ਕਿਰਪਾ ਕਰਤੀ, ਮੇਰੇ 'ਤੇ ਨਹੀਂ ਹੋਈ। ਤੂੰ ਲੜ ਪਓ ਬਾਈ ਰਾਜੇ ਜਨਕ ਨਾਲ ਵੀ ਤੁਸੀਂ ਨਰਕ ਖਾਲੀ ਕਰਤੇ, ਐਂ ਕਿਉਂ ਨਹੀਂ ਕੀਤਾ। ਉਹਨਾਂ ਨੂੰ ਕਹਿ ਦਿਓ ਬਾਬਾ ਭਾਗ ਸਿੰਘ ਜੀ ਕੁਰੀ ਵਾਲੇ ਮਹਾਂਪੁਰਸ਼ਾਂ, ਸੰਤ ਸਦਾ ਹੀ ਜਿਉਂਦੇ ਨੇ, ਜਗ ਵਿੱਚ ਜਿਉਂਦੇ ਤਿੰਨ ਇਨਸਾਨ ਜਿਨ ਕੀ ਮਹਿਮਾ ਬੜੀ ਮਹਾਨ। ਪਹਿਲੇ ਜਿਉਂਦੇ ਹਰੀ ਕੇ ਦਾਸ, ਦੂਸਰੇ ਦਾਨੀ ਹੈ ਗੁਣਤਾਸ, ਤੀਸਰੇ ਜਿਉਂਦੇ ਹੈਣ ਉਹ ਜੋਧੇ ਜੋਧੇ ਜ਼ਾਲਮ ਦੁਸ਼ਟ ਜਿਨ੍ਹਾਂ ਨੇ ਸੋਤੇ ਸਦਾ ਹੀ ਜਿੰਦੇ। ਬਾਬਾ ਭਾਗ ਸਿੰਘ ਜੀ ਤੁਸੀਂ ਉਹ ਬੇਸਵਾ 'ਤੇ ਜਾਂਦੇ ਜਾਂਦੇ ਸਾਰਾ ਸ਼ਹਿਰ ਹੀ ਸੁਧਾਰ ਦਿੱਤਾ, ਕਿਉਂ ਕਿਰਪਾ ਕੀਤੀ? ਪੁੱਛੋ ਭਾਈ ਉਹਨਾਂ ਨੂੰ ਕਿਉਂ ਕਿਰਪਾ ਕੀਤੀ? ਰਾਜੇ ਜਨਕ 'ਤੇ ਵੀ ਕਰ ਦਿਓ ਮੁਕੱਦਮਾ, ਕਿਉਂ ਨਰਕ ਖਾਲੀ ਕੀਤੇ? ਉਹ ਬੰਦਗੀ ਵਾਲੇ ਮਹਾਂਪੁਰਸ਼ ਜਿਤੇ ਰਿਸ਼ੀ ਮੁਨੀ ਹੋਏ ਨੇ, ਜਿਹੜੇ ਰੱਬ ਦੀ ਰਜਾ ਵਿੱਚ ਭਾਣੇ ਵਿੱਚ ਚੱਲਦੇ ਨੇ, ਜਿਹੜਾ ਜਿੰਨੀ ਮਨ ਦੀ ਮਰਜ਼ੀ ਨਹੀਂ ਕਰਦੇ। ਸੋ ਸਖਾ ਸਿੱਖ ਬੰਧ ਬਹਿ ਪਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ 'ਚੋਂ ਚੱਲੇ ਪਾਈ, ਸੋ ਵਿਛੜ ਚੋਟਾਂ ਖਾਵੇ। ਜਿਹੜਾ ਆਪਣੀ ਮਰਜ਼ੀ ਕਰੇ ਉਹ ਲੋਕ ਵਿੱਚ ਹੀ ਦੁਖੀ ਅਤੇ ਪਰਲੋਕ ਵਿੱਚ ਵੀ ਦੁਖੀ। ਤੋ ਨਾਮ ਦੀ ਮਹਿਮਾ ਕਥਨੀ ਹੈ, ਸਮਾਂ ਥੋੜ੍ਹਾ ਜਿਹਾ ਜ਼ਿਆਦਾ। ਭਾਈ ਸਾਹਿਬ ਅਨੰਦ ਸਾਹਿਬ ਦਾ ਪਾਠ ਕਰ ਲੈਣ, ਤੁਸੀਂ ਗੁਰੂ ਸਤੋਤਰ ਵਿੱਚ ਬੋਲੋ, ਅਰਦਾਸ ਵਿੱਚ ਜੁੜਨਾ, ਗੁਰੂ ਜੀ ਦਾ ਹੁਕਮਨਾਮਾ ਪ੍ਰਸਾਦ, ਫਿਰ ਗੁਰੂ ਕਾ ਲੰਗਰ। ਤੋ 24-25 ਜਿਹੜੀ ਹੈ ਕੱਲ੍ਹ ਪਰਸੋਂ, ਇਹ ਲਵਾਣੇ ਗੁਰਮੁਖਾਂ ਨੇ ਉੱਥੇ ਲਿਆ ਨਾਨਕ ਮੱਤਾ ਸਾਹਿਬ ਦੇ ਨੇੜੇ ਹਰਦਾਸਪੁਰ ਦੀਵਾਨ, ਫਿਰ 26 ਦਾ ਸਿੰਘਪੁਰੇ ਹੈ, ਫਿਰ 27 ਦਾ ਹੈ, ਇਸ ਤਰ੍ਹਾਂ 28 ਦਾ ਹੈ ਪਸ਼ੀਆਪੁਰ, 29 ਦਾ ਨਿਰਮਲ ਸਿੰਘ ਜੀ, ਇਸੀ ਤਰ੍ਹਾਂ ਫਿਰ 30 ਦਾ ਉਹ ਕਟੀਮੇ ਵੱਲ ਹੈ, ਦੂਰ ਹੈ। 1 ਤਰੀਕ ਫਰਵਰੀ ਦਾ ਹੈ, ਅੰਮ੍ਰਿਤ ਵੀ ਛਕਾਇਆ ਜਾਂਦਾ। ਤੁਹਾਡੇ ਵਿੱਚ ਕੋਈ 5 ਸਾਲ ਦਾ ਬੱਚਾ, ਮਾਈ ਭਾਈ ਬਜ਼ੁਰਗ, ਨਗੁਰਾ ਹੋਵੇ ਤਾਂ ਇਹ ਮਨ ਵਿੱਚ ਅੱਜ ਪੱਕਾ ਵਾਇਦਾ ਹੀ ਕਰ ਲੈਣਾ ਕਿ ਗੁਰੂ ਵਾਲੇ ਬਣਨਾ, ਨਰਕ 'ਚ ਨਹੀਂ ਆਪਾਂ ਜਾਣਾ। ਅਤੇ ਸਿਮਰਨ ਕਰਨਾ ਹੈ ਬੰਦਗੀ, 5 ਮਿੰਟ, 10 ਮਿੰਟ, 2 ਮਿੰਟ, ਅੱਧੀ ਘੜੀ, 2 ਘੜੀਆਂ, ਘੰਟਾ, 4 ਘੰਟਾ, ਜਿੰਨੀ ਜਿੰਨੀ ਸਰੀਰ ਵਿੱਚ ਸ਼ਕਤੀ ਹੈ, ਬੈਠ ਕੇ ਵਾਹਿਗੁਰੂ ਦਾ ਭਜਨ ਸਵੇਰੇ ਸ਼ਾਮ ਤੁਰਦੇ ਫਿਰਦੇ ਜਿੰਨਾ ਕੁ ਹੋ ਸਕੇ ਕਰਿਆ ਕਰੋ। ਹੋਰ ਆਪਾਂ ਇੱਥੋਂ ਕੀ ਲੈ ਜਾਣਾ? ਤਨ ਲੋਕਾਂ ਤਨ ਪਸਮੇ ਟੇਰੀ, ਸਾਡੇ ਗੁਰੂ ਜੀ ਕਹਿੰਦੇ ਨੇ ਇਹ ਪੈਸਾ ਟੱਕਾ ਤਨ ਲੋਕਾਂ ਵੰਡ ਲੈਣਾ ਅਤੇ ਤਨ ਸਰੀਰ ਇਹ ਖਾਕ ਹੋ ਜਾਣਾ। ਤਨ ਲੋਕਾਂ ਤਨ ਪਸਮੇ ਟੇਰੀ, ਉਹ ਸੰਸਕਾਰ ਹੋ ਜਾਂਦਾ। ਕਈ ਤਾਂ ਭੋਗ ਤੋਂ ਪਹਿਲਾਂ ਹੀ ਲੜ ਪੈਂਦੇ, ਬਾਈ ਵੰਡ ਲਓ ਫਟਾਫਟ, ਨਹੀਂ ਤਾਂ ਰਿਸ਼ਤੇਦਾਰਾਂ ਨੂੰ ਕੱਲ੍ਹ ਕੇ ਅਗਲੇ ਦਿਨ ਪੰਚਾਇਤ, ਆ ਤੇਰਾ ਆ ਮੇਰਾ, ਹੁਣ ਕੋਈ ਬਜ਼ੁਰਗਾਂ ਦਾ ਨਾ ਕੋਠਾ ਨਾ ਜ਼ਮੀਨ ਨਾ ਭਾਂਡਾ ਨਾ ਟੀਂਡਾ ਕੱਖ ਨਹੀਂ, ਮਰ ਗਿਆ ਸੀ ਮਿਹਨਤ ਕਰਦਾ। ਤਨ ਲੋਕਾਂ ਤਨ ਪਸਮੇ ਵੰਡ ਲਿਆ, ਵੰਡਣ ਵਾਲਿਆਂ ਨੇ ਕੁਛ ਨਹੀਂ ਬਕਾਇਆ, ਉਹ ਜਾਣਗੇ ਉਹ ਵੀ ਅੱਗੇ ਵੰਡ ਲੈਣਗੇ। ਇਸੇ ਤਰ੍ਹਾਂ ਹੀ ਸੰਸਾਰ ਚੱਲਦਾ ਰਹਿਣਾ, ਇੱਕ ਭਰਮ ਪਿਆ ਹੋਇਆ ਹੈ, ਹੋਰ ਕੁਛ ਨਹੀਂ ਹੈ ਇੱਥੇ। ਤਾਂ ਜਿੰਨਾ ਜਿੰਨਾ ਸਿਮਰਨ ਆਪਾਂ ਕਰ ਲਾਂਗੇ, ਆਪਣਾ ਹੀ ਫਾਇਦਾ ਹੈ, ਕਿਸੇ ਹੋਰ ਦਾ ਥੋੜ੍ਹੀ ਆ। ਆਪਣਾ ਫਾਇਦਾ ਤਾਂ ਆਪ ਕਰ ਹੀ ਲੈਣਾ ਚਾਹੀਦਾ, ਹੁਣ ਕੋਈ ਦੱਸਣਾ ਖਾਲੀ ਨਾ ਰਹੇ। ਤਨ ਹੈ ਤਨ ਹੈ ਤਨ ਹੈ ਜੀ ਗੁਰੂ ਨਾਨਕ ਸਾਹਿਬ ਜੀ, ਤਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਨਾਨਕ ਸਾਹਿਬ ਜੀ, ਤਨ ਹੈ ਤਨ ਹੈ ਤਨ ਹੈ ਤਨ ਹੈ ਜੀ ਗੁਰੂ ਅੰਗਦ ਸਾਹਿਬ ਜੀ, ਤਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਅੰਗਦ ਸਾਹਿਬ ਜੀ, ਤਨ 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 ਹੈ ਤਨ ਹੈ ਤਨ ਹੈ ਗੁਰੂ ਅਮਰਦਾਸ ਸਭ ਤਨ ਹੈ, ਤਨ ਹੈ ਤਨ
धन है धन है धन है धन है गुरु रामदास धन है धन है धन है धन है जी गुरु अर्जुन देव सेव धन है धन है धन है धन है गुरु अर्जुन देव सेव धन है धन है धन है धन है जी गुरु हरगोबिंद सेव धन धन है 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 गुरु श्री हर राय सब धन धन है धन है धन है जी गुरु श्री हर कृष्ण सब धन है धन है धन है धन है गुरु श्री हर कृष्ण सब धन धन है धन है धन है जी गुरु तेग बहादुर सब धन धन है धन है धन है धन है धन है धन है जी गुरु गोविंद सिंह सेव धन है धन है धन है धन है गुरु गोविंद सिंह सेव धन धन है धन है धन है जी गुरु ग्रंथ साहिब जी धन है धन है धन है धन है गुरु ग्रंथ साहिब जी धन धन है वाहेगुरु धन है जी पंथ खालसा धन है धन है वाहेगुरु धन है तेरा पंथ खालसा धन धन है वाहेगुरु धन है जी तेरी साध संगत जी धन है धन है वाहेगुरु धन है तेरी साध संगत जी धन है नाम जी वाहेगुरु बोल वाहेगुरु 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 बोल सतनाम वाहेगुरु बोल वाहेगुरु बोल कदे ना डोल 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 वाहेगुरु जी का खालसा वाहेगुरु जी की फतेह जी बोलो वाहेगुरु जी का वाहे तुझे आगे अरदास साहिब जीओ तीने ताप निवारण हारा दुख अंता सुखरास ताको विघ्न ना को लागे जाकी प्रभ आगे अरदास एक ओंकार वाहिगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती सिमरका गुरु नानक लही ते आए फिर अंगद गुर ते अमरदास रामदास हुए सहाय अर्जन हर गोबिंदनो सिमरो श्री हर राय श्री हर कृष्ण ते आईऐ जिठे शब्द खजाए तेग बहादुर सिमरिया करनो निधि आवै ताए सब थाई हुए सहाय दसवें पातशाह साहिब श्री गुरु गोबिंद सिंह साहिब जी महाराज सब थाई हुए सहाय दसां पातशाहियां जी के आत्मिक स्वरूप जागदी जोत प्रतख सतगुरु धन धन साहिब श्री गुरु ग्रंथ साहिब महाराज जी दे पाठ दीदार दा ध्यान धरके बोलो जी वाहेगुरु पंज प्यारे चार साहिबजादे चाली मुक्ते हटियां जपियां तपियां जिन्हां ने नाम जपिया वंड के छकिया देग चलाई तेग वाही वेख के अंडिठ कीता तिना प्यारिया सचियारियां दी पावन पवित्र कमाई दे ध्यान धरके बोलो जी वाह जिन्हां सिंघां सिंघणियां ने धर्म हे शीश दिते बंद बंद कटवाए खुपरियां लोहाइयां चरखड़ियां ते चढ़े आरियां नाल चराए गए सिखी के सां ते सुआसा संग निभाही गुरद्वारियां दी सेवा लई कुरबानियां कीतियां धर्म नहीं हारिया आप जी दे भाणे नूं मिठा करके मन्निया तिन्हां दी पावन पवित्र कमाई दे ध्यान धरके बोलो जी वाह पंजां तख्तां ते सरबत गुरुद्वारियां दे ध्यान धरके बोलो जी वाह तीर्थ मैं सरबत खालसा जी की अरदास है जी सरबत खालसा जी को वाहे गुरु नाम चेतावे
चेतावन का सदका सर्व सुख होवे। जहाँ जहाँ खालसा जी साहेब तहाँ तहाँ रक्षा रियायत देख देख फतेह। बिरद की पैज पंथ की जीत श्री साहेब जी सहाय। खालसा जी के बोल बाले बोलो जी वाह। गुरसिखा नू सिखी दान केस दान रहत दान विसाहो दान प्रसाद दान विवेक दान दाना सिरदान नाम दान। श्री अमृतसर साहिब जी के दर्शन इशनान। चौंकियाँ झंडे बंगे जुगो जुग अटल धर्म का जयकार बोलो जी वाहे। गुरसिखा दा माननी मां मत उच्ची मत पत के राखे आप अकाल पुरख वाहिगुरु जीओ। हे निमाणिया दे माण सतगुरु जी निताणिया दे तान ड्योटिया दी ओर न्यासरिया दे आसरे सतगुरु जी। धन धन साहब श्री गुरु नानक देव जी महाराज। धन धन साहब श्री गुरु गोबिंद सिंह साहब जी महाराज। दसां पातशाहियां जी के आत्मिक स्वरूप जागदी जोत प्रतख सतगुरु गुरगद्दी ते विराजमान। धन धन साहब श्री गुरु ग्रंथ साहब जी महाराज सच्चे पातशाह जी दे पवित्र चरण कमलों विच निम्रता सहित अरदास बेनती अरजोई जोदड़ी है। सतगुरु जी आप जी दे दर कर दे पीत पान सरदार गंगा सिंह जी दे समूह परिवार ने मिलजुल के सतगुरु जी आप जी दे बख्शे हुए उद्यम दे नाल उपराला कीता है। सत्संग समागम रखे हैं अपने ग्रह विखे। सतगुरु महाराज जी आप जी ने संगतां नूं खुले दर्शन ददारे दे के निहाल कीता है। दूरों नेड़ियों चल के माई भाई साध संगत तिल फुल भेटा लैके आप जी दे दर ते हाजिर होए। सभना दियां हाजरियां तन मन धन करके लेखे लाउणियां तिल फुल छटा मत्था टेकिया दर प्रवान करना जी। सतगुरु जी आप जी दी पावन पवित्र हजूरी अंदर दीवान सजे गए हन। सजे दीवाना विच तुरकी बाणी आई तिन सगली चिंत मिटाई। पावन गुरबाणी दी विचार कथा कीर्तन कीर्तन वख्यान होए हन। कीर्तन वख्यान करदिआं कोलों अखर वधदा घाटा भुल चुक माफ करना। अगां तो सुध सेवा करन दे बल बख्शणे गुरबाणी दे गूढ़ भाव कथा कीर्तन दे गूढ़ भाव दाराई साध संगत दे हिरदिआं ते वसाउणा। दरों करों नामदान इशनान गुरसिखी जीवन बख्शना शुभ भावनावां संपूर्ण करनियां सिर ते मेहर भरिआ हथ रखना। सेवक परिवार दे सिर ते मेहर भरिआ हथ रखना। अंग संग हो के सहायता करनी माल मनुखी सुख वरतौणी चढ़दी कला करनी। महाराज जी सेवक परिवार वल्लों ਨਿਮਰਤਾ ਸਹਿਤ ਆਪ ਜੀ ਨੂੰ ਸੁੰਦਰ ਮਾਲੇ ਪਿਛਾਕਾ ਸਾਹਿਬ ਭੇਟ ਕੀਤੇ ਗਏ ਹਨ। ਅੰਗੀਕਾਰ ਕਰਨੇ ਸੇਵਕਾਂ ਦੇ ਲੋਕ ਪਰਲੋਕੜ ਦੇ ਟੱਕਣੇ ਆਪ ਜੀ ਦੇ ਸੇਵਕਾਂ ਵੱਲੋਂ ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਪੰਚਾਮ੍ਰਿਤ ਫੜਾ ਪ੍ਰਸ਼ਾਦ ਜੀ ਦੇ ਗੁਰੂ ਕੇ ਲੰਗਰ ਹਾਜ਼ਰ ਹਨ। ਕਰੀ ਪਾਕ ਸਾਲ ਸੋਚ ਪਿੱਤਰਾ ਹੁਣ ਲਾਵੋ ਭੋਗ ਹਰ ਰਾਏ ਜੀ। ਸ਼ੀਤ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕੇ ਸੋ ਆਪ ਜੀ ਦਾ ਨਾਮ ਵਾਹਿਗੁਰੂ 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 ਜਪੇ। ਗੁਰੂ ਕੇ ਲੰਗਰ ਅਤੁੱਟ ਵਰਤਾਉਣੇ ਛਕਦਿਆਂ ਛਕਾਉਂਦਿਆਂ ਆਪ ਜੀ ਦਾ ਨਾਮ ਚਿਤਾਵੇ। ਮਹਾਰਾਜ ਕਿਰਪਾ ਕਰਨੀ ਜੀ ਗੁਰਮਤ ਰੂਹਾਨੀ ਮਿਸ਼ਨ ਜਥੇ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਬਾਬਾ ਜੀ ਨੂੰ ਦੇਹ ਅਰੋਗਤਾ ਦੀਰਘਾਯੂ ਸਰੀਰਕ ਤੰਦਰੁਸਤੀਆਂ ਬਖਸ਼ਣੀਆਂ। ਵੱਧ ਚੜ ਕੇ ਆਪ ਜੀ ਦੀਆਂ ਸੰਗਤਾਂ ਦੀ ਸੇਵਾ ਕਰਦੇ ਰਹਿਣ। ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ। ਮਹਾਰਾਜ ਜੀ ਇਸ ਵੇਲੇ ਪਾਵਨ ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ ਜੀ। ਸੇ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤਾ ਵੈ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਖੁਆਰ ਹੋਏ ਸਭ ਮਿਲਾਂਗੇ। ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਬੋਲੇ ਸੋ ਨਿਹਾਲ ਸੋ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ज्ञान अंजन गुर दिया अज्ञान अंधेर विनाश हर कृपा ते संत भेटिया नानक मन प्रगास सुख डल गुर सेविया अहनस सहज सुपाए दर्शन परसिया गुरु का जन्म मरण दुख जाए दर्शन जन्म मरण दुख जाए सतनाम श्री वाहेगुरु साहेब जियो सोरठ महला पंजवा कार दूजा चौप दे एक ओंकार सत गुर प्रसाद एक पिता एक सके हम बारक तू मेरा गुर हाई एक पिता एक सके हम बारक तू मेरा गुर हाई सुन मीता जियो हमारा बल बल जासी हार दर्शन देहों देखाए सुन मीता तूरी कौ बल जाई ये मन तेरा पाई रहाओ पाव मलोवा मल मल धोवा ये मन तै को देसा सुन मीता हूँ तेरी शरणाई आया प्रभ मिलाउंदे हो उपदेसा मान न कीजै शरण परिजै करै सो भला मनाइयै सुन मीता जियो पिंड सब तन अर्पीजै एयो दर्शन हर जियो पाइयै भयो अनुग्रह प्रसाद संतन कै हर नामा है मीठा जन नानक को गुर कृपा तारी सब अकुल निरंजन डिठा जन नानक को गुर कृपा तारी सब अकुल निरंजन डिठा वाहे गुरु जी का खालसा वाहे गुरु जी की फतह।